ਅੱਜ 10 ਅਕਤੂਬਰ 2017 ਨੂੰ ਅਸੀਂ ਇਹ ਗੱਲਬਾਤ ਡਾਕਟਰ ਇਸ਼ਤਿਆਕ ਅਹਿਮਦ ਨਾਲ ਕਰ ਰਹੇ ਹਾਂ। ਇਹ ਗੱਲਬਾਤ ਕੈਨੇਡਾ ਦੇ ਸ਼ਹਿਰ ਸਰੀ ਵਿੱਚ ਹੋ ਰਹੀ ਹੈ। ਇਸ਼ਤਿਆਕ ਅਹਿਮਦ ਦਾ ਜਨਮ 24 ਫਰਵਰੀ 1947 ਨੂੰ ਲਾਹੌਰ ਵਿੱਚ ਹੋਇਆ। ਉਹਨਾਂ ਨੇ 1986 ਵਿੱਚ ਸਵੀਡਨ ਦੀ ਸਟਾਕਹੋਮ ਯੂਨੀਵਰਸਿਟੀ ਤੋਂ PhD ਹਾਸਲ ਕੀਤੀ ਅਤੇ ਫਿਰ ਏਸੀ ਯੂਨੀਵਰਸਿਟੀ ਵਿੱਚ 20 ਸਾਲ ਪੜ੍ਹਾਇਆ। ਉਹ ਪਾਕਿਸਤਾਨ ਬਾਰੇ ਕਈ ਖੋਜ ਭਰਪੂਰ ਕਿਤਾਬਾਂ ਲਿਖ ਚੁੱਕੇ ਹਨ। ਅੱਜ ਦੀ ਗੱਲਬਾਤ ਉਹਨਾਂ ਦੀ ਮਸ਼ਹੂਰ ਕਿਤਾਬ ਦ ਪਾਕਿਸਤਾਨ ਗੈਰਿਸਨ ਸਟੇਟ ਰੀਜਨਸ ਐਵੋਲੂਸ਼ਨਸ ਕੰਸੀਕੁਐਂਸਿਸ ਬਾਰੇ ਹੈ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਗੈਰਿਸਨ ਸਟੇਟ ਦਾ ਜਿਹੜੀ ਟਰਮ ਹੈ, ਹਾਂਜੀ, ਇਹਦਾ ਅਰਥ ਦੱਸੋ, ਇਹਦਾ ਕੀ, ਇਹ ਤੋਂ ਤੁਸੀਂ ਕੀ ਲੈਂਦੇ ਹੋ ਭਾਵ? ਹਾਂ, ਠੀਕ ਹੈ। ਗੈਰਿਸਨ ਸਟੇਟ ਜਿਹੜੀ ਕਿਤਾਬ ਵਿੱਚ ਮੈਂ ਫਿਰ ਥਿਅਰੀ ਬਣਾਈ ਹੈ, ਉਹਦੇ 'ਚ ਉਹ ਹੈ ਪੋਸਟ ਕਲੋਨੀਅਲ ਗੈਰਿਸਨ ਸਟੇਟ। ਪਹਿਲੇ ਗੈਰਿਸਨ ਸਟੇਟ ਦਾ ਸੁਣ ਲਓ। ਹਾਂਜੀ, ਹਾਰਲਡ ਲਾਸਵੈਲ ਇੱਕ ਅਮੈਰੀਕਨ ਪੋਲੀਟੀਕਲ ਸਾਇੰਟਿਸਟ ਸੀ, ਜਿਹਨੇ ਪਹਿਲੇ ਦੇਖਿਆ 1937 ਵਿੱਚ ਜੈਪਨੀਜ਼ ਮਿਲੀਟਰੀਜ਼ਮ ਆ ਗਈ, ਉਹਦੇ ਬਾਅਦ ਨਾਟਜ਼ੀ ਜਿਹੜੇ ਨੇ ਉਹ ਪਾਵਰ 'ਚ ਆ ਗਏ, ਅਤੇ ਉਹਨੇ ਕਿਹਾ ਕਿ ਹੁਣ ਫੇਅਰ ਆਫ ਅਗਰੈਸ਼ਨ ਜਿਹੜਾ ਨਾ ਇਹੋ ਜਿਹੀ ਪਾਵਰਸ ਦਾ, ਕਿ ਇਹ ਅਟੈਕ ਕਰਨਗੀਆਂ ਜਿਹੜੀ ਜਮਹੂਰੀ ਰਿਆਸਤਾਂ ਵੀ ਨੇ ਉਹਨਾਂ ਦੇ ਵਿੱਚ ਇੱਕ ਫੇਅਰ ਪੈਦਾ ਕਰੇਗੀ, ਔਰ ਉਹਦੇ ਵਿੱਚ ਹੋਏਗਾ ਇਹ ਕਿ ਜਿਹੜੀ ਆਰਮੀਜ਼ ਨੇ ਨਾ ਜਮਹੂਰੀ ਮੁਲਕਾਂ ਦੀ ਵੀ, ਉਹ ਵੀ ਬੜੀ ਇੰਪੋਰਟੈਂਟ ਹੋ ਜਾਣਗੀਆਂ। ਔਰ ਉਹ ਗੈਰਿਸਨ ਦਾ ਆਈਡੀਆ ਹੁੰਦਾ ਕਿ ਤੁਸੀਂ ਕਿਸੇ ਨੇ ਤੁਹਾਨੂੰ ਘੇਰਾ ਪਾਇਆ ਤਾਂ ਤੁਸੀਂ ਉਸ ਨੂੰ ਰੋਕਣ ਲਈ ਮਿਲਟਰੀ ਤਿਆਰੀ ਕੀਤੀ ਹੋਈ ਹੈ। ਅਤੇ ਇਹ ਸਟੇਟਸ ਜਮਹੂਰੀਅਤ ਦੀ ਬਜਾਏ ਭਾਵੇਂ ਇਲੈਕਸ਼ਨ ਵੀ ਹੋਣਗੇ, ਲੇਕਿਨ ਆਰਮੀ ਦਾ ਬਹੁਤ ਵੱਧ ਕੇ ਰੋਲ ਇਹਦੇ 'ਚ ਹੋ ਜਾਏਗਾ। ਉਹ ਇਕੋਨਮੀ ਨੂੰ ਵੀ ਰਨ ਕਰਨਗੇ, ਉਹ ਐਜੂਕੇਸ਼ਨ ਨੂੰ ਵੀ ਰਨ ਕਰਨਗੇ। ਉਹ ਕਹਿਣਗੇ ਜੀ ਸਾਡੇ ਕੋਲ ਸਭ ਤੋਂ ਕੁਆਲੀਫਾਈਡ ਲੋਕ ਨੇ ਇਸ ਸੁਸਾਇਟੀ ਦੇ। ਅੱਛਾ, ਹਾਰਲਡ ਲੈਸਵੈਲ ਨੇ ਜਿਹੜੀ ਗੱਲ ਕੀਤੀ ਸੀ ਉਹ ਮਟੀਰੀਅਲਿਸਟ ਪੁਆਇੰਟ ਆਫ ਵਿਊ ਤੋਂ ਸੀ, ਕਿ ਇਹ ਹਾਈਲੀ ਇੰਡਸਟਰੀਲਾਈਜ਼ ਸੁਸਾਇਟੀ 'ਚ ਹੋਏਗੀ ਮੁਮਕਿਨ, ਕਿਉਂਕਿ ਇੰਡਸਟਰੀ ਇੰਨੀ ਵੱਧ ਜਾਏਗੀ ਕਿ ਉਹਨੂੰ ਫਿਰ ਮਿਲਟਰੀ ਵਾਲਿਆਂ ਨੂੰ ਇਕੋਨਮੀ ਰਨ ਕਰਨਾ, ਇਹ ਕਰਨਾ ਆਸਾਨ ਹੋਏਗਾ। ਮੇਰੀ ਆਰਗੂਮੈਂਟ ਇਹ ਵੀ ਹੈ ਕਿ ਪਾਕਿਸਤਾਨ ਗੈਰਿਸਨ ਸਟੇਟ ਹੈ ਵਿਦਆਊਟ ਬੀਂਗ ਐਨ ਇੰਡਸਟਰੀਅਲ ਸੁਸਾਇਟੀ। ਉਹਦੇ 'ਚ ਇੱਕ ਹੋਰ ਤੁਸੀਂ ਜਾਣਦੇ ਹੀ ਹੋਣੇ ਹੋ, ਹਮਜ਼ਾ ਅਲਵੀ ਸਾਹਿਬ ਦਾ ਬੜਾ ਜ਼ਿਕਰ ਹੁੰਦਾ, ਉਹਨਾਂ ਦਾ ਹੈ ਪੋਸਟ ਕਲੋਨੀਅਲ ਸਟੇਟ ਦਾ। ਉਹਨਾਂ ਨੇ ਕਿਹਾ ਕਿ ਪੋਸਟ ਕਲੋਨੀਅਲ ਸਟੇਟਸ ਉਹ ਨੇ ਕਿ ਜਿਨ੍ਹਾਂ 'ਚ ਕਲੋਨੀਅਲਿਜ਼ਮ ਤਾਂ ਖਤਮ ਹੋ ਜਾਂਦਾ, ਲੇਕਿਨ ਉਹ ਕਲੋਨੀਅਲ ਪਾਵਰਸ ਦੇ ਹੱਥਾਂ 'ਚ ਹੀ ਹੁੰਦੀਆਂ ਨੇ। ਨਿਊ ਕਲੋਨੀਅਲ ਇੱਕ ਸਟੇਟ ਐਸੀ ਹੈ ਜਿਸ ਤਰ੍ਹਾਂ ਕਿ ਇੰਡੀਆ ਹੈ, ਕਿ ਉਹ ਨੈਸ਼ਨਲ ਬੁਰਜੁਆਜ਼ੀ ਦੀ ਸਟੇਟ ਹੈ, ਲੇਕਿਨ ਪੋਸਟ ਕਲੋਨੀਅਲ ਸਟੇਟਸ ਉਹ ਨੇ ਜਿਹੜੀਆਂ ਕਿ ਹਲੇ ਤੀਕਰ ਇਨ ਪ੍ਰਿੰਸੀਪਲ ਆਰ ਟੇਕਿੰਗ ਆਰਡਰਸ ਫਰੋਮ ਦ ਵੈਸਟ। ਔਰ ਉਹਦਾ ਪੋਸਟ ਕਲੋਨੀਅਲ ਸਟੇਟ ਦਾ ਉਹਦਾ ਆਈਡੀਆ ਸੀ ਉਹ ਡਿਪੈਂਡੈਂਸੀ ਥਿਅਰੀ ਵਾਲਾ, ਕਿ USA ਵਾਲ ਸਟਰੀਟ ਇਜ਼ ਦ ਸੈਂਟਰ ਅਤੇ ਬਾਕੀ ਦੁਨੀਆ ਉਹਦੀ ਪਰੀਫਰੀ ਹੈ, ਔਰ ਪਰੀਫਰੀ ਦਾ ਕੰਮ ਹੈ ਕਿ ਸਰਪਲਸ ਪੈਦਾ ਕਰਕੇ ਅਤੇ ਭੇਜਦੀ ਰਹੇ ਟੂ ਦ ਸੈਂਟਰ, ਲੇਕਿਨ ਉਹਦੇ 'ਚ ਹਿੱਸਾ ਮਿਲਦਾ ਜਾਂਦਾ, ਕਿ ਜਿਹੜੀ ਪਰੀਫਰੀ ਦੀ ਸਟੇਟ ਹੈ ਰੂਲਿੰਗ ਅਲੀਟ ਹੈ ਉਹਨੂੰ ਕੁਛ ਮਿਲ ਜਾਂਦਾ ਫਿਰ ਇਸ ਤਰ੍ਹਾਂ ਕਰਕੇ। ਲਿਹਾਜ਼ਾ ਜਿਹੜੀ ਸਟੇਟ ਪੋਸਟ ਕਲੋਨੀਅਲ ਸੁਸਾਇਟੀ ਦੀ ਹੁੰਦੀ ਹੈ ਉਹ ਐਕਸਟ੍ਰੈਕਟਿੰਗ ਏਜੰਸੀ ਹੈ ਆਫ ਏ ਸਰਪਲਸ ਫੋਰ ਦ ਸੈਂਟਰ। ਔਰ ਉਹਨੇ ਕਿਹਾ ਪਾਕਿਸਤਾਨ ਜਿਹੜਾ ਨਾ ਉਹ ਇੱਕ ਪੋਸਟ ਕਲੋਨੀਅਲ ਸੁਸਾਇਟੀ ਹੈ ਔਰ ਸਟੇਟ ਹੈ, ਕਿਉਂਕਿ ਪਹਿਲੇ ਦਿਨ ਤੋਂ ਆਰਮੀ ਹੀ ਇੱਕ ਐਸੀ ਇੰਸਟੀਟਿਊਸ਼ਨ ਸੀ ਜਿਹੜੀ ਪਾਵਰਫੁੱਲ ਸੀ। ਕਾਂਗਰਸ ਦੇ ਵਾਕਰਾਂ ਇੱਥੇ ਕੋਈ ਪਾਵਰਫੁੱਲ ਪੋਲੀਟੀਕਲ ਪਾਰਟੀ ਨਹੀਂ ਸੀ ਪਾਕਿਸਤਾਨ ਵਿੱਚ, ਔਰ ਕਲਾਸਿਸ ਜਿਹੜੀਆਂ ਹੁੰਦੀਆਂ ਨੇ ਮਿਡਲ ਕਲਾਸਿਸ, ਜਿਨ੍ਹਾਂ ਦੇ ਬੁਨਿਆਦ 'ਤੇ ਕੋਈ ਨੈਸ਼ਨਲ ਬੁਰਜੁਆਜ਼ੀ ਜਾਂ ਡੈਮੋਕ੍ਰੇਸੀ ਦਾ ਆਈਡੀਆ ਆਉਂਦਾ ਉਹ ਵੀ ਨਹੀਂ ਸੀ ਇੱਥੇ, ਸਾਰੇ ਲੈਂਡਲੋਰਡ ਸਨ। ਲਿਹਾਜ਼ਾ ਆਰਮੀ ਸ਼ੁਰੂ ਤੋਂ ਪਾਕਿਸਤਾਨ ਦੀ ਹਰ ਸੈਕਟਰ ਦੇ ਵਿੱਚ ਇਨਵੋਲਵ ਹੋ ਗਈ। ਅਤੇ ਉਹਨੇ ਕਿਹਾ ਦਿਸ ਪਾਕਿਸਤਾਨ ਇਜ਼ ਅ ਪੋਸਟ ਕਲੋਨੀਅਲ ਸਟੇਟ ਜਿਹਦੇ 'ਚ ਆਰਮੀ ਇਜ਼ ਦ ਡਿਪੈਂਡੈਂਟ ਦ ਆਈਡੀਆ ਉਹਨੇ ਮਾਰਕਸਿਸਟ ਕੈਟੇਗਰੀਜ਼ ਬਣਾਇਆ, ਕਿ ਤੁਸੀਂ ਸ਼ਾਇਦ ਪੜ੍ਹਿਆ ਹੋਣਾ ਇਹ ਮਾਰਕਸ ਦਾ ਇੱਕ ਆਰਟੀਕਲ ਹੈ 18th ਬ੍ਰੋਮੇਅਰ ਆਫ ਨੈਪੋਲੀਅਨ ਬੋਨਾਪਾਰਟ, ਜਿਹਦੇ ਵਿੱਚ ਮਾਰਕਸ ਨੇ ਕਿਹਾ ਕਿ ਕਈ ਦਫ਼ਾ ਕੈਪੀਟਲਿਜ਼ਮ ਨੂੰ ਬਣਾਉਣ ਲਈ ਤੁਸੀਂ ਇੰਡੀਵਿਜੁਅਲ ਕੈਪੀਟਲਿਸਟਾਂ ਨੂੰ ਸਜ਼ਾ ਦੇ ਸਕਦੇ ਹੋ ਟੂ ਸੇਵ ਦ ਸਿਸਟਮ। ਅਤੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਹੈ ਸਾਡੀ ਸਟੇਟ ਜਿਹੜੀ ਇੰਡੀਵਿਜੁਅਲ ਕੈਪੀਟਲਿਸਟਾਂ ਨੂੰ ਭਾਵੇਂ ਕੁਛ ਕਰੇ ਇਹ ਉਹ ਕਰੇ, ਬਟ ਉਹਦੇ ਬਗੈਰ ਕੁਛ ਵੀ ਨਹੀਂ ਚੱਲ ਸਕਦਾ। ਲਿਹਾਜ਼ਾ ਉਹ ਗਰੰਟਰ ਹੈਗੀ ਹੈ ਇਹ ਸਾਰੀ ਕਲਾਸ ਸੁਸਾਇਟੀ ਦੀ, ਸਮਝ ਗਏ ਤੁਸੀਂ?
ਅੱਛਾ ਇਹ ਹੈ ਕਿ ਮਾਰਕਸ ਨੇ ਤਾਂ ਕਿਹਾ ਸੀ ਇਹ ਟੈਂਪਰੇਰੀ ਹੁੰਦਾ, ਉਹਨੇ ਕਿਹਾ ਪਰਮਨੈਂਟ ਹੈ ਇਨ ਪੋਸਟ ਕੋਲੋਨੀਅਲ ਸੁਸਾਇਟੀਜ਼, ਬਿਕੋਜ਼ ਦੇ ਡੋਂਟ ਹੈਵ ਕਲਾਸਿਸ ਵਿਚ ਕੈਨ ਬੀ ਡੈਮੋਕਰੈਟਿਕ, ਉਹਨਾਂ ਵਿੱਚ ਉਹ ਪੋਲੀਟੀਕਲ ਪਾਰਟੀਜ਼ ਨਹੀਂ ਆਉਂਦੀਆਂ, ਅਤੇ ਜਿਹੜੀ ਚੀਜ਼ ਇੰਸਟੀਟਿਊਸ਼ਨਲੀ ਪਾਵਰਫੁਲ ਹੁੰਦੀ ਉਹ ਸਿਰਫ ਆਰਮੀ ਹੁੰਦੀ, ਅਤੇ ਉਹਨੇ ਕਿਹਾ ਪਾਕਿਸਤਾਨ ਇਜ਼ ਅ ਪੋਸਟ ਕੋਲੋਨੀਅਲ ਸਟੇਟ। ਮੈਂ ਇਹਨ ਦੋ ਆਈਡੀਆਜ਼ ਨੂੰ ਕੰਬਾਈਨ ਕੀਤਾ, ਮੈਂ ਕਿਹਾ ਕਿ ਜੋ ਉਹਨੇ ਪਾਕਿਸਤਾਨ ਦਾ ਸਟਰਕਚਰ ਦੱਸਿਆ ਉਹ ਦਰੁਸਤ ਹੈ, ਫਰਕ ਇੰਨਾ ਕਿ ਪਾਕਿਸਤਾਨ ਕਦੀ ਵੀ ਕੈਪੀਟਲ ਐਕਸਟਰੈਕਟ ਕਰਨ ਲਈ ਐਡੀ ਇੰਪੋਰਟੈਂਟ ਨਹੀਂ ਸੀ, ਉਹ ਕੋਈ ਮਾਈਨਰ ਰੋਲ ਸੀ ਉਹਦਾ। ਪਾਕਿਸਤਾਨ ਪੋਲੀਟੀਕਲੀ ਇੰਪੋਰਟੈਂਟ ਸੀ ਐਜ਼ ਅ ਜੀਓ ਸਟ੍ਰੈਟੇਜਿਕ ਸਟੇਟ, ਕਿ ਕੌਮਨਿਜ਼ਮ ਔਰ ਐਂਟੀ ਕੌਮਨਿਜ਼ਮ ਫੋਰਸਿਸ ਵਿੱਚ ਜਿਸ ਜੀਓਗ੍ਰਾਫੀ 'ਚ ਇਹਨੂੰ ਬਣਾਇਆ ਗਿਆ ਸੀ ਉਹ ਇੰਪੋਰਟੈਂਟ ਰਹੀ ਹੈ ਪਾਕਿਸਤਾਨ ਦਾ ਕੈਰੈਕਟਰ। ਅੱਛਾ ਇਹ ਗੈਰਜਨ ਸਟੇਟ ਕਿਸ ਤਰ੍ਹਾਂ ਬਣ ਗਈ, ਕਿ ਆਪਣੀ ਪ੍ਰੋਡਕਸ਼ਨ ਤਾਂ ਇਹਨਾਂ ਦੀ ਜ਼ੀਰੋ ਸੀ ਔਰ ਡਰ ਇਹਨਾਂ ਨੂੰ ਇੰਡੀਆ ਦਾ ਸੀ, ਲੇਕਿਨ ਇਹਨਾਂ ਨੇ ਅਮੈਰੀਕਾ ਨੂੰ ਕਲਟੀਵੇਟ ਕਰਨਾ ਸ਼ੁਰੂ ਕਰਤਾ ਕਿ ਅਸੀਂ ਤੁਹਾਡੀ ਫਰੰਟਲਾਈਨ ਪਾਵਰ ਸਟੇਟ ਹੋਵਾਂਗੇ ਅਗੇਂਸਟ ਦ ਸੋਵੀਅਤ ਯੂਨੀਅਨ। ਸੋ ਵਿਦਾਊਟ ਹੈਵਿੰਗ ਇੰਡਸਟਰੀਅਲ ਬੇਸ ਐਂਡ ਪ੍ਰੋਡਕਸ਼ਨ, ਉਹਨਾਂ ਨੇ ਸਾਰੇ ਮਾਡਰਨ ਆਰਮਸ ਲੈ ਲਏ ਅਮੈਰੀਕਾ ਕੋਲੋਂ, ਐਂਡ ਦ ਆਰਮੀ ਬਿਕੇਮ ਦ ਸਟਰੋਂਗੈਸਟ ਫੋਰਸ। ਸੋ ਇਹ ਮੇਰੀ ਆਪਣੀ ਥਿਉਰੀ ਹੈ, ਇਹ ਦੋ ਮੁਖਤਲਿਫ ਆਈਡੀਆਜ਼ ਮੁਖਤਲਿਫ ਕੋਂਟੈਕਸਟ 'ਚ ਜਿਹੜੇ ਆਏ ਸਨ, ਮੈਂ ਇਹਨਾਂ ਨੂੰ ਕੰਬਾਈਨ ਕਰਕੇ ਪਾਕਿਸਤਾਨ ਦ ਗੈਰਜਨ ਸਟੇਟ ਇੱਥੋਂ ਬਣਾਇਆ। ਹੁਣ ਟਾਈਟਲ ਹੈਗਾ ਓਰੀਜਿਨਸ, ਇਹਦਾ ਸ਼ੁਰੂ ਕੀ ਹੈ? ਇਹਦਾ ਸ਼ੁਰੂ ਇਹ ਜੇ ਕਿ ਦੋ ਚੀਜ਼ਾਂ ਤੁਸੀਂ ਨੋਟ ਕਰੋ, ਜਿਨ੍ਹਾਂ ਸਾਹਿਬ ਚਾਹੁੰਦੇ ਸਨ ਕਿ ਪਾਰਟੀਸ਼ਨ ਹੋ ਜਾਏ, ਲੇਕਿਨ ਮੁਸਲਮਾਨ ਮਜੋਰਿਟੀ ਪ੍ਰੋਵਿੰਸਿਸ ਜਿਹੜੇ ਨੇ ਬੰਗਾਲ ਔਰ ਪੰਜਾਬ, ਉਹ ਵੀ ਉਹਨਾਂ ਨੂੰ ਮਿਲ ਜਾਣ, ਇੰਡੀਆ ਦੀ ਤਾਂ ਪਾਰਟੀਸ਼ਨ ਹੋ ਜਾਏ ਲੇਕਿਨ ਇਹ ਪ੍ਰੋਵਿੰਸਿਸ ਦੇ ਨਾ ਹੋਏ। ਜਾਂ ਦੂਸਰੀ ਪਾਰਟੀ ਨੇ ਕਿਹਾ ਕਿ ਜੇ ਤੁਸੀਂ ਇੰਡੀਆ ਦੀ ਕਰਾਉਂਦੇ ਹੋ ਤਾਂ ਅਸੀਂ ਤਾਂ ਇਹ ਪ੍ਰੋਵਿੰਸਿਸ ਦੀ ਵੀ ਕਰਾਵਾਂਗੇ, ਜਿਹੜੇ ਇਲਾਕੇ ਗੈਰ ਮੁਸਲਿਮ ਨੇ ਉਹ ਤੁਸੀਂ ਇੰਡੀਆ ਨੂੰ ਦਿਓ ਜਾਂ ਕਿਸੇ ਸਿੱਖ ਸਟੇਟ ਨੂੰ ਦਿਓ। ਸੋ ਅਲਟੀਮੇਟਲੀ ਜਿਹੜਾ ਰੈਡਕਲਿਫ ਅਵਾਰਡ ਹੈ ਉਹਦਾ ਬਾਰਡਰ ਬਜਾਏ ਦਿੱਲੀ ਦੇ ਬਣਦਾ, ਜੇ ਪੂਰਾ ਪੰਜਾਬ ਆ ਜਾਂਦਾ ਤੁਸੀਂ ਨੋਟ ਕਰੋ, ਅਤੇ ਦਿੱਲੀ 'ਤੇ ਬਣਦਾ ਨਾ ਇੰਟਰਨੈਸ਼ਨਲ ਬਾਰਡਰ, ਅਤੇ ਦਿੱਲੀ ਨੂੰ ਡਰ ਹੁੰਦਾ ਕਿ ਪਾਕਿਸਤਾਨੀ ਫੌਜ ਵੜ ਸਕਦੀ ਹੈ। ਜਦ ਬਾਰਡਰ ਆ ਗਿਆ ਲਾਹੌਰ 'ਤੇ, ਸੋ ਦਿਸ ਫੇਅਰ ਆਫ ਇੰਡੀਆ ਵਾਜ ਮਲਟੀਪਲਾਈਡ, ਕਿ ਇਟ ਵਾਜ ਨੋਟ ਓਨਲੀ ਕਿ ਉਹ ਵੱਡੇ ਨੇ ਬਲਕਿ ਉਹ ਬਿਲਕੁਲ ਘਰ ਦੇ ਨਾਲ ਬੈਠੇ ਨੇ। ਸੋ ਦਿਸ ਫੇਅਰ ਹੈਜ਼ ਆਲਵੇਜ਼ ਬੀਨ ਦ ਬੇਸਿਸ ਆਫ ਪਾਕਿਸਤਾਨਸ ਫੋਰਨ ਪੋਲਿਸੀ, ਕਿ ਇੰਡੀਆ ਇਜ਼ ਆਊਟ ਟੂ ਡਿਸਟਰੋਏ ਅਸ, ਇਸ 'ਤੇ ਉਹ ਸਾਰਾ ਬੇਸ ਕਰਦੇ ਨੇ ਆਪਣੀ ਫੋਰਨ ਪੋਲਿਸੀ ਔਰ ਡੋਮੈਸਟਿਕ ਪੋਲਿਸੀ ਵੀ। ਔਰ ਇਹਦੇ 'ਚ ਨਾ ਆਰਮੀ 'ਚ ਕੋਈ ਫਰਕ ਹੈ ਨਾ ਸਿਵਿਲੀਅਨ 'ਚ ਹੈ, ਠੀਕ ਹੈ ਬਾਅਦ 'ਚ ਕੁਝ ਸਿਵਿਲੀਅਨ ਹਕੂਮਤ ਨੇ ਕੋਸ਼ਿਸ਼ ਕੀਤੀ ਇੰਡੀਆ ਨਾਲ ਅੱਛੇ ਰਿਲੇਸ਼ਨ ਰੱਖੇ ਜਾਣ, ਲੇਕਿਨ ਉਹ ਵੀਟੋ ਹੋ ਜਾਂਦੇ ਨੇ, ਕਿਉਂਕਿ ਦਿਸ ਇਜ਼ ਦ ਬੇਸਿਸ ਆਫ ਦ ਪਾਕਿਸਤਾਨੀ ਸਟੇਟ। ਸੋ ਇਟਸ ਅ ਗੈਰਜਨ ਸਟੇਟ, ਬਟ ਇਟ ਇਜ਼ ਅ ਪੋਸਟ ਕਲੋਨੀਅਲ ਗੈਰਜਨ ਸਟੇਟ, ਜਿਹਦੇ ਆਰਮਸ ਔਰ ਉਹਦੀ ਮਿਲਟਰੀ ਦੀ ਐਡੀ ਸਟਰੈਂਥ ਜਿਹੜੀ ਹੈ ਉਹਦੀ ਇੰਟਰਨਲ ਪ੍ਰੋਡਕਸ਼ਨ ਦਾ ਨਹੀਂ ਹੈ, ਇਟ ਇਜ਼ ਥਰੂ ਯੂਜ਼ਿੰਗ ਦ ਕੰਟਰਡਿਕਸ਼ਨਸ ਡਿਊਰਿੰਗ ਦ ਕੋਲਡ ਵਾਰ ਕਿ ਉਹਨਾਂ ਨੇ ਐਕੁਆਇਰ ਕਰ ਲਿਆ। ਸੋ ਦੈਟ ਇਜ਼ ਦ ਆਈਡੀਆ। ਓਰੀਜਿਨ ਇਹਦਾ ਉਹ ਹੈ ਕਿ ਪਾਕਿਸਤਾਨ ਜਦੋਂ ਬਣ ਰਿਹਾ ਸੀ ਤਾਂ ਅਸੀਂ, ਮੈਂ ਵੀ ਨਹੀਂ ਹੋਰ ਲੋਕਾਂ ਨੇ ਵੀ ਦੱਸਿਆ, ਜਿਨ੍ਹਾਂ ਸਾਹਿਬ ਅਮਰੀਕਾ ਨੂੰ ਬੰਦੇ ਭੇਜਦੇ ਸਨ ਕਿ ਤੁਸੀਂ ਸਾਨੂੰ ਫਰੰਟ 'ਚ ਬਣਾਓ, ਅਸੀਂ ਤੁਹਾਨੂੰ ਸਰਵ ਕਰਾਂਗੇ, ਮਗਰ ਅਮੈਰੀਕਨਸ ਦਾ ਆਪਣਾ ਥੀਸਿਸ ਸੀ ਕਿ ਪਾਕਿਸਤਾਨ ਜਿਹੜਾ ਨਾ ਉਹ ਇੱਕ ਛੋਟੀ ਸਟੇਟ ਹੋਏਗਾ ਔਰ ਇੰਡੀਆ ਡਿਵਾਈਡ ਹੋਏਗਾ, ਅਤੇ ਉਹਨਾਂ ਨੂੰ ਡਰ ਸੀ ਆਪਣਾ ਚਾਈਨੀਜ਼ ਆ ਰਹੇ ਨੇ ਇਸ ਪਾਸੇ ਨੂੰ, ਅਤੇ ਉਹ ਇਹਦੇ ਹੱਕ 'ਚ ਨਹੀਂ ਸਨ। ਲੇਕਿਨ ਬ੍ਰਿਟਿਸ਼ ਹੇਟਰਡ ਫੋਰ ਰਸ਼ੀਆ ਕਨਵਰਟਿਡ ਇਨ ਟੂ ਹੇਟਰਡ ਫੋਰ ਸੋਵੀਅਤ ਯੂਨੀਅਨ ਵਾਜ ਪੈਥੋਲੋਜੀਕਲ, ਉਹ ਇਸ ਤੱਕਰ ਹੈਨ ਸਨ। ਉਹਨਾਂ ਨੇ ਕਿਹਾ ਠੀਕ ਹੈ ਤੁਸੀਂ ਪ੍ਰੈਸ਼ਰ ਪਾਉਂਦੇ ਹੋ ਨਾ ਅਮੈਰੀਕਨਸ ਕਿ ਜਾਓ ਇੱਥੋਂ ਅਤੇ ਅਸੀਂ ਇਹਨੂੰ ਡਿਵਾਈਡ ਕਰਕੇ ਜਾਵਾਂਗੇ। ਅਤੇ ਪਾਕਿਸਤਾਨ ਜਿਸ ਤਰ੍ਹਾਂ ਬਣਿਆ ਉਹਦੀ ਮਜਬੂਰੀ ਇਹ ਹੈ ਕਿ ਜੇ ਸਾਡੇ ਕੋਲ ਸਟਰੋਂਗ ਆਰਮੀ ਨਾ ਹੋਵੇ, ਮੈਂ ਆਰਮੀ ਦੀ ਹੱਕ 'ਚ ਨਹੀਂ ਗੱਲ ਕਰ ਰਿਹਾ, ਮੈਂ ਉਹਦੀ ਪਾਕਿਸਤਾਨੀ ਸਟੇਟ ਦੀ ਨੇਚਰ ਦੱਸ ਰਿਹਾ। ਅਤੇ ਉਹਦਾ ਬਾਰਡਰ ਜਿਸ ਤਰ੍ਹਾਂ ਬਣਿਆ, ਆਰਮੀ ਹਰ ਵੇਲੇ ਕੰਟਰੋਲਿੰਗ ਪਾਵਰ ਹੈ। ਅੱਛਾ, ਤੁਸੀਂ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਆਪਣੇ ਸੋਵੀਅਤ ਯੂਨੀਅਨ, ਅਮੈਰੀਕਨ ਅਤੇ ਬ੍ਰਿਟਿਸ਼ ਦਾ ਜੀ, ਵੀ ਉਹਨਾਂ ਦਾ ਜਿਹੜਾ ਕੀ ਉਹਨਾਂ ਦੀ ਸੋਚ ਸੀ ਪਾਕਿਸਤਾਨ ਬਾਰੇ। ਸੋ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ, ਜਾਣੀ ਕਿ ਇੱਥੇ ਦੱਸੋ ਵੀ ਜਦੋਂ ਪਾਕਿਸਤਾਨ ਦਾ ਜਿਹੜਾ ਇਹ ਆਈਡੀਆ ਬਣ ਰਿਹਾ ਸੀ ਜਾਂ ਜਿਹੜੀ ਸ਼ੁਰੂਆਤ ਹੈ, ਹਾਂਜੀ ਹਾਂਜੀ ਹਾਂਜੀ, ਉਹ ਜਿਹੜੀ ਗੈਰਿਸਨ ਸਟੇਟ ਵੱਲ ਨੂੰ ਜਾ ਰਹੀ ਸੀ ਉਹਦੀ ਬੁਨਿਆਦ ਬਣਾ ਰਿਹਾ ਸੀ ਜਿਹੜੀ, ਉਹਦੇ ਵਿੱਚ ਇਹਨਾਂ ਦਾ ਡਾਇਰੈਕਟਲੀ ਕਿਸ ਕਿਸਮ ਦਾ ਰੋਲ? ਹਾਂਜੀ, ਦੇਖੋ ਜੀ, ਇਸ ਗੈਰਜਨ ਸਟੇਟ ਵਾਲੀ ਕਿਤਾਬ ਵਿੱਚ ਮੈਂ ਪੂਰਾ ਐਵੀਡੈਂਸ ਦਿੱਤਾ ਕਿ
11th May 1946 ਨੂੰ ਜਿਹੜੇ ਸੁਪਰੀਮ ਕਮਾਂਡਰ ਸਨ ਸਾਰੇ ਇੰਡੀਆ ਦੇ, ਉਹਦਾ ਨਾਮ ਸੀ ਫੀਲ ਮਾਰਸ਼ਲ ਔਕਿਨਲੈਕ। ਉਹਨੂੰ ਹੁਕਮ ਦਿੱਤਾ ਗਿਆ ਜੀ ਕਿ ਤੁਸੀਂ ਪ੍ਰੋਜ਼ ਐਂਡ ਕੌਨਸ ਦੇਖੋ ਪਾਕਿਸਤਾਨ ਬਣਾਉਣ ਦੇ, ਸਮਝ ਗਏ ਤੁਸੀਂ। ਉਹਨੇ ਪ੍ਰੋਜ਼ ਐਂਡ ਕੌਨਸ, ਇਹ ਪਾਕਿਸਤਾਨ ਬਣਾਉਣ ਦੇ ਹੱਕ 'ਚ ਹੈ, ਇਹ ਉਹਦੇ ਖਿਲਾਫ ਹੈ, ਬਟ ਹੀ ਕੰਕਲੂਡਿਡ, ਜ਼ਰਾ ਸੁਣ ਲਓ, ਕਿ ਪਾਕਿਸਤਾਨ ਨਾ ਬਣੇ ਤਾਂ ਅੱਛਾ ਹੈ। ਕਿਉਂ? ਕਿਉਂਕਿ ਜੇ ਪਾਕਿਸਤਾਨ ਬਣਦਾ ਤਾਂ ਸਾਡੀ ਇੰਡੀਅਨ ਆਰਮੀ ਜਿਹੜੀ ਕਿ ਸੋਵੀਅਤ ਯੂਨੀਅਨ ਰੋਕਣ ਲਈ ਅਸੀਂ ਬਣਾਈਏ, ਉਹ ਡਿਵਾਈਡ ਹੋ ਜਾਂਦੀ ਹੈ। ਸੋ ਡਿਵਾਈਡਿੰਗ ਇੰਡੀਆ ਵੁੱਡ ਵੀਕਨ ਇੰਡੀਆ, ਉਹਦੀ ਇਹ ਆਰਗੂਮੈਂਟ ਬਣੀ। ਲੇਕਿਨ ਮਸਲਾ ਇਹ ਸੀ ਕਿ ਬ੍ਰਿਟਿਸ਼ ਆਰਮੀ ਦੇ ਵਿੱਚ ਕੁਇਟ ਇੰਡੀਆ ਮੂਵਮੈਂਟ, ਫਸਟ ਸੈਕਿੰਡ ਵਰਲਡ ਵਾਰ 'ਚ ਕਾਂਗਰਸ ਨੇ ਟੱਕਰ ਲੈ ਲਈ ਸੀ ਉਹਨਾਂ ਦੇ ਨਾਲ, ਮੁਸਲਿਮ ਲੀਗ ਨੇ ਇਹਨਾਂ ਦਾ ਸਾਥ ਦਿੱਤਾ ਸੀ, ਔਰ ਉਹਨਾਂ ਨੂੰ ਪਤਾ ਵੀ ਸੀ ਕਿ ਜਿਨ੍ਹਾਂ ਸਾਹਿਬ ਸਾਡਾ ਕੋਆਪਰੇਟ ਕਰਨਗੇ। ਅਤੇ ਆਰਮੀ ਦਾ ਫਿਰ ਇੱਕ ਮੈਂ ਡਾਕੂਮੈਂਟ ਉੱਥੇ ਕੋਟ ਕੀਤਾ ਹੈਗਾ, 12th May 1947 ਵਿੱਚ, ਜਿਹਦੇ 'ਚ ਉਹਨਾਂ ਦੇ 3 ਹੈੱਡ ਆਫ ਦ ਆਰਮ ਫੋਰਸਿਸ, ਨੇਵੀ, ਏਅਰਫੋਰਸ ਐਂਡ ਮਿਲਟਰੀ, ਆਰਮੀ, ਹੀਰੋ ਆਫ ਦ ਸੈਕਿੰਡ ਵਰਲਡ ਵਾਰ ਫੀਲਡ ਮਾਰਸ਼ਲ ਮੰਟਗੁਮਰੀ, ਔਰ ਇੰਡੀਅਨ ਆਫਿਸ, ਕਲੋਨੀਅਲ ਆਫਿਸ ਦੇ 3-4 ਵੱਡੇ ਬੰਦੇ, ਉਹਨਾਂ ਨੇ ਮੈਮੋਰੈਂਡਮ ਬਣਾਇਆ ਕਿ ਜੇ ਹੁਣ ਪਾਰਟੀਸ਼ਨ ਹੋ ਰਹੀ ਹੈ ਤਾਂ ਪਾਕਿਸਤਾਨ ਇਜ਼ ਗੁੱਡ ਫੋਰ ਅਸ, ਕਿਉਂਕਿ ਮਿਸਟਰ ਜਿਨਾ ਹੈਜ਼ ਐਕਸਪ੍ਰੈਸਡ ਐਨ ਇੰਟਰਸਟ ਇਨ ਰਿਮੇਨਿੰਗ ਇਨ ਦ ਬ੍ਰਿਟਿਸ਼ ਕਾਮਨਵੈਲਥ ਐਂਡ ਹਿੰਦੁਸਤਾਨ ਮੇ ਗੋ ਇਟਸ ਓਨ ਵੇ, ਉਹਨਾਂ ਲਿਖਿਆ, ਇਟਸ ਕੋਟਡ ਇਨ ਦ ਬੁੱਕ, ਐਂਡ ਇਫ ਪਾਕਿਸਤਾਨ ਇਜ਼ ਕ੍ਰੀਏਟਿਡ, ਸਾਨੂੰ ਕਰਾਚੀ ਪੋਰਟ ਫੈਸਿਲਿਟੀਜ਼ ਡਿਮਾਂਡ ਕਰਨੀਆਂ ਚਾਹੀਦੀਆਂ ਨੇ, ਪਾਕਿਸਤਾਨ ਦੀ ਏਅਰਫੀਲਡਸ ਜਿਹੜੀਆਂ ਨੇ ਉਹਨਾਂ ਦੀ ਐਕਸੈਸ ਸਾਨੂੰ ਹੋਣੀ ਚਾਹੀਦੀ ਹੈ, ਐਂਡ ਮੁਸਲਿਮ ਮੈਨ ਪਾਵਰ, ਯਾਨੀ ਜਿਹੜੀ ਆਰਮੀ ਡਿਵਾਈਡ ਹੋ ਜਾਏਗੀ ਉਹ ਵੀ ਸਾਡੇ ਨਾਲ ਰਵੇ। ਉਹਦੀ ਜ਼ਰਾ ਸੋਚ ਲਓ, ਬ੍ਰਿਟਨ ਨੇ ਕਦੇ ਨਹੀਂ ਸੀ ਸੋਚਿਆ ਕਿ ਉਹ ਇੰਡੀਆ ਨੂੰ ਛੱਡ ਦੇਗਾ, ਉਹ ਤਾਂ ਅਮੈਰੀਕਨ ਪ੍ਰੈਸ਼ਰ ਔਰ ਉਹਨਾਂ ਦੀ ਬੈਂਕਰਪਟ ਸੀ, ਦੇ ਵਰ ਅਮੈਰੀਕਨਸ ਵਰ ਪੇਇੰਗ ਦੇ ਸੈਲਰੀ, ਉਹਨੇ ਕਿਹਾ ਸੈਲਰੀ ਅਸੀਂ ਤੁਹਾਨੂੰ ਦੇਣੇ ਆ, ਤੁਹਾਡੀ ਐਮਪਾਇਰ ਇਜ਼ ਗੋਨ, ਯੂ ਗੈਟ ਆਊਟ, ਨਾਓ ਵੀ ਰੂਲ ਦ ਵਰਲਡ, ਸਮਝ ਗਏ ਤੁਸੀਂ। ਅਤੇ ਲੇਕਿਨ ਜਾਂਦੇ ਜਾਂਦੇ ਔਰ ਆਪਣੀ ਪਲੈਨ ਉਹਨਾਂ ਨੇ ਪੂਰੀ ਕਰਤੀ, ਨਾ ਮੁਸਲਮਾਨਾਂ ਦੇ ਪਿਆਰ ਲਈ ਅਤੇ ਨਾ ਹਿੰਦੂਆਂ ਔਰ ਸਿੱਖਾਂ ਦੇ ਖਿਲਾਫ, ਬਟ ਫੋਰ ਦੇਅਰ ਓਨ ਸਟ੍ਰੈਟੇਜਿਕ ਥਿੰਕਿੰਗ, ਕਿ ਵਿਦ ਪਾਕਿਸਤਾਨ ਅਸੀਂ ਹਲੇ ਵੀ ਇਸ ਇਲਾਕੇ 'ਚ ਬਹੁਤ ਵੱਡੀ ਇੱਕ ਰੋਲ ਪਲੇਅ ਕਰਾਂਗੇ, ਕਿਉਂਕਿ ਪਾਕਿਸਤਾਨ ਵਿਲ ਬੀ ਡਿਪੈਂਡੈਂਟ ਔਨ ਅਸ। ਪਾਕਿਸਤਾਨ ਟਰਨ ਟੂ ਅਮੈਰੀਕਾ, ਅਮੈਰੀਕਾ ਡਿਡ ਸਪੋਰਟ ਪਾਕਿਸਤਾਨ ਟਿਲ 51, ਦਿਸ ਇਜ਼ ਫਨੀ, ਲਿਆ ਜਾਂਦਾ ਨਾ ਕਿ ਅਮੈਰੀਕਨ ਇੰਪੀਰੀਅਲਿਜ਼ਮ, ਨੋ ਨੋਟ ਐਟ ਆਲ, ਉਹਨਾਂ ਨੇ ਪਾਕਿਸਤਾਨ ਦੀ ਹਰ ਡਿਮਾਂਡ ਨੂੰ ਰੱਦ ਕੀਤਾ, ਮਗਰ 51 ਨੇ ਜਦੋਂ ਜਵਾਹਰ ਲਾਲ ਨਹਿਰੂ ਨੇ ਡਿਕਲੇਅਰ ਕੀਤਾ ਕਿ ਅਸੀਂ ਨੋਨ ਅਲਾਈਨਡ ਰਹਾਂਗੇ, ਫਿਰ ਇਹ ਜਿਹੜੀ ਲੋਬੀ ਕੰਮ ਕਰ ਰਹੀ ਸੀ ਪਾਕਿਸਤਾਨ ਦੇ ਹੱਕ 'ਚ, ਉਹਨਾਂ ਦੀ ਗੱਲ ਸੁਣਾਈ ਗਈ। ਅੱਛਾ, ਇਸ ਦੇ 'ਚ ਇੱਕ ਹੋਰ ਵੀ ਤੁਸੀਂ ਨੋਟ ਕਰ ਲਓ, 1946 ਦੀ ਕਿਤਾਬ ਹੈਗੀ ਹੈ, ਸਰ ਫਰਾਂਸਿਸ ਟੱਕਰ, ਹੀ ਵਾਜ਼ ਹੈੱਡ ਆਫ ਦ ਈਸਟਰਨ ਕਮਾਂਡ, ਹਿੰਦੁਸਤਾਨ ਦੇ 4 ਕਮਾਂਡ ਸਨ, ਈਸਟਰਨ ਕਮਾਂਡ, ਵੈਸਟਰਨ ਕਮਾਂਡ, ਸੈਂਟਰਲ ਕਮਾਂਡ ਅਤੇ ਨੌਰਦਰਨ ਕਮਾਂਡ। ਉਦੋਂ ਵੈਸਟਰਨ, ਇਹਨੇ ਵੈਸਟਰਨ ਨਹੀਂ ਸੀ, ਈਸਟਰਨ ਕਮਾਂਡ, ਸੈਂਟਰਲ ਕਮਾਂਡ ਐਂਡ ਨੌਰਦਰਨ ਕਮਾਂਡ, ਔਰ ਇੱਕ ਸਦਰਨ ਕਮਾਂਡ ਸ਼ਾਇਦ ਮਦਰਾਸ 'ਚ, ਉਹ ਹੈੱਡ ਆਫ ਦ ਈਸਟਰਨ ਕਮਾਂਡ ਸੀ। ਉਹਨੇ ਕਿਤਾਬ ਇੱਕ ਲਿਖੀ ਸੀ, ਪਤਾ ਨਹੀਂ, ਬਿਫੋਰ ਮੈਮਰੀ ਫੇਲਸ ਔਰ ਸਮਥਿੰਗ, ਇਹੋ ਜਿਹਾ ਟਾਈਟਲ ਹੈ। ਉਹਦੇ 'ਚ ਉਹਨੇ ਲਿਖਿਆ ਕਿ ਵੀ ਨੀਡ ਐਨ ਇਸਲਾਮਿਕ ਆਰਚ, ਆਈ ਹੈਵ ਕੋਟਿਡ ਦੈਟ, ਬਿਗਿਨਿੰਗ ਇਨ ਫਰੋਮ ਅਲਜੀਰੀਆ ਇਨ ਟੂ ਅਰੇਬੀਆ ਡਿਜ਼ਰਟਾ ਇਨ ਟੂ ਪਰਸ਼ੀਆ ਐਂਡ ਇਨ ਟੂ ਨੌਰਦਰਨ ਹਿੰਦੁਸਤਾਨ। ਉਹ ਕਹਿੰਦੇ ਆ ਕਿ ਇੱਕ ਇਹੋ ਜਿਹਾ ਇਸਲਾਮਿਕ ਆਰਚ ਬਣਾਓ ਮੁਲਕਾਂ ਦਾ, ਜਿਹੜਾ ਕਿ ਇਸਲਾਮਿਕ ਆਈਡੀਓਲੋਜੀ ਦੇ ਨਾਲ ਆਰਮਡ ਹੋਵੇ, ਤਾਂ ਕਿ ਉਹ ਸੋਵੀਅਤ ਏਥੀਜ਼ਮ ਨੂੰ ਰੋਕ ਸਕੇ। ਔਰ ਉਹਦੀ ਇੱਕ ਹੋਰ ਬੜੀ ਇੰਟਰਸਟਿੰਗ ਆਰਗੂਮੈਂਟ ਹੈ ਜਿਹੜੀ ਕਿ ਲੋਕਾਂ ਨੂੰ ਨਹੀਂ ਪਤਾ, ਉਹਨੇ ਕਿਹਾ ਕਿ ਜੇ ਇਹ ਨਾ ਤੁਸੀਂ ਬਣਾਇਆ ਤਾਂ ਕੌਮਨਿਜ਼ਮ ਆਇਆ ਹੀ ਆਇਆ, ਕਿਉਂਕਿ ਕਾਸਟ ਸਿਸਟਮ ਇਜ਼ ਸੋ ਓਪਰੈਸਿਵ ਕਿ ਉਹ ਜਿਹੜੇ ਹਿੰਦੁਸਤਾਨ ਦੇ ਗਰੀਬ ਲੋਕ ਨੇ ਉਹ ਉਹਦੇ ਵੱਲ ਅਟਰੈਕਟ ਹੋਣਗੇ। ਸੋ ਦੈਟ ਇਜ਼ ਆਲਸੋ ਕੋਟਿਡ, ਉਹ ਕਿਤਾਬ 2 ਵੋਲੀਅਮਸ 'ਚ ਹੈ। ਸੋ ਆਈ ਹੈਵ ਨੋਟ ਬੇਸਡ ਇਟ ਔਨ ਹੇਅਰਸੇ, ਜੋ ਹੁੰਦਾ ਨਾ ਐਨੈਕਡੋਟਲ, ਇਟ ਇਜ਼ ਆਲ ਡਾਕੂਮੈਂਟਡ। ਐਂਡ ਸੋ ਤੁਸੀਂ ਕਹਿ ਸਕਦੇ ਹੋ ਕਿ ਪਾਕਿਸਤਾਨ ਬਣਨ ਤੋਂ ਪਹਿਲੇ ਇਹ ਪ੍ਰੋਜੈਕਟ ਅੰਗਰੇਜ਼ ਨੇ ਬਣਾਤਾ ਸੀ, ਐਕਸੀਕਿਊਟ ਬਾਅਦ 'ਚ ਅਫਗਾਨ ਜਹਾਦ ਦੇ ਦੌਰਾਨ ਅਮੈਰੀਕਾ ਨੇ ਕਰਾਇਆ, ਕਿਉਂਕਿ ਉਹੀ ਹੈਗੀ ਸੀ ਸੁਪਰ ਪਾਵਰ, ਇਸ ਤਰ੍ਹਾਂ ਹੈ ਜੀ ਇਹਦਾ ਓਰਿਜਿਨ। ਹਾਂ, ਅਤੇ ਆਪਾਂ ਚਲੀਏ 1947 ਦੇ ਵਿੱਚ ਪਾਕਿਸਤਾਨ ਬਣ ਗਿਆ, ਬਣ ਗਿਆ। ਸੋ ਜਿਹੜੇ ਪਹਿਲੇ 10 ਸਾਲ ਸੀ, ਇੱਕ ਤੁਸੀਂ ਇਹ ਪਹਿਲਾਂ ਗੱਲ ਕੀਤੀ ਹੈ, ਕਿਉਂਕਿ ਜਿਹੜੀ ਸਿਵਲ
ਸੋਸਾਇਟੀ ਸੀ ਜਾਂ ਜਿਹੜੀ ਉਸ ਕਿਸਮ ਦੀ ਇੱਕ ਮੂਵਮੈਂਟ ਹੋਣੀ ਚਾਹੀਦੀ, ਸਿਵਲ ਪਾਰਟੀ ਹੋਣੀ ਚਾਹੀਦੀ ਸੀ, ਹਾਂਜੀ, ਉਹ ਪਾਕਿਸਤਾਨ ਦੇ ਵਿੱਚ ਕਮਜ਼ੋਰ ਸੀ। ਹਾਂ ਬਿਲਕੁਲ ਜੀ, ਕਮਜ਼ੋਰ ਹੈ ਜੀ। ਸੋ ਜਿਹੜੇ ਜੇ ਆਪਾਂ ਪਾਕਿਸਤਾਨ ਬਣਨ ਤੋਂ ਬਾਅਦ ਪਹਿਲੇ 10 ਸਾਲ ਦੀ ਗੱਲ ਕਰਨੀ ਹੋਵੇ, ਹਾਂਜੀ, ਉਹਦੇ ਉਸ ਵੇਲੇ ਕਿਹੜੇ ਫੈਕਟਰ ਸੀਗੇ ਜਿਨ੍ਹਾਂ ਨੇ ਗੈਰਿਸਨ ਸਟੇਟ ਡੋਮੈਸਟਿਕ ਫੈਕਟਰ ਜਿਹੜੇ ਪਾਕਿਸਤਾਨ ਦੇ ਜੀ, ਉਹਨਾਂ ਨੇ ਪਾਕਿਸਤਾਨ ਨੂੰ ਗੈਰਿਸਨ ਸਟੇਟ ਵੱਲ ਨੂੰ ਲੈ ਕੇ? ਅੱਛਾ, ਬਹੁਤ ਅੱਛਾ ਸਵਾਲ ਹੈ ਤੁਹਾਡਾ, ਕਿਉਂਕਿ ਉਹ ਸ਼ੁਰੂ ਤੋਂ ਹੀ ਉਸੇ ਦਿਨ ਤੋਂ ਹੋ ਜਾਂਦਾ ਹੈ। ਦੇਖੋ ਜੀ, ਐਡਾ ਵੱਡੀ ਪਾਰਟੀਸ਼ਨ ਹੋ ਰਹੀ ਹੈ, ਤੁਸੀਂ ਅੰਦਾਜ਼ਾ ਲਾਓ ਸੁਖਵੰਤ ਜੀ, ਮਿਲੀਅਨਸ ਆਫ ਪੀਪਲ ਆਰ ਅਪਰੂਟਿਡ, ਯੇ ਵੋ, ਇਹਨਾਂ ਨੇ ਉਹ ਸਾਰਾ ਹੁੰਦੇ ਹੋਏ ਸਾਡੇ ਪੰਗਾ ਲੈ ਲਿਆ ਕਸ਼ਮੀਰ 'ਚ, ਔਰ ਆਰਮੀ ਇਨਵੋਲਵ ਹੋ ਗਈ ਪਹਿਲੇ ਦਿਨ ਤੋਂ। ਜੇ ਇਹ ਨਾ ਭੇਜਦੇ ਆਪਣੇ ਮੁਜਾਹਿਦੀਨ, ਇਹ ਮੈਂ ਇਟਸ ਆਲ ਰਿਟਨ, ਟ੍ਰਾਈਬਲ ਲੋਕ ਨਾ ਭੇਜਦੇ ਤਾਂ ਹੋ ਸਕਦਾ ਹੈ ਕਿ ਕਸ਼ਮੀਰ ਦਾ ਰਾਜਾ ਜਾਂ ਤਾਂ ਇੰਡੀਪੈਂਡੈਂਟ ਰਹਿੰਦਾ ਜਾਂ ਉਹ ਪਾਕਿਸਤਾਨ ਨੂੰ ਮਜਬੂਰ ਹੋ ਜਾਂਦਾ ਜੁਆਇਨ ਕਰਨ ਲਈ, ਕਿਉਂਕਿ ਐਡੀ ਵੱਡੀ ਮੈਜੋਰਿਟੀ ਮੁਸਲਮਾਨਾਂ ਦੀ ਸੀ ਉੱਥੇ। ਇਹਨਾਂ ਨੇ ਉਹ ਭੇਜ ਕੇ ਆਪਣੇ ਅੰਦਰ ਲੋਕ, ਉਹਨਾਂ ਨੇ ਜਾ ਕੇ ਅਤੇ ਲੁੱਟਮਾਰ ਸ਼ੁਰੂ ਕਰਤੀ, ਔਰਤਾਂ ਨੂੰ ਰੇਪ ਕਰਨਾ ਸ਼ੁਰੂ ਕਰਤਾ, ਕਿਉਂਕਿ ਉਹ ਗਏ ਸਨ ਟ੍ਰਾਈਬਲਸ ਜਿਹਨਾਂ ਦੀ ਸਦੀਆਂ ਤੋਂ ਇਹ ਹੈ ਕਿ ਹੇਠਾਂ ਉਤਰੇ ਪਲੇਨਸ 'ਚ ਆਏ, ਲੁੱਟਮਾਰ ਕੀਤੀ ਅਤੇ ਵਾਪਸ ਚਲੇ ਗਏ। ਉਹਨਾਂ ਨੂੰ ਭੁੱਲ ਗਿਆ ਕਿ ਅਸੀਂ ਤਾਂ ਲਿਬਰੇਟ ਕਰਨ ਆਏ ਹਾਂ, ਜਿਹਾਦ, ਉਹਨਾਂ ਨੇ ਜਿਹਾਦ ਨੂੰ ਇਹੀ ਸਮਝਿਆ ਹੋਇਆ ਕਿ ਲੁੱਟ ਕਰਨੀ ਹੈ। ਸੋ ਬਾਰਾਮੂਲਾ ਤੱਕ ਪਹੁੰਚ ਗਏ ਸਨ, ਸ਼੍ਰੀਨਗਰ ਤੋਂ ਆਈ ਥਿੰਕ 40 miles ਔਰ ਸੋ, ਮਗਰ ਦੇ ਵਰ ਸੋ ਐਨਗਰੋਸਡ ਇਨ ਲੂਟ ਮਾਰ, ਉਹ ਵੈਲ ਰਿਕਾਰਡਿਡ ਹੈ। ਉਹਦਾ ਇੱਕ ਵੱਡਾ ਇਗਜ਼ਾਮਪਲ ਹੈ ਕਿ ਇੱਕ ਉੱਥੇ ਇੱਕ ਹੈ ਸੀ ਇਹ ਕੈਥੋਲਿਕ ਨਨਰੀ, ਉਹ ਵਿਚਾਰੀਆਂ ਬੁੱਢੀਆਂ ਬੁੱਢੀਆਂ ਨਨਸ ਨੂੰ ਵੀ ਉਹਨਾਂ ਨੂੰ ਰੇਪ ਕਰ ਛੱਡਿਆ। ਜਦੋਂ ਉਹ ਹੋ ਗਿਆ ਤਾਂ ਸਾਰੀ ਦੁਨੀਆ 'ਚ ਬਦਨਾਮੀ ਪਾਕਿਸਤਾਨ ਦੀ ਹੋ ਗਈ, ਅਤੇ ਕਸ਼ਮੀਰ ਵਾਰ ਦਾ ਸ਼ੁਰੂ ਜਿਹੜਾ, ਤੁਸੀਂ ਅੰਦਾਜ਼ਾ ਲਾਓ ਕਿ ਇੱਕ ਸਟੇਟ ਬਜਾਏ ਆਪਣੇ ਮਿਲੀਅਨਸ ਆਫ ਲੋਕ ਜਿਹੜੇ ਆਏ ਨੇ ਉਹਨਾਂ ਦੀ ਪ੍ਰੋਟੈਕਸ਼ਨ ਲਈ ਕੋਈ ਕਰੇ, ਉਹਨਾਂ ਨੇ ਕਸ਼ਮੀਰ 'ਚ ਪੰਗਾ ਲੈ ਕੇ ਅਤੇ ਸ਼ੁਰੂ ਤੋਂ ਆਰਮੀ ਦਾ ਰੋਲ ਕਰਤਾ। ਦੂਸਰਾ ਕੀ ਹੁੰਦਾ ਕਿ ਜਿਹੜਾ ਸਾਡਾ ਪਹਿਲਾ ਪ੍ਰਾਈਮ ਮਿਨਿਸਟਰ ਸੀ ਲਿਆਕਤ ਅਲੀ ਖਾਨ, ਉਹ ਇਲੈਕਟਿਡ ਤਾਂ ਨਹੀਂ ਸੀ ਬਟ ਇਲੈਕਸ਼ਨ 46 'ਚ ਹੋਏ ਸਨ, ਲਿਹਾਜ਼ਾ 46 ਦੇ ਇਲੈਕਸ਼ਨ ਦੀ ਬੁਨਿਆਦ 'ਤੇ ਹੀ ਵਾਸ ਸਟਿਲ ਪ੍ਰਾਈਮ ਮਿਨਿਸਟਰ। ਇਹ ਯੂਪੀ ਦੇ ਐਮ ਸਨ ਨਵਾਬ, ਯੇ ਵੋ ਸਾਰਾ ਕੁਝ। ਇਹਨਾਂ ਨੂੰ 16 October 1951 ਨੂੰ ਹੀ ਵਾਜ ਅਸੈਸੀਨੇਟਿਡ, ਰਾਵਲਪਿੰਡੀ 'ਚ ਗੋਲੀ ਮਾਰ ਕੇ ਮਾਰ ਛੱਡਿਆ ਗਿਆ। ਉਹਦੇ ਬਾਅਦ ਕੋਈ ਪਾਪੂਲਰ ਲੀਡਰ ਵੀ ਨਹੀਂ ਸੀ ਜਿਹੜਾ ਕਿ ਰਿਪਲੇਸ ਕਰ ਸਕਦਾ, ਅਤੇ ਗਵਰਨਰ ਜਨਰਲ ਜਿਹੜਾ ਸੀ ਉਹਦੇ ਕੋਲ ਪਾਵਰ, ਯੇ ਵੋ, ਇਹਨਾਂ ਨੇ ਫਿਰ ਬਿਊਰੋਕਰੈਟਸ ਆ ਗਏ। 58 ਤੱਕਰ, ਫਰੋਮ 51 ਟੂ, ਦੇਖੋ ਜੀ 51 ਤੱਕਰ ਵੀ ਨਾ ਇਹਨਾਂ ਨੇ ਇਲੈਕਸ਼ਨ ਨਹੀਂ ਕਰਾਏ। ਉਹਦੀ ਕੀ ਵਜ੍ਹਾ? ਨਵਾਬਜ਼ਾਦਾ ਸਾਹਿਬ ਨੇ ਪਾਕਿਸਤਾਨ 'ਤੇ ਬਣਾ ਲਿਆ ਔਰ ਠੀਕ ਹੈ ਜੋ ਵੀ ਆ ਗਏ, ਉਹਨਾਂ ਨੇ ਕਿਹਾ ਮੇਰੀ ਇਲੈਕਸ਼ਨ ਹੋਏਗਾ, ਮੈਂ ਕਿੱਥੋਂ ਜਿੱਤਾਂਗਾ, ਮੇਰੀ ਤਾਂ ਕੰਸਟੀਟੂਐਂਸੀ ਕੋਈ ਨਹੀਂ ਹੈ। ਸੋ ਹੀ ਡਿਡਨਟ ਵਾਂਟ ਟੂ ਗੋ ਟੂ ਪੋਲਸ ਐਂਡ ਲੂਜ਼ ਇਲੈਕਸ਼ਨਸ, ਚੰਦ ਸੀਟਾਂ ਤਾਂ ਉਹਨਾਂ ਨੂੰ ਮਿਲ ਜਾਣੀਆਂ ਸਨ ਨਾ, ਮਗਰ ਪੂਰਾ ਪਾਕਿਸਤਾਨ ਦੇ ਵਿੱਚ ਹੀ ਵਾਜ਼ ਨੋਟ ਸ਼ੋਰ। ਉਹਨਾਂ ਨੇ ਇਲੈਕਸ਼ਨ ਨਹੀਂ ਕਰਾਏ, ਉਹਨਾਂ ਨੇ ਕੌਨਸਟੀਟਿਊਸ਼ਨ ਨਹੀਂ ਬਣਾਇਆ। ਤੁਹਾਨੂੰ ਪਤਾ ਪਾਕਿਸਤਾਨ ਦਾ ਕੌਨਸਟੀਟਿਊਸ਼ਨ 1956 'ਚ ਬਣਿਆ ਪਹਿਲਾਂ, ਅਸੀਂ ਉਹੀ 35 Act ਦੇ। ਸੋ ਨੋ ਡੈਮੋਕਰੈਟਿਕ ਪ੍ਰੋਸੈਸ ਵਾਜ਼ ਇਨੀਸ਼ੀਏਟਿਡ। ਜਿਨ੍ਹਾਂ ਸਟੇਟ ਫੋਰ ਅ ਸ਼ੋਰਟ ਵਾਈਲ, ਉਹ ਤਾਂ ਵਿਚਾਰਾ ਮਰ ਗਿਆ। ਲਿਆਕਤ ਅਲੀ ਖਾਨ ਅਵੋਇਡਿਡ ਇਲੈਕਸ਼ਨਸ ਐਂਡ ਅਵੋਇਡਿਡ ਮੇਕਿੰਗ ਦ ਕੌਨਸਟੀਟਿਊਸ਼ਨ, ਉਹ ਦੋਨੋਂ ਕੰਮ ਆਪਣੇ ਪਿੱਛੇ ਛੱਡ ਗਿਆ। ਉਹ ਆ ਕੇ ਦੇ ਕੋਲ ਗਈ ਸਿਵਲ ਬਿਊਰੋਕਰੇਸੀ ਕੋਲ, ਆਈ ਏ ਐੱਸ ਦੇ ਤੁਹਾਡੇ ਮਤਲਬ ICS ਕਹਿੰਦੇ ਸਨ ਉਦੋਂ, ਹਾਂਜੀ, ਉਹ ਦੇ ਵਰ ਰਨਿੰਗ ਪਾਕਿਸਤਾਨ। ਉਹ ਜਿਹੜੀ ਉਹ ਤਾਂ ਜੋਕ ਬਣ ਗਿਆ ਸੀ ਕਿ ਯੂ ਡੋਂਟ ਨੋ ਹੂ ਇਜ਼ ਦ ਪ੍ਰਾਈਮ ਮਿਨਿਸਟਰ ਆਫ ਪਾਕਿਸਤਾਨ ਐਂਡ ਹੂ ਇਜ਼ ਦ ਫੋਰਨ ਮਿਨਿਸਟਰ, ਬਲਕਿ ਹੈਲ ਨਹਿਰੂ ਨੇ ਕਦੇ ਕਿਹਾ ਵੀ ਕਿ ਮੈਂ ਗੱਲ ਕਿੱਦਲ ਕਰਾਂ। ਅੱਜ ਇੱਕ ਹੁੰਦਾ, ਸੋ 8 ਹਕੂਮਤਾਂ ਬਦਲੀਆਂ ਫਰੋਮ 51 to 57 ਐਂਡ ਆਲ ਐਟ ਦ ਬੈਕ ਐਂਡ ਕਾਲ ਆਫ ਦ ਬਿਊਰੋਕਰੇਸੀ, ਜੋ ਚਾਹੁੰਦੇ ਸਨ ਕਰ ਲੈਂਦੇ ਸਨ, ਅਨਟਿਲ ਮਿਲਟਰੀ ਕੂ ਹੋ ਗਿਆ 58 ਦਾ। ਸੋ ਦੈਟਸ ਦ ਫਸਟ ਮਿਲਟਰੀ ਕੂ। ਬਟ ਇੱਥੇ ਵੀ ਨੋਟ ਕਰੋ ਤੁਸੀਂ, 1954 ਇਹ ਬਿਊਰੋਕਰੈਟ ਸੀ, ਕਮਾਂਡਰ ਇਨ ਚੀਫ ਜਿਹੜੇ ਸਾਡੇ ਸਨ ਜਨਰਲ ਅਯੂਬ, ਉਹਨੂੰ ਡਿਫੈਂਸ ਮਿਨਿਸਟਰ ਦੇ ਤੌਰ 'ਤੇ ਲਿਆਏ ਸਨ। ਸੋ ਹੀ ਵਾਜ਼ ਆਲਰੇਡੀ ਇਨ ਦਾ ਸਿਵਿਲੀਅਨ ਗਵਰਨਮੈਂਟ। ਲਿਹਾਜ਼ਾ ਡੇਟ ਕਿਸ ਦਿਨ ਤੋਂ ਤੁਸੀਂ ਕਿਹਾ, ਕੈਸੇ ਪਹਿਲੇ ਦਿਨ ਤੋਂ ਦ ਓਨਲੀ ਇੰਸਟੀਟਿਊਸ਼ਨ ਇਨ ਪਾਕਿਸਤਾਨ ਵਿੱਚ ਵਰਕਡ, ਆਰਮੀ ਵੈਲ ਟ੍ਰੇਨਡ ਸੀ, ਅੰਗਰੇਜ਼ ਇਹ ਕਮਾਲ ਤਾਂ ਕਰ ਗਿਆ ਸੀ ਨਾ, ਡਿਸਿਪਲਿਨ ਸੀ, ਆਰਡਰ ਸੀ, ਉਹ ਸਿਰਫ ਆਰਮੀ ਸੀ। ਮੁਸਲਿਮ ਲੀਗ ਵਾਜ਼ ਅ ਰੈਗ ਟੈਗ ਆਫ ਪੀਪਲ ਹੂ ਜੁਆਇੰਟ ਹੈਂਡਸ ਅਗੇਂਸਟ ਦ ਕਾਂਗਰਸ, ਕਿ ਇੱਥੇ ਉਹ ਕਾਂਗਰਸ ਆ ਕੇ ਲੈਂਡ ਰਿਫੋਰਮਸ ਨਾ ਕਰਾ ਦੇ,
ਕੁਛ ਦਾ ਖਿਆਲ ਸੀ ਹਿੰਦੂਇਜ਼ਮ, ਉਹ ਮਤਲਬ ਕੋਂਬੀਨੇਸ਼ਨ ਹੈ ਮੁਖਤਲਿਫ ਕਿਸਮ ਦੇ ਡਰ, ਲੇਕਿਨ ਨੋ ਪੋਜ਼ੀਟਿਵ ਪ੍ਰੋਗਰਾਮ, ਕੋਈ ਪਾਰਟੀ ਲੜੀ ਵੀ ਨਹੀਂ ਨਾ। ਦੇਖੋ ਨਾ, ਕਹਿੰਦੇ ਨੇ ਇਹਨਾਂ ਨੇ ਬਹੁਤ ਜ਼ਿਆਦਾ ਮੁਸਲਮਾਨ ਮੁਰਾਦਤੇ ਨੇ, ਮਗਰ ਇਹਦੇ ਲਈ ਪਾਕਿਸਤਾਨ ਦੇ ਲਈ ਸਟਰਗਲ ਇਸ ਤਰ੍ਹਾਂ ਨਹੀਂ ਹੋਈ ਜਿਹੜੀ 50 ਸਾਲ ਦੀ ਕਾਂਗਰਸ ਦੀ ਹੋਈ ਹੈ ਸਾਰੇ ਹਿੰਦੁਸਤਾਨ ਦੀ ਆਜ਼ਾਦੀ ਦੀ। ਇਹਨਾਂ ਨੇ ਅਖੀਰ ਵਿੱਚ ਕਿਹਾ ਕਿ ਅਸੀਂ ਅੰਗਰੇਜ਼ਾਂ ਕੋਲੋਂ ਆਜ਼ਾਦੀ ਨਹੀਂ ਲੈਣੀ, ਅਸੀਂ ਹਿੰਦੂਆਂ ਕੋਲੋਂ ਲੈਣੀ ਹੈ, ਅਤੇ ਲਿਹਾਜ਼ਾ ਸਾਨੂੰ ਮੁਖਤਲਿਫ ਮੁਲਕ ਬਣਾ ਦਿਓ। ਓਕੇ, ਹੁਣ ਬਣ ਗਿਆ ਸੀ, ਅਤੇ ਨਾ ਇਲੈਕਸ਼ਨ ਕਰਾਇਆ, ਔਰ ਜੇ ਆਰਮੀ ਆਈ ਹੈ ਤਾਂ ਉਦੋਂ ਆਈ ਹੈ ਵੈਨ ਦੇ ਸੌ ਕਿ ਦਿਸ ਪੋਲੀਟੀਸ਼ੀਅਨਸ ਵਰ ਯੂਸਲੈਸ, ਸਮਝ ਗਏ ਤੁਸੀਂ। ਸੋ 58 ਵੀ ਗੈਟ ਮਿਲਟਰੀ ਅਯੂਬ ਖਾਨ। ਅੱਛਾ, ਅਯੂਬ ਖਾਨ ਦੇ ਉੱਤੇ ਇੱਕ ਬੜਾ ਇੰਟਰਸਟਿੰਗ ਹੈ। ਅਯੂਬ ਖਾਨ ਵਾਜ ਅ ਕੈਪਟਲਿਸਟ ਮਾਡਰਨਾਈਜ਼ਰ, ਟੋਟਲੀ ਐਂਟੀ ਕਮਿਊਨਿਸਟ, ਬਟ ਅ ਕੈਪਟਲਿਸਟ ਮਾਡਰਨਾਈਜ਼ਰ। ਅਤੇ ਉਹਦੇ ਦੌਰਾਨ ਹੀ ਇੰਡਸਟਰੀਲਾਈਜੇਸ਼ਨ ਜਿਹੜੀ ਹੋਈ ਹੈ ਉਹ ਹੋਈ ਸੀ। ਜਿਹੜੀ ਪਹਿਲਾਂ ਸੀ ਨਾ ਹਕੂਮਤ, ਉਹਦੇ ਵਿੱਚ ਕੁਛ ਨਹੀਂ ਸੀ ਹੁੰਦਾ, ਉਹਦੇ 'ਚ ਫੂਡ ਕ੍ਰਾਈਸਿਸ ਰਿਹਾ ਮਸਲਨ, ਉਹਦੇ ਵਿੱਚ ਦੋ ਸਪੀਕਰ, ਇੱਕ ਸਪੀਕਰ ਈਸਟ ਪੰਜਾਬ ਈਸਟ ਬੰਗਾਲ ਅਸੈਂਬਲੀ ਦਾ ਹਾਊਸ 'ਚ ਹੀ ਮਾਰਤਾ ਓਪੋਜੀਸ਼ਨ ਨੇ, ਇਹ ਬਦਮਾਸ਼ੀਆਂ ਹੁੰਦੀਆਂ ਸਨ। ਸਾਡੇ ਵਾਲੇ ਪਾਸੇ ਸਾਡਾ ਆਈ ਥਿੰਕ ਹੀ ਵਾਸ ਚੀਫ ਮਿਨਿਸਟਰ ਔਰ ਵਟ ਐਵਰ, ਉਹਨੂੰ ਕਤਲ ਕਰਤਾ। ਸੋ ਆਲ ਦਿਸ ਸੋਰਟ ਆਫ ਐਗਰੈਸ਼ਨ ਜਿਹੜੀ ਹੋਈ ਡਾਕਟਰ ਖਾਨ ਸਾਹਿਬ ਇਹਦੇ ਅਬਦੁਲ ਗਫਾਰ ਖਾਨ ਦੇ ਭਾਈ, ਉਹਨਾਂ ਨੂੰ ਮਾਰ ਛੱਡਿਆ। ਹਾਂਜੀ, ਸੋ ਦ ਸਿਵਿਲੀਅਨਸ ਹੈਡ ਨੋ ਰਿਸਪੈਕਟ, ਇਹਨਾਂ ਨੇ ਤਾਂ ਕਦੀ ਲੋਕਾਂ ਨਾਲ ਗੱਲ ਹੀ ਨਹੀਂ ਸੀ ਕੀਤੀ। ਜਾਂਦੇ ਜਾਂਦੇ ਮੁਲਕ ਟੁੱਟ ਗਿਆ ਅਤੇ ਨਾਰੇ ਇਸਲਾਮ ਦੇ ਮਾਰੇ ਔਰ ਯੇ ਕਰ ਦਿਆਂਗੇ, ਔਰ ਬਾਅਦ ਇਸ ਕੀਤਾ ਕੁਛ ਨਹੀਂ। ਸੋ ਜਦੋਂ ਆਰਮੀ ਆਈ ਹੈ ਤਾਂ ਆਈ ਵਾਜ 11 ਈਅਰਸ ਓਲਡ, ਮੈਂ ਲੋਕਾਂ ਨੂੰ ਟੱਪਦੇ ਦੇਖਿਆ ਖੁਸ਼ੀ 'ਚ ਕਿ ਇਹ ਰਿਲੀਫ ਸਾਨੂੰ ਮਿਲੇਗਾ, ਔਰ ਅਯੂਬ ਖਾਨ ਨੇ ਆ ਕੇ ਐਕਚੁਲੀ ਰਿਲੀਫ ਦਿੱਤਾ। ਦਿਸ ਆਈ ਮਸਟ ਸੇ, ਉਹਦੇ ਪਹਿਲੇ 4-5 ਸਾਲ ਜਿਹੜੇ ਨੇ ਨਾ, ਉਹਦੇ ਵਿੱਚ ਪਾਕਿਸਤਾਨ ਦੀ ਇੰਡਸਟਰੀਅਲ ਗਰੋਥ ਇਸ ਤਰ੍ਹਾਂ ਜਾ ਰਹੀ ਹੈ, ਕੰਜ਼ੂਮਰ ਇੰਡਸਟਰੀ ਲੱਗੀ ਵਰਲਡ ਬੈਂਕ ਦੇ ਪੈਸੇ ਨਾਲ, ਕਿਉਂਕਿ ਸਾਡੀ ਤਾਂ ਆਪਣੀ ਕੋਈ ਇੰਡੀਜਨ ਨਾ ਟਾਟਾ ਸੀ ਨਾ ਬਿਰਲਾ ਸੀ, ਨਾ ਹੈ ਨਥਿੰਗ, ਸਾਡੇ ਕੋਲ ਕਮਰਸ਼ੀਅਲ ਬੁਰਜਵਾਜ਼ੀ ਸੀ, ਇਹ ਜਿਹੜੇ ਹੁੰਦੇ ਨੇ ਮੇਮਨ ਔਰ ਯੇ ਔਰ ਵੋ, ਬਟ ਨੋ ਇੰਡਸਟਰੀਅਲ ਪ੍ਰੋਡਕਸ਼ਨ, ਫੈਕਟਰੀਜ਼ ਵੀ ਨਹੀਂ ਸਨ। ਉਦੋਂ ਲੱਗੀਆਂ ਥਰੂ ਵਰਲਡ ਬੈਂਕ ਉਹਨਾਂ ਦੀ ਫੰਡਿੰਗ ਨਾਲ, ਅਤੇ ਉਹ ਹੋ ਗਿਆ ਨਾ ਕਿ ਟੋਟਲ ਪੋਸਟ ਕਲੋਨੀਅਲ ਅਲਵੀ ਵਾਲਾ ਚੱਲ ਰਿਹਾ ਕਿ ਬਾਹਰੋਂ ਸਾਰੇ ਹੁਕਮ ਆ ਰਹੇ ਨੇ। ਲੇਕਿਨ ਅਮੈਰੀਕਾ ਦਾ ਉਦੋਂ ਇਹ ਸੀ ਕਿ ਦੇ ਵਾਂਟਡ ਪਾਕਿਸਤਾਨ ਟੂ ਬੀ ਸਕਸੈਸਫੁਲ ਟੂ ਪ੍ਰੂਵ ਦੈਟ ਇੰਡੀਆ ਵਿਚ ਇਜ਼ ਪ੍ਰੋ ਸੋਵੀਅਟ, ਇਹਦੇ 'ਚ ਤਾਂ ਇਕਨੋਮਿਕ ਗਰੋਥ ਹੀ ਨਹੀਂ ਹੁੰਦੀ, ਉਹਦਾ ਹਿੰਦੂ ਰੇਟ ਆਫ ਗਰੋਥ ਹੈ। ਪਾਕਿਸਤਾਨ ਦਾ ਉਦੋਂ 5.7 ਸੀ। ਸੋ ਪਹਿਲੇ 3-4 ਸਾਲ ਅਯੂਬ ਖਾਨ ਵਾਜ ਡੂਇੰਗ ਵੈਲ, ਉੱਥੇ ਫਿਰ ਦੂਸਰਾ ਪੰਗਾ ਲੈ ਦਿੱਤਾ, ਮੁਜਾਹਿਦੀਨ ਭੇਜਤੇ ਇੰਡੀਅਨ ਕਸ਼ਮੀਰ 'ਚ, ਉਹਦੇ 'ਚੋਂ 65 ਵਾਰ ਹੋ ਗਈ। 65 ਵਾਰ ਇਜ਼ ਦ ਹੋਲਟ ਆਫ ਦਿਸ ਇੰਡਸਟਰੀਲਾਈਜੇਸ਼ਨ। ਮੈਨੂੰ ਯਾਦ ਹੈ ਮੈਂ ਉਸ ਜੰਗ ਦੇ ਦੌਰਾਨ ਬੜਾ ਪੇਟਰੀਓਟਿਕ ਹੋਣਾ ਸਾਂ, ਨਾਰੇ ਸ਼ਾਰੇ ਮਾਰਨੇ ਹੁੰਦੇ ਸਾਂ, ਕਿਉਂਕਿ ਲਾਹੌਰ ਦੇ ਬਾਹਰ ਹੋ ਰਹੀ ਸੀ ਜੰਗ। ਬਟ ਜਿਸ ਦਿਨ ਜੰਗ ਬੰਦ ਹੋਈ, ਅਗਲੇ ਦਿਨ ਐਲਾਨ ਹੋ ਗਿਆ ਕਿ ਜੀ ਜਿਹੜਾ ਇਹਦਾ ਕੋਸਟ ਹੈ ਐਡਾ ਜ਼ਿਆਦਾ, ਉਹ ਹੁਣ ਟੈਕਸਿਸ 'ਚ ਔਰ ਪ੍ਰਾਈਸਿਸ ਉੱਤੇ ਜਾਣਗੀਆਂ। ਸੋ ਪਾਕਿਸਤਾਨ ਦਾ ਅੱਛਾ ਭਲਾ ਜਿਹੜਾ ਜਾ ਰਿਹਾ ਸੀ ਨਾ, ਈਵਨ ਇਨ ਅ ਕੈਪਟਲਿਸਟ ਡਾਇਰੈਕਸ਼ਨ। ਮਸਲਨ ਤੁਸੀਂ ਦੇਖੋ, ਪਾਕਿਸਤਾਨ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਸੀ ਵਰਲਡ ਬੈਂਕ ਦੇ ਪੇਪਰਸ 'ਚ, ਸਾਊਥ ਕੋਰੀਆ, ਸਿੰਗਾਪੁਰ, ਟਾਈਵਾਨ ਤੋਂ ਲੋਕ ਆਏ ਸਨ ਸਟੱਡੀ ਕਰਨ ਕਿ ਪਾਕਿਸਤਾਨ ਦਾ ਕਮਾਲ ਕੀ ਹੈ। ਹਲੇ ਉਹਨਾਂ ਨੇ ਸ਼ੁਰੂ ਨਹੀਂ ਸੀ ਕੀਤਾ, ਇਹਨਾਂ ਨੇ ਕਰ ਲਿਆ ਹੋਇਆ ਸੀ। ਅਤੇ ਜੇ ਕਸ਼ਮੀਰ ਵਾਲਾ ਪੰਗਾ ਨਾ ਲੈਂਦੇ ਤਾਂ ਪਾਕਿਸਤਾਨ ਜਿਸ ਤਰ੍ਹਾਂ ਬਾਕੀ ਹੋਇਆ, ਦੇ ਕੁਡ ਹੈਵ ਕੰਟੀਨਿਊਡ। ਮਗਰ ਪੋਸਟ ਕਲੋਨੀਅਲ ਕਿ ਇੰਡੀਆ ਨੂੰ ਇਹ ਜ਼ਿਹਨ 'ਚ ਹੈ ਕਿ ਹਿੰਦੂ ਜਿਹੜਾ ਉਹ ਲੜ ਨਹੀਂ ਸਕਦਾ, ਦਿਸ ਇਜ਼ ਦਾ ਓਨਲੀ ਆਈਡੀਆ। ਔਰ ਹਲੇ ਕਹਿੰਦੇ ਵੀ ਨੇ ਕਿ ਜਿਹੜੇ ਲੜੇ ਸਨ ਉਹ ਤਾਂ ਸਿੱਖ ਲੜੇ ਸਨ 65 ਵਾਰ 'ਚ, ਜਾਂ ਉੱਥੇ ਵੀ ਗੁਰਬਖਸ਼ ਸਿੰਘ ਵਾਜ ਦਾ ਜਨਰਲ ਜਿਹੜਾ ਕਿ ਕਸ਼ਮੀਰੀ 'ਚ ਉਹਨੇ ਫਿਰ ਇਹਨਾਂ ਨੂੰ ਨੱਥ ਪਾਈ ਹੈ। ਸੋ ਦੇ ਡੋਂਟ ਐਕਸੈਪਟ ਕਿ ਇੰਡੀਆ ਵੱਡਾ ਆਉਂਦੇ ਹੋਏ ਵੇ, ਔਰ ਇੱਕ ਸਾਈਕੋਲੋਜੀਕਲ ਹੈ ਨਾ, ਜਿਸ ਤਰ੍ਹਾਂ ਅੰਗਰੇਜ਼ ਨੇ ਕਦੀ ਐਕਸੈਪਟ ਨਹੀਂ ਕੀਤਾ ਕਿ ਅੰਪਾਇਰ ਖਤਮ ਹੋ ਜਾਏਗੀ, ਮੁਸਲਮਾਨ ਜਿਹੜੀ ਅਪਰ ਕਲਾਸਿਸ ਨੇ ਉਹਨਾਂ ਨੇ ਕਦੀ ਇਹ ਨਹੀਂ ਸੋਚਿਆ ਕਿ ਇੰਡੀਆ ਵੀ ਸਾਡੇ 'ਤੇ ਕਦੀ ਹਾਵੀ ਹੋ ਜਾਏਗਾ। ਵੀ ਆਰ ਹਿਸਟੋਰਿਕਲੀ ਬਾਊਂਡ ਟੂ ਬੀ ਸੁਪੀਰੀਅਰ, ਜਿਸ ਤਰ੍ਹਾਂ ਖਾਲਸਾ ਦੇ ਵਿੱਚ ਹੈ ਨਾ, ਰਾਜ ਕਰੇਗਾ ਖਾਲਸਾ, ਮੁਸਲਮਾਨਾਂ ਦਾ ਹੈ ਕਿ ਸਾਰੀ ਦੁਨੀਆਂ 'ਚ ਅਸੀਂ ਰਾਜ ਕਰਾਂਗੇ। ਸੋ ਇਹ ਸਾਈਕੋਲੋਜੀਕਲ ਪ੍ਰੋਬਲਮਸ। ਸੋ ਮਿਲੀਟਰੀਜ਼ਮ ਹੈਜ਼ ਆਲਵੇਜ਼ ਬੀਨ ਪਾਪੂਲਰ ਇਨ ਪਾਕਿਸਤਾਨ। ਕੋਈ ਹਕੂਮਤ ਐਸੀ ਨਹੀਂ, ਮਸਲਨ ਜਦੋਂ ਭੁੱਟੋ ਸਾਹਿਬ ਆਏ ਨੇ ਅਯੂਬ ਖਾਨ ਦੇ ਬਾਅਦ, ਉਹਨਾਂ ਦੀ ਆਈ ਹੈ ਨਾ ਹਕੂਮਤ, ਵਿੱਚੋਂ ਯਾਹੀਆ ਖਾਨ ਦੀ ਆਈ ਸੀ, ਈਸਟ ਪਾਕਿਸਤਾਨ ਟੁੱਟ ਗਿਆ ਈਸਟ, ਹਾਂ ਉਹਦੇ ਵਿੱਚ ਤੁਸੀਂ ਸਵਾਲ ਕਰੋ ਕਿ ਤਾਂ ਜਵਾਬ ਦੇ ਦਿਆਂਗਾ। ਬਟ ਉਹਦੇ ਬਾਅਦ ਭੁੱਟੋ ਸਾਹਿਬ ਆ ਗਏ,
ਉਹਨਾਂ ਨੇ ਵੀ ਐਂਟੀ ਇੰਡੀਆ ਬੁਨਿਆਦ 'ਤੇ ਪੰਜਾਬ ਵਿੱਚ ਵੋਟ ਲਏ ਸਨ ਕਿ ਵੀ ਵਿਲ ਸਟੈਂਡ ਅਪ ਟੂ ਇੰਡੀਆ, ਕਿਉਂਕਿ ਪੰਜਾਬ ਵਿੱਚ ਐਂਟੀ ਇੰਡੀਆ ਹੋਣਾ ਬਿਕੋਜ਼ ਆਫ 47 ਦੇ ਜਿਹੜੇ ਰਾਈਟਸ ਹੋਏ ਨੇ ਉਹ ਸਮਝ ਵੀ ਆਉਂਦੀ ਹੈ ਕਿ ਉਸ ਤੋਂ ਡਰ ਲੱਗਦਾ ਕਿ ਇਹ ਦੁਬਾਰਾ ਨਾ ਆ ਜਾਣ। ਸੋ ਮਿਲੀਟਰੀਜ਼ਮ ਹੈਜ਼ ਆਲਵੇਜ਼ ਹੈਡ ਐਨ ਈਜ਼ੀ ਕੰਸਟੀਟੂਐਂਸੀ ਇਨ ਪਾਕਿਸਤਾਨ। ਸੋ ਪਾਕਿਸਤਾਨ ਇਜ਼ ਅ ਪੋਸਟ ਕੋਲੋਨੀਅਲ ਸਟੇਟ ਜਿਹਦੇ ਵਿੱਚ ਸਿਵਿਲੀਅਨ ਔਰ ਮਿਲਟਰੀ ਦਾ ਇੱਕੋ ਹੀ ਜਿੰਨਾ ਹੱਥ ਹੈ, ਇੱਕੇ ਜਿੰਨਾ ਪੋਰਸ਼ਨ ਹੈ ਉਹ। ਠੀਕ ਹੈ, ਜਦੋਂ ਫਿਰ ਦੌਰ ਆਇਆ ਬੇਨਜ਼ੀਰ ਦਾ, ਉਹਨੇ ਕੋਈ ਕੋਸ਼ਿਸ਼ ਕੀਤੀ ਇੰਡੀਆ ਦੇ ਨਾਲ ਥੋੜ੍ਹਾ ਬਹੁਤਾ, ਉਹ ਵਿਚਾਰੀ ਨੂੰ ਕੱਢਤਾ ਗਿਆ। ਨਵਾਜ਼ ਸ਼ਰੀਫ ਸਾਹਿਬ ਉਸ ਤੋਂ ਪਹਿਲੇ ਅਤੇ ਜ਼ਿਆਉਲ ਹੱਕ ਦੀ ਪੈਦਾਵਾਰ ਸਨ, ਬਾਅਦ ਵਿੱਚ ਉਹ ਵੀ ਜ਼ਰਾ ਪ੍ਰੋ ਇੰਡੀਆ ਹੋ ਗਏ ਕਿਉਂਕਿ ਬਿਜ਼ਨਸਮੈਨ ਨੇ, ਉਹਨਾਂ ਦੀ ਵੀ ਛੁੱਟੀ ਹੋ ਗਈ। ਸੋ ਇਹ ਜੇ ਬੈਕਗ੍ਰਾਊਂਡ। ਅੱਛਾ, ਅਤੇ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ, ਹਾਂਜੀ ਤੁਸੀਂ ਕਿਹਾ ਵੀ ਅਜੂਬ ਸਾਹਿਬ ਦੇ ਵੇਲੇ, ਹਾਂਜੀ ਉਹ ਵਿੱਚ ਇੰਡਸਟਰੀਅਲ ਗਰੋਥ ਹੋਈ ਆ। ਸੋ ਉਸ ਵੇਲੇ ਜਿਹੜੀ ਇੰਡਸਟਰੀਅਲ ਗਰੋਥ ਹੋ ਰਹੀ ਸੀ ਜੀ, ਉਹਨੂੰ ਜਿਹੜਾ ਉਹਨੂੰ ਮੈਨੇਜ ਕਰਨ ਦੇ ਲਈ ਕੌਣ ਮੈਨੇਜ ਕਰ ਰਿਹਾ ਸੀ? ਕੀ ਮਿਲਟਰੀ ਮੈਨੇਜ ਕਰ ਰਹੀ ਸੀ ਜਾਂ ਜਿਹੜੇ ਉਹਨਾਂ ਨੇ ਇੰਡਸਟਰੀ ਲਾਈ ਪਰ ਉਹਨਾਂ ਨੂੰ ਸਿਵਲ ਦੇ ਜਿਹੜੇ ਲੋਕ ਸੀ ਐਡਮਿਨਿਸਟ੍ਰੇਟਰ? ਹਾਂ, ਵੈਰੀ ਗੁੱਡ, ਵੈਰੀ ਇੰਟਰਸਟਿੰਗ। ਇਹ ਮਹਿਲ ਦੁਨੀਆ 'ਚ ਕਦਰੀ ਨਹੀਂ ਹੋਇਆ ਕਿ ਵਰਲਡ ਬੈਂਕ ਨੇ ਫੰਡਿੰਗ ਕੀਤੀ, ਪਾਕਿਸਤਾਨ ਵਿੱਚ ਬਣੀ ਪਾਕਿਸਤਾਨ ਇੰਡਸਟਰੀਅਲ ਕਾਰਪੋਰੇਸ਼ਨ। ਪਾਕਿਸਤਾਨ ਇੰਡਸਟਰੀਅਲ ਕਾਰਪੋਰੇਸ਼ਨ ਵਾਜ਼ ਪਾਰਟ ਆਫ ਦ ਸਟੇਟ, ਠੀਕ ਹੈ। ਉਹਨਾਂ ਨੇ ਇੰਡਸਟਰੀ ਲਾਈ, ਇਨਵੈਸਟਮੈਂਟ ਕੀਤੀ, ਜਦ ਇੰਡਸਟਰੀ ਫੰਕਸ਼ਨ ਹੋਣੀ ਸ਼ੁਰੂ ਕਰਤੀ ਤਾਂ ਪ੍ਰਾਈਵੇਟ ਹੈਂਡਸ ਵਿੱਚ ਵੇਚਤਾ। ਸੋ ਦ ਸਟੇਟ ਕ੍ਰੀਏਟਸ ਪ੍ਰਾਈਵੇਟ ਕੈਪੀਟਲ ਐਂਡ ਸੈਲਸ ਇਟ ਟੂ ਦੇਅਰ ਦਾਊਦ ਔਰ ਇਹ ਜਿਹੜੇ ਬਾਕੀ ਸਨ, ਇਹਨਾਂ ਦੇ ਕੋਲ ਆਪਣੀ ਫੰਡਿੰਗ ਕੋਈ ਨਹੀਂ ਸੀ, ਲਿਹਾਜ਼ਾ ਸਟੇਟ ਨੇ ਇੰਡਸਟਰੀਲਾਈਜੇਸ਼ਨ ਨੂੰ ਫੰਡ ਕੀਤਾ ਮਗਰ ਉਹਨੂੰ ਪ੍ਰਾਈਵੇਟਾਈਜ਼ ਕਰਤਾ, ਸਟੇਟ ਸੈਕਟਰ ਵਿੱਚ ਰੱਖਿਆ। ਉਦੋਂ ਤੱਕ ਰੱਖਿਆ ਜਦੋਂ ਤੱਕ ਕੋਸਟ ਕਰ ਰਹੀ ਸੀ, ਜਦੋਂ ਪ੍ਰੋਫਿਟ ਆਉਣੇ ਸ਼ੁਰੂ ਹੋਏ, ਬਿਕੋਜ਼ ਵਰਲਡ ਬੈਂਕ ਦੀ ਤਾਂ ਪੋਲਿਸੀ ਐਵੇਂ ਨਾ ਕਿ ਇਟ ਹੈਜ਼ ਟੂ ਬੀ ਪ੍ਰਾਈਵੇਟ ਐਂਟਰਪ੍ਰਾਈਜ਼, ਬਟ ਇਫ ਯੂ ਡੋਂਟ ਹੈਵ ਦ ਮੀਨਸ ਟੂ ਡੂ ਦੈਟ ਵੀ ਫੰਡ ਯੂ ਟੂ ਕ੍ਰੀਏਟ ਇਟ। ਜਿਸ ਤਰ੍ਹਾਂ ਉਹਨਾਂ ਚਾਈਨਾ ਫਿਰ ਬਾਅਦ ਵਿੱਚ ਕੀਤਾ, ਚਾਈਨਾ ਦੀ ਪੂਰੀ ਕਮਿਊਨਿਜ਼ਮ ਦਾ ਸਤਿਆਨਾਸ ਬਾਹਰੋਂ ਪੈਸਾ ਆਇਆ ਨਾ ਥਰੂ ਡਿਫਰੈਂਟ ਸੋਰਸਿਸ, ਉਹ ਤਰੀਕਾ ਹੀ ਹੈ ਵੇ ਤੁਸੀਂ ਇੱਕ ਮੁਲਕ 'ਚ ਉਹਨਾਂ ਦੀ ਇੰਡਸਟਰੀਲਾਈਜੇਸ਼ਨ 'ਚ ਹਿੱਸਾ ਲਓ, ਉਹਨਾਂ ਦੀ ਵੈਲਥ ਵਧਾਓ ਅਤੇ ਉਹਨਾਂ ਦੀ ਪੂਰੀ ਆਈਡੀਓਲੋਜੀ ਬਦਲ ਦਿਓ। ਸੋ ਇਸ ਤਰ੍ਹਾਂ ਹੋਇਆ। ਅਤੇ ਬਰੀਫਲੀ ਜਿਹੜੀ ਜਦੋਂ 1971 ਦੇ ਵਿੱਚ ਈਸਟ ਪਾਕਿਸਤਾਨ ਬ੍ਰੇਕ ਹੋ ਕੇ ਬੰਗਲਾਦੇਸ਼ ਬਣਿਆ, ਉਹ ਜਿਹੜਾ ਸਾਰਾ ਪ੍ਰੋਸੈਸ ਸੀ, ਉਹਨੇ ਜਿਹੜੀ ਗੈਰਿਸਨ ਸਟੇਟ ਦੇ ਵਿੱਚ ਇਹਨੂੰ ਬਣਾਉਣ ਦੇ ਵਿੱਚ ਕਿਸ ਕਿਸਮ ਦਾ ਬਹੁਤ ਕੀਤਾ ਉਹ ਦੇਖੋ ਨਾ ਜੀ, ਕਿ ਪਾਕਿਸਤਾਨ 'ਚ ਮੈਂ ਤੁਹਾਨੂੰ ਦੱਸਿਆ ਕੋਈ ਇਲੈਕਸ਼ਨ ਹੀ ਨਹੀਂ ਹੋਇਆ, ਨੋ ਇਲੈਕਸ਼ਨਸ, ਪ੍ਰੋਵਿੰਸ਼ਲ ਛੋਟੇ ਮੋਟੇ ਇਲੈਕਸ਼ਨ ਹੋਏ ਸਨ। ਇੱਕ 54 ਵਿੱਚ ਹੋਇਆ ਸੀ ਈਸਟ ਪਾਕਿਸਤਾਨ ਵਿੱਚ, ਜਿਹਦੇ ਵਿੱਚ ਉਹੀ ਹੋਇਆ ਜਿਹੜਾ ਬਾਅਦ ਵਿੱਚ 71 'ਚ ਹੋਇਆ, ਕਿ ਜਿਹੜੀ ਉਹਨਾਂ ਦੀ ਅਵਾਮੀ ਲੀਗ ਸੀ ਆ ਜਿਹੜੀ ਉਹ, ਹਾਂ ਇਟ ਵਨ ਆਲ ਦ ਸੀਟਸ ਐਕਸੈਪਟ 10, ਮੁਸਲਿਮ ਲੀਗ ਦੀ ਛੁੱਟੀ ਹੋ ਗਈ ਸੀ 54 ਵਿੱਚ। ਇਹਨਾਂ ਨੇ ਉੱਥੇ ਉਹ ਕੀ ਕਹਿੰਦੇ ਨੇ ਗਵਰਨਰ ਰੂਲ ਬਣਾ ਦਿੱਤਾ, ਯਾਨੀ ਇਲੈਕਟਿਡ ਗਵਰਨਮੈਂਟ ਨੂੰ ਡਿਸਮਿਸ ਕਰਤਾ ਇਹ ਕਹਿ ਕੇ ਕਿ ਇਹ ਫੋਰਨ ਏਜੰਟ ਹੈਗੇ ਨੇ ਔਰ ਕਮਿਊਨਿਜ਼ਮ ਦਾ ਕੋਈ ਮਸਲਾ ਖੜਾ ਹੋ ਰਿਹਾ। ਸੋ ਇੱਕ ਇਲੈਕਟਿਡ ਗਵਰਨਮੈਂਟ ਵਾਜ਼ ਡਿਸਮਿਸਡ ਐਂਡ ਦੈਟ ਵਾਜ਼ ਦ ਓਨਲੀ ਇਲੈਕਸ਼ਨ ਜਿਹੜਾ ਕਿ ਪਾਪੂਲਰ ਮੈਂਡੇਟ ਨਾਲ ਇੱਕ ਹਕੂਮਤ ਆਈ ਸੀ, ਉਹ ਇਹਨਾਂ ਨੇ ਛੁੱਟੀ ਕਰਾ ਦਿੱਤੀ ਹੋਈ। ਓਕੇ, ਉਹਦੇ ਬਾਅਦ ਪਹਿਲਾ ਇਲੈਕਸ਼ਨ ਪਾਕਿਸਤਾਨ ਵਿੱਚ ਸਰ ਜਿਹੜਾ ਫ੍ਰੀ ਹੋਇਆ ਡਿਸੰਬਰ 1970 'ਚ ਹੋਇਆ, ਦੈਟਸ ਦ ਫਸਟ ਇਲੈਕਸ਼ਨ। ਉਹ ਵੈਸੇ ਮਿਲਟਰੀ ਨੇ ਕਰਾਇਆ, ਜਨਰਲ ਯਾਹਿਆ ਖਾਨ ਨੇ, ਕਿਉਂਕਿ ਅਯੂਬ ਖਾਨ ਨੂੰ ਪਾਪੂਲਰ ਰੌਲਾ ਪਾਉਣ ਔਰ ਰੌਲਾ ਅਯੂਬ ਖਾਨ ਦੇ ਖਿਲਾਫ ਕੀ ਪਿਆ, ਇੱਕ ਤਾਂ ਇਕੋਨਮੀ ਡਾਊਨ ਜਾ ਰਹੀ ਸੀ, ਦੂਸਰਾ ਕਿ ਕਸ਼ਮੀਰ ਦੀ ਜੰਗ ਸ਼ੁਰੂ ਕਰਕੇ ਕਸ਼ਮੀਰ ਜਿੱਤਿਆ ਕਿਉਂ ਨਹੀਂ। ਉਹ ਭੁੱਟੋ ਸਾਹਿਬ ਨੇ ਕਿਹਾ ਕਿ ਮੈਂ ਬਤਾਊਂਗਾ ਕਿ ਇਹਨੇ ਕੀ ਕੀਤਾ ਉੱਥੇ ਜਾ ਕੇ। ਹੀ ਕੈਸਟ ਔਨ ਦਿਸ ਕਿ ਮੈਂ ਪੇਟਰੀਓਟ ਹਾਂ, ਅਯੂਬ ਖਾਨ ਜਿਹੜਾ ਹੈ ਹੀ ਹੈਸ ਕੇਵਡ ਇਨ ਟੂ ਪ੍ਰੈਸ਼ਰ, ਮੈਂ ਤੁਹਾਡੀ ਆ ਮੈਂ ਤੁਹਾਡਾ ਲੀਡਰ ਹਾਂ। ਖੈਰ 1970 ਦਾ ਇਲੈਕਸ਼ਨ ਹੋਇਆ ਅਤੇ ਉਹਦੇ ਵਿੱਚ ਵੈਰੀ ਇੰਟਰਸਟਿੰਗ, ਈਸਟ ਪਾਕਿਸਤਾਨ ਬੜੇ ਦੇਰ ਤੋਂ ਤੰਗ ਸੀ। ਉਹ ਕਹਿੰਦੇ ਸਨ ਜੂਟ ਇਜ਼ ਦ ਮੇਨ ਸੋਰਸ ਆਫ ਇਨਕਮ, ਮਗਰ ਇਹ ਸਾਰਾ ਜਿਹੜਾ ਤੁਹਾਡਾ ਇੰਡਸਟਰੀਲਾਈਜੇਸ਼ਨ ਹੋ ਰਿਹਾ ਹੈ ਔਰ ਸੋਨੇ ਰੋਡ ਬਣ ਰਹੇ ਨੇ ਔਰ ਇਸਲਾਮਾਬਾਦ ਬਣ ਰਿਹਾ ਆਊਟ ਆਫ ਨੋਵੇਅਰ, ਇਹ ਸਾਡੀ ਗੇਨਡ ਵੈਲਥ ਤੋਂ ਬਣ ਰਿਹਾ, ਸਾਡੇ ਕੁਛ ਨਹੀਂ ਹੁੰਦਾ ਇੱਥੇ। ਸੋ ਵੀ ਆਰ ਨਿਗਲੈਕਟਿਡ, ਵੀ ਪ੍ਰੋਡਿਊਸ ਦ ਵੈਲਥ
ਐਂਡ ਵੈਸਟ ਪਾਕਿਸਤਾਨ ਬੈਨੀਫਿਟਸ ਆਊਟ ਆਫ ਇਟ। ਸੋ ਇਹ ਰਿਜੈਂਟਮੈਂਟ ਬੜੀ ਦੇਰ ਦੀ ਸੀ। ਤੁਸੀਂ ਇਹ ਵੀ ਦੇਖੋ, ਇੱਕ ਉਹਨਾਂ ਦਾ ਉਹ ਹੋਇਆ ਗਵਰਨਰ ਜਨਰਲ ਖਵਾਜਾ ਨਾਜ਼ਮੁਦੀਨ, ਹੀ ਵਾਜ਼ ਐਕਚੁਲੀ, ਨਾ ਉਹਦੇ ਕੋਲ ਕੋਈ ਪਾਵਰ ਸੀ ਨਾ ਕੁਛ ਸੀ, ਸਾਰੇ ਬਿਊਰੋਕਰੈਟਸ ਪੰਜਾਬੀ ਔਰ ਉਰਦੂ ਸਪੀਕਿੰਗ ਰਨ ਕਰਦੇ ਸਨ। ਪਹਿਲੀ ਕੈਬਨਿਟ ਜਿਹੜੀ ਬਣੀ ਹੈ ਪਾਕਿਸਤਾਨ ਦੀ ਜਿਨ੍ਹਾਂ ਸਾਹਿਬ ਦੇ ਦੌਰ 'ਚ, ਇਨ ਅ ਕੈਬਨਿਟ ਆਫ 12 ਪੀਪਲ ਓਨਲੀ ਵਨ ਬੰਗਾਲੀ ਵਾਜ਼ ਦੇਅਰ, ਵੇਅਰ ਐਜ਼ ਬੰਗਾਲੀ ਪਾਪੂਲੇਸ਼ਨ ਆਫ ਪਾਕਿਸਤਾਨ ਵਾਜ਼ 55%। ਉਹਦੇ ਵਿੱਚ ਉਰਦੂ ਸਪੀਕਿੰਗ ਸਨ ਅਤੇ ਪੰਜਾਬੀ ਸਨ। ਸੋ ਤੁਸੀਂ ਅੰਦਾਜ਼ਾ ਲਾ ਲਓ ਕਿ ਈਸਟ ਪਾਕਿਸਤਾਨ ਇਜ਼ ਰਿਜੈਂਟਮੈਂਟ ਬਹੁਤ ਸੀ ਕਿ ਵੀ ਆਰ ਟ੍ਰੀਟਡ ਮਿਸਟ੍ਰੀਟਡ ਕਹਿ ਲਓ ਤੁਸੀਂ। 1970 ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ ਉਹ ਉਹਨਾਂ ਨੇ 6 ਪੁਆਇੰਟਸ 'ਤੇ ਕਰਾਇਆ। 6 ਪੁਆਇੰਟਸ 'ਚ ਹੈ ਸੀ ਤਕਰੀਬਨ ਕਿ ਜੇ ਉਹ ਉਸ 'ਤੇ ਹਕੂਮਤ ਬਣਦੀ ਤਾਂ ਪਾਕਿਸਤਾਨ ਵੁੱਡ ਬੀ ਅ ਕੌਨਫੈਡਰੇਸ਼ਨ, ਕਿਉਂਕਿ ਉਹਦੇ ਸੀ ਕਿ 2 ਕਰੰਸੀਆਂ ਹੋਣਗੀਆਂ, ਹਾਂਜੀ, ਔਰ ਅਸੀਂ ਆਪਣੀ ਮਲੇਸ਼ੀਆ ਮੇਨਟੇਨ ਕਰਾਂਗੇ ਫੋਰ ਆਵਰ ਡਿਫੈਂਸ। ਉਹਦੀ ਵਜ੍ਹਾ ਵੀ ਸੀ 65 ਵਾਰ ਇਹ ਜਦੋਂ ਕਿ ਲਾਹੌਰ ਦੇ ਇਰਦ ਗਿਰਦ ਵਾਰ ਹੋ ਰਹੀ ਸੀ, ਇਫ ਇੰਡੀਆ ਵਾਂਟਿਡ ਦੇ ਜਸਟ ਹੈਡ ਟੂ ਟਰਨ ਰਾਊਂਡ ਐਂਡ ਵਾਕ ਇਨ ਟੂ ਈਸਟ ਪਾਕਿਸਤਾਨ। ਉੱਥੇ ਸਾਡਾ ਇੱਕ ਬ੍ਰਿਗੇਡ ਸੀ, ਕਿਉਂਕਿ ਅਸੀਂ ਕਦੀ ਉਹਨਾਂ ਨੂੰ ਪਾਕਿਸਤਾਨ ਦਾ ਹਿੱਸਾ ਨਹੀਂ ਨਾ ਬਣਿਆ। ਆਵਰ ਡਿਫੈਂਸ ਹੈਜ਼ ਆਲਵੇਜ਼ ਬੀਨ ਵੈਸਟ ਪਾਕਿਸਤਾਨ। ਅਤੇ ਉਹਨਾਂ ਕੋਲ ਸੀ ਕਿ ਯਾਰ ਇਹ 65 ਕਰਟਸੀ ਇੰਡੀਆ ਕਿ ਉਹ ਨਹੀਂ ਆਏ। ਸੋ ਨਾ ਉਹਨਾਂ ਨੇ ਕਿਹਾ ਅਸੀਂ ਆਪਣੀ ਆਰਮੀ ਜਾਂ ਕਿਹਾ ਮਲੇਸ਼ੀਆ ਅਸੀਂ ਮਾਰ ਆਪਣੀ ਰੱਖਾਂਗੇ, 2 ਕਰੰਸੀਆਂ ਹੋਣਗੀਆਂ ਔਰ ਫਲਾਈਟ ਆਫ ਕੈਪੀਟਲ 0, ਜੋ ਇੱਥੇ ਗੇਨ ਕਰੋਗੇ ਉਹ ਇੱਥੇ ਇਨਵੈਸਟ ਹੋਏਗਾ। ਨਾ ਇਹੋ ਜਿਹੀ ਹਾਲਾਤ 'ਚ ਹੂ ਇਜ਼ ਦਾ ਲੂਜ਼ਰ? ਦ ਪੀਪਲ ਇਨ ਵੈਸਟ ਪਾਕਿਸਤਾਨ ਜਿਹੜੀ ਪਾਵਰ ਲੀਡ ਦਾ ਹਿੱਸਾ ਨੇ। ਤੁਸੀਂ ਦੇਖੋ ਜਿਹੜੀ ਜੂਡ ਫੈਕਟਰੀਜ਼ ਵੀ ਸਨ ਉੱਥੇ, ਉਹ ਇਸਫਹਾਨੀਜ਼ ਔਰ ਇਹਨਾਂ ਦੀ ਕਿਸੇ ਬੰਗਾਲੀ ਦੀ ਕੋਈ ਓਨਰਸ਼ਿਪ ਨਹੀਂ ਸੀ। ਇਹ ਉਹ ਇਲੀਟ ਹੈਗੀ ਹੈ ਮੁਸਲਮਾਨਾਂ ਦੀ, ਪਰਸ਼ੀਅਨ ਔਰਿਜਨ, ਜਿਹੜੀ ਕਿ ਕਲਕੱਤਾ 'ਚ ਰਹਿੰਦੀ ਸੀ, ਨਾ ਬੰਗਾਲੀ ਬੋਲਦੀ ਸੀ ਜਾਂ ਉਰਦੂ ਬੋਲਦੇ ਸਨ ਜਾਂ ਪਰਸ਼ੀਅਨ ਬੋਲਦੇ ਸਨ। ਸੋ ਉਹ ਜਿਹੜੀ ਇਨਵੈਸਟਮੈਂਟ ਵੀ ਸੀ ਨਾ, ਦੇਰ ਵਾਜ਼ ਨੋ ਈਸਟ ਪਾਕਿਸਤਾਨ ਸ਼ੇਅਰ ਇਨ ਦੈਟ, ਮਜੋਰਿਟੀ ਉਹ ਸੀ, ਹਕੂਮਤ 'ਚ ਉਹਨਾਂ ਦੀ ਰੈਪ੍ਰਜੈਂਟੇਸ਼ਨ ਕੋਈ ਨਹੀਂ ਸੀ। ਸੋ ਆਲ ਦੈਟ ਹੈਡ ਕ੍ਰੀਏਟਿਡ ਦ 6 ਪੁਆਇੰਟਸ। ਮਿਲਟਰੀ ਨੇ, ਮੇਰਾ ਅੰਦਾਜ਼ਾ, ਮੈਂ ਕਿਤਾਬ ਵਿੱਚ ਆਰਗਿਊ ਕੀਤਾ, ਉਹਨਾਂ ਨੇ ਸੋਚਿਆ ਹੋਣਾ ਕਿ ਇੱਧਰ ਭੁੱਟੋ ਸਾਹਿਬ ਨਾਰੇ ਲਾ ਕੇ ਆ ਰਹੇ ਨੇ ਔਰ ਸ਼ਾਇਦ ਕਾਫੀ ਸੀਟਾਂ ਲੈ ਜਾਣ, ਔਰ ਇੱਧਰੋਂ ਅਵਾਮੀ ਲੀਗ 6 ਪੁਆਇੰਟਸ 'ਤੇ ਖਾਸੀ ਸੀਟਸ ਲੈ ਜਾਏਗੀ। ਮਗਰ ਉਹਨਾਂ ਦਾ ਇਹ ਖਿਆਲ ਨਹੀਂ ਸੀ ਕਿ ਉਹ ਇੰਨੀ ਜ਼ਿਆਦਾ ਸੀਟਸ ਲੈ ਜਾਏਗੀ ਕਿ ਓਨਲੀ ਅਵਾਮੀ ਲੀਗ ਕੈਨ ਫੋਰਮ ਦ ਗਵਰਨਮੈਂਟ। ਸੋ ਆਊਟ ਆਫ, ਦੇਖੋ ਹਾਊਸ ਸੀ 300 ਦਾ, 300 ਦੇ ਵਿੱਚੋਂ ਈਸਟ ਪਾਕਿਸਤਾਨ ਬਿਕੋਜ਼ ਆਫ ਇਟਸ 55% ਪਾਪੂਲੇਸ਼ਨ ਹੈਡ 162 ਸੀਟਸ, ਦੇ ਗੋਟ 160 ਸੀਟਸ। ਨਾਓ ਦੇ ਵਾਂਟਿਡ ਟੂ ਫੋਰਮ ਦ ਗਵਰਨਮੈਂਟ ਅਵਾਮੀ ਲੀਗ ਦੀ, ਸਿਰਫ ਮਿਲਟਰੀ ਨਾਲ ਮਿਲ ਕੇ ਯੂ ਭੁੱਟੋ ਸਾਹਿਬ ਨੇ ਕਿਹਾ ਕਿ ਨਹੀਂ, ਇਹਦੇ ਵਿੱਚ ਦੋਨੋਂ ਹੋਣਗੇ, ਅਸੀਂ ਮੈਂਡੇਟ ਵੈਸਟ ਪਾਕਿਸਤਾਨ ਤੋਂ ਲਿਆ ਔਰ ਤੁਸੀਂ ਉਧਰੋਂ ਲਿਆ, ਅਤੇ ਵੀ ਵਿਲ ਫੋਰਮ ਦ ਗਵਰਨਮੈਂਟ, ਸਾਨੂੰ ਪੂਰਾ ਸ਼ੇਅਰ ਦਿਓ। ਉੱਥੇ ਪੈ ਗਿਆ ਰੌਲਾ, ਐਂਡ ਅਵਾਮੀ ਲੀਗ ਦੇ ਫਿਰ ਲੋਕਾਂ ਨੇ ਜਿਹੜੇ ਵੈਸਟ ਪਾਕਿਸਤਾਨੀ ਉੱਥੇ ਸਨ, ਪਹਿਲੇ ਉਹਨਾਂ ਨੇ ਅਟੈਕ ਸ਼ੁਰੂ ਕੀਤਾ। ਆਰਮੀ ਉੱਥੇ ਪਹੁੰਚ ਚੁੱਕੀ ਹੋਈ ਸੀ, ਵੈਸਟ ਪਾਕਿਸਤਾਨੀ ਔਰਤਾਂ ਨੂੰ ਵੀ ਰੇਪ ਕੀਤਾ, ਮਤਲਬ ਸੱਚੀ ਗੱਲ ਕਰਨੀ ਚਾਹੀਦੀ, ਆਲ ਦੋਜ਼ ਡਿਟੇਲਸ ਆ ਦੇਅਰ। ਮਗਰ ਉਹਦੇ ਬਾਅਦ ਕ੍ਰੈਕਡਾਊਨ ਫਿਰ ਹੋਇਆ ਆਰਮੀ ਦਾ 25 ਮਾਰਚ 1971 ਨੂੰ। ਉਹ ਜਦੋਂ ਹੋਇਆ ਤਾਂ ਲੋਕ ਕਹਿੰਦੇ ਨੇ 10 ਮਿਲੀਅਨ ਬੰਗਾਲੀਜ਼ ਸੌਟ ਰਿਫਿਊਜ ਇਨ ਇੰਡੀਆ, ਕਲਕੱਤਾ ਤੋਂ ਉਹ ਮੁਕਤੀ ਬਹੀਨੀ ਬਣੀ। ਜ਼ਾਹਿਰ ਹੈ ਉਹਦੇ 'ਚ ਇੰਡੀਅਨ ਆਰਮੀ ਦਾ ਇਨਵੋਲਵਮੈਂਟ ਟੋਟਲ ਸੀ। ਉਹਨਾਂ ਨੂੰ ਚਾਂਸ ਮਿਲ ਗਿਆ ਕਿ ਹੁਣ ਬੰਗਾਲੀ ਪਾਕਿਸਤਾਨ ਦੇ ਨਾਲ ਨਹੀਂ, 60-65 ਵਾਰ ਜੇ ਉਹ ਚਾਹੁੰਦੇ, ਦੇ ਕੁਡ ਓਨਲੀ ਕਮ ਇਨ, ਦੇ ਵਾਜ਼ ਨੋ ਆਰਮੀ, ਬਟ ਦ ਪੀਪਲ ਵਰ ਨੋਟ ਵਿਥ ਇੰਡੀਆ। ਬਟ ਨਾਓ ਦ ਪੀਪਲ ਵਰ ਨੋਟ ਵਿਥ ਇੰਡੀਆ, ਵਿਦ ਪਾਕਿਸਤਾਨ, ਪਾਕਿਸਤਾਨ, ਆਈ ਐਮ ਸੋਰੀ, ਵਰ ਨੋਟ ਵਿਦ ਪਾਕਿਸਤਾਨ, ਐਂਡ ਦ ਪਾਕਿਸਤਾਨ ਆਰਮੀ ਹੈਡ ਗੋਨ ਐਂਡ ਡਿਡ ਦਿਸ ਕਰੈਕਡਾਊਨ। ਉਹ ਜਿਹੜੀ ਰਜਿਸਟੈਂਸ ਬਣੀ ਉਹ ਫਿਰ ਐਡੀ ਪਾਵਰਫੁਲ ਹੋ ਗਈ ਕਿ ਉਹ ਆਉਂਦੇ ਸਨ ਗੁਰੀਲਾਸ, ਬੰਬ ਚਲਾ ਕੇ ਚਲੇ ਜਾਣਾ, ਇੱਧਰ ਮਾਰਦੇ ਨੇ ਲੋਕ, ਇਹ ਕਰਦੇ ਨੇ। ਅਲਟੀਮੇਟਲੀ ਉਹ ਇਸ ਹੱਦ ਤੱਕ ਹੋ ਗਈ ਕਿ ਮਿਲਟਰੀ ਇੰਟਰਵੈਂਸ਼ਨ ਇੰਡੀਆ ਦੀ ਹੋਈ। ਜਦ ਇੰਡੀਆ ਦੀ ਇੰਟਰਵੈਂਸ਼ਨ ਹੋਈ ਤਾਂ ਫਿਰ ਪਾਕਿਸਤਾਨ ਨੇ ਵੈਸਟ ਪੰਜਾਬ ਦਾ ਬਾਰਡਰ ਖੋਲ੍ਹਤਾ, ਬਟ ਵਿਦਇਨ ਡੇਜ਼ ਉਹ ਜੰਗ ਹਾਰ ਗਏ, ਕਿਉਂਕਿ
ਚਾਂਸ ਹੀ ਕੋਈ ਨਹੀਂ ਸੀ ਤੁਹਾਡੀ, ਇੱਧਰ ਆਰਮੀ ਫਸੀ ਹੋਈ ਸੀ, ਉੱਧਰ ਦੀ ਆਰਮੀ ਕੀ ਲੜ ਸਕਦੀ ਹੈ ਜਦਕਿ। ਅੱਛਾ ਇੱਕ ਹੋਰ ਗੱਲ ਸੀ, ਸਾਡੇ ਕਈ ਪਾਇਲਟ ਜਿਹੜੇ ਸਨ ਬੰਗਾਲੀ ਸਨ, ਸੋ ਨਾ ਉਹ ਮਾਈ ਆਈ ਰਿਮੈਂਬਰ 71 ਇੱਚ ਇੰਡੀਅਨ ਉਹ ਆਉਂਦਾ ਸੀ ਜੈੱਟ ਲਾਹੌਰ 'ਤੇ ਸਰਕਲ ਕਰਦੇ ਕਰਦੇ ਚੂਜ਼ ਕਰਦਾ ਸੀ ਆਪਣਾ ਟਾਰਗੇਟ ਔਰ ਬੰਬ ਮਾਰਦਾ ਸੀ, ਸਾਡੇ ਏਅਰਫੋਰਸ ਉਹਨੂੰ ਕਨਫਰੰਟ ਹੀ ਨਹੀਂ ਸੀ ਕਰਦੀ। ਸੋ ਵੀ ਕੁਡ ਨੋਟ ਹੈਵ ਵਨ ਦੈਟ ਵਾਰ ਐਂਡ ਦੈਟ ਇਜ਼ ਦ ਬ੍ਰੇਕਅਪ ਆਫ ਪਾਕਿਸਤਾਨ। ਉਹਦੇ 'ਚ ਮਜ਼ੀਦ ਆਰਗੂਮੈਂਟ ਬਣੀ, ਇਹ ਨਹੀਂ ਕਿਹਾ ਕਿ ਅਸੀਂ ਆਪਣੀ ਹਮਾਕਤਾਂ ਨਾਲ ਈਸਟ ਪਾਕਿਸਤਾਨ ਨੂੰ ਖੋਇਆ, ਉਹਨਾਂ ਕਿਹਾ ਦੇਖਿਆ ਇੰਡੀਆ ਆਲਵੇਜ਼ ਵਾਂਟਡ ਟੂ ਬ੍ਰੇਕ ਅਪ ਪਾਕਿਸਤਾਨ ਐਂਡ ਨਾਓ ਦੇ ਹੈਵ ਬ੍ਰੋਕਨ ਅਪ ਪਾਕਿਸਤਾਨ, ਸੋ ਦ ਓਨਲੀ ਥਿੰਗ ਵਿਚ ਕੀਪ ਪਾਕਿਸਤਾਨ ਸਟਰੋਂਗ ਇਜ਼ ਏ ਸਟਰੋਂਗ ਆਰਮੀ। ਨਾਓ ਆਈ ਐਮ ਨੋਟ ਸੇਇੰਗ ਦਿਸ ਆਰਗੂਮੈਂਟ ਇਨ ਇਟਸੈਲਫ ਇਜ਼ ਰੋਂਗ, ਇਫ ਆਈ ਐਮ ਦ ਮਿਲਟਰੀ ਜਨਰਲ ਐਂਡ ਆਈ ਹੈਵ ਗਿਵਨ ਦ ਡਿਊਟੀ ਕਿ ਤੁਸੀਂ ਪਾਕਿਸਤਾਨ ਦੀ ਡਿਫੈਂਸ ਬਣਾਉਣੀ ਹੈ, ਆਈ ਵਿਲ ਲੁੱਕ ਐਟ ਇੰਡੀਆ ਐਜ਼ ਦ ਮੇਨ ਥਰੈਟ। ਲਿਹਾਜ਼ਾ ਇਹਦੀ ਪੂਰੀ ਲੋਜਿਕ ਜੀਓਗ੍ਰਾਫੀ ਵੀ ਹੈ, ਮਗਰ ਪਾਕਿਸਤਾਨ ਦਾ ਮੇਰੀ ਆਰਗੂਮੈਂਟ ਹੈ ਡੇ ਵਨ ਤੋਂ ਬਣਨ ਤੋਂ ਪਹਿਲੇ ਇਹਨੂੰ ਕਨਸੀਵ ਹੀ ਕੀਤਾ ਗਿਆ ਸੀ ਐਜ਼ ਅ ਡਿਪੈਂਡੈਂਟ ਸਟੇਟ ਔਨ ਫੋਰਨ ਪਾਵਰਸ ਔਰ ਉਹਨਾਂ ਦੇ ਹੁਕਮ 'ਤੇ ਚੱਲੇ, ਔਰ ਉਹਨਾਂ ਦੇ ਹੁਕਮ 'ਤੇ ਫਿਰ ਅਸੀਂ ਚੱਲੇ। ਅਫਗਾਨ ਜਿਹਾਦ ਸਾਡੇ ਜ਼ਰੀਓ ਹੀ ਹੋਇਆ ਨਾ, ਅਤੇ ਜਿਹਦੇ ਲਈ ਉਹਨਾਂ ਨੇ ਬਣਾਇਆ ਸੀ ਪੂਰਾ ਕਰ ਲਿਆ, ਉਹਦੇ ਨਾਲ ਪਾਕਿਸਤਾਨ ਦਾ ਸੱਤਿਆਨਾਸ਼ ਹੋ ਗਿਆ, ਕਿਉਂਕਿ ਉਸ ਦੌਰਾਨ ਇੰਨਾ ਇਸਲਾਮ ਦਾ ਇਸਤੇਮਾਲ, ਮੁਜਾਹਿਦੀਨ ਬਣਾਏ ਗਏ, ਮਦਰੱਸੇ ਬਣਾਏ ਗਏ। ਦੇਖੋ ਜੀ ਇਸਲਾਮੀ ਮੁਲਕ ਹੈਗਾ ਅਤੇ ਮੌਲਵੀਆਂ ਦੀ ਤਾਂ ਜ਼ਰੂਰਤ ਹੈ, ਸੋ ਯੂ ਨੀਡ ਅਬਾਊਟ ਸਮ 1000 ਮੌਲਵੀਜ਼ ਐਵਰੀ ਮੰਥ ਐਵਰੀ ਈਅਰ, ਜਿਹੜੀ ਪੁਰਾਣੀ ਸੈਮੀਨਾਰਸ ਬਣਾਉਂਦੀਆਂ ਸਨ ਔਰ ਸਦੀਆਂ ਤੋਂ ਉਹ ਬਣਾਉਂਦੇ ਸਨ ਮੌਲਵੀਆਂ ਦੀ ਟ੍ਰੇਨਿੰਗ, ਤਾਂ ਕਿ ਟੂ ਰਨ ਦ ਮੋਸਕਸ। ਨਾਓ ਵਿਦ ਸਾਊਦੀ ਫੰਡਿੰਗ ਐਂਡ ਸੀ ਆਈ ਏ ਬੈਕਿੰਗ 20,000 ਮਦਰਸਾਸ ਕਰੋਪਡ ਅਪ ਵੇਅਰ ਦੇ ਵਰ ਜਸਟ ਰੀਚਿੰਗ ਹੇਟਰਡ ਆਫ ਦ ਰਸ਼ੀਅਨਸ। ਮੈਂ ਤਾਂ ਆਪਣੀ ਕਿਤਾਬ ਵਿੱਚ ਤੁਹਾਨੂੰ ਹਾਲੇ ਦਿਖਾਉਣਾ ਪੇਜ ਹੈਗਾ ਜਿਹੜਾ ਕਿ ਯੂਨੀਵਰਸਿਟੀ ਆਫ ਨਿਬਰਾਸਕਾ ਨੇ ਫੰਡਿੰਗ ਕੀਤੀ ਹੈ ਲੋਕਾਂ ਨੂੰ ਸਿਖਾਉਣ ਦਾ, ਹਾਊ ਟੂ ਕੈਲਕੂਲੇਟ ਯਾਨੀ ਮੈਥਮੈਟਿਕਸ। ਉਹ ਇਹ ਵੇ ਕਿ ਇੱਕ ਗਨ ਜਿਹੜੀ ਹੈ ਉਹਦੀ ਇਸ ਸਪੀਡ 'ਤੇ ਟਰੈਵਲ ਕਰਦੀ ਹੈ ਅਤੇ ਕਿੰਨੇ ਲੋਕ ਉਹ ਮਾਰ ਸਕਦੀ ਹੈ ਇੰਨੇ ਸੈਕਿੰਡਸ 'ਚ, ਯਾਨੀ ਰਸ਼ੀਅਨਸ ਕਿਲ ਕਰਨਾ ਇਜ਼ ਯੋਰ ਵੇ ਆਫ ਪਲੱਸ ਐਂਡ ਮਾਈਨਸ। ਇਹ ਇੰਡੋਕਟੀਨੇਸ਼ਨ ਹੋਈ ਹੈ ਔਰ ਉੱਥੇ ਪਾਗਲ ਕਰਤਾ ਸਾਡੇ ਆਮ ਲੋਕਾਂ ਨੂੰ ਕਿ ਜਿਹਾਦ ਕਰਨਾ ਤੁਹਾਡੀ ਡਿਊਟੀ ਹੈ, ਇਹ ਹੈ ਵੋ ਹੈ। ਤੁਸੀਂ ਹੋਰ ਦੇਖੋ ਅਮੈਰੀਕਾ ਨੇ ਕੀ ਕੀਤਾ ਜਦੋਂ ਇਹ ਜਿਹਾਦ ਸੋ ਕਾਲਡ ਹੋ ਰਿਹਾ ਸੀ ਅਤੇ ਵੈਸਟਰਨ ਯੂਨੀਵਰਸਿਟੀਜ਼ ਵਿੱਚ ਸਾਡੇ ਮੁੰਡੇ ਪਾਕਿਸਤਾਨੀ ਜਿਹੜੇ ਪੜ੍ਹਦੇ ਸਨ ਜਾਂ ਮੁਸਲਮਾਨ ਮੁੰਡੇ ਪੜ੍ਹਦੇ ਸਨ, ਕੋਈ ਡੈਂਟਿਸਟ ਬਣ ਰਿਹਾ, ਕੋਈ ਕੁਛ ਬਣ ਰਿਹਾ, ਉਹ ਜਾ ਕੇ ਉਹਨਾਂ ਨੂੰ ਕਹਿਣਾ ਤੁਸੀਂ ਪੜ੍ਹ ਰਹੇ ਹੋ, ਕਰੀਅਰ ਬਣਾ ਰਹੇ ਹੋ, ਇਸਲਾਮ ਇਜ਼ ਜਿਹਾਦ ਇਜ਼ ਯੋਰ ਫਸਟ ਡਿਊਟੀ, ਗੋ ਐਂਡ ਫਾਈਟ, ਲਿਬਰੇਟ ਅਫਗਾਨਿਸਤਾਨ ਫਰੋਮ ਏਥਿਸਟ ਕਮਿਊਨਿਸਟ ਰੂਲ। ਉੱਥੋਂ ਇਹ ਪੂਰਾ ਅਲਕਾਇਦਾ ਦਾ ਨੈਟਵਰਕ ਬਣਿਆ, ਕੋਈ ਅਰਬ ਆ ਗਿਆ, ਕੋਈ ਇਹ ਆ ਗਿਆ, ਸੋ ਦੇ ਕ੍ਰੀਏਟਿਡ ਦਿਸ ਆਈਡੀਓਲੋਜੀ ਆਫ ਮਿਲੀਟੈਂਟ ਇਸਲਾਮ। ਅਸੀਂ ਵੀ ਮੁਸਲਮਾਨ ਹਾਂ, ਉੱਥੇ ਹੀ ਵੱਡੇ ਹੋਏ ਹਾਂ। ਆਮ ਮੌਲਵੀ ਜਿਹੜਾ ਉਹ ਸਾਡੇ ਕੋਲੋਂ ਆ ਕੇ ਨਾ ਅਤੇ ਥਰਸਡੇ ਨੂੰ ਖਾਣਾ ਲਿਆਉਂਦਾ ਹੁੰਦਾ ਸੀ, ਹੈ ਨੋ ਸਟੇਟਸ ਨਥਿੰਗ। ਉਹਨਾਂ ਨੂੰ ਆਰਮ ਕੀਤਾ, ਟ੍ਰੇਨ ਕੀਤਾ, ਜੰਗ ਕਰਨ ਦਾ ਕੀਤਾ। ਹੁਣ ਪਾਕਿਸਤਾਨ ਜਿਹੜਾ ਉਹ ਹੈ ਹੀ ਗੈਰੀਜ਼ਨ ਸਟੇਟ, ਦੇ ਲੁੱਕ ਅਪੋਨ ਦ ਹੋਲ ਵਰਲਡ ਕਿ ਅਸੀਂ ਕੋਈ ਫੋਰਟਰੈਸ ਆਫ ਇਸਲਾਮ ਆ। ਇਹ ਕਹਿੰਦੇ ਨੇ ਖੁਦ ਪਰਵੇਜ਼ ਮੁਸ਼ਰਫ ਨੇ ਕਿਹਾ ਕਿ ਪਾਕਿਸਤਾਨ ਇਜ਼ ਦ ਫੋਰਟਰੈਸ ਆਫ ਇਸਲਾਮ। ਫੋਰਟਰੈਸ ਇਜ਼ ਅਨਦਰ ਵਰਡ ਮੈਟਾਫਰ ਫੋਰ ਗੈਰੀਜ਼ਨ ਨਾ ਜੀ। ਸੋ ਦਿਸ ਇਜ਼ ਵਦਰ ਓਨ ਸੈਲਫ ਡੈਕਲਰੇਸ਼ਨ। ਅਰੇ ਇੱਕ ਮਿੰਟ ਜੇ ਆਪਾਂ ਥੋੜ੍ਹੇ ਜਿਹੇ ਪਿੱਛੇ ਚੱਲੀਏ, ਜਦੋਂ ਭੁੱਟੋ ਸਾਹਿਬ ਹਾਂਜੀ ਦਾ ਰਜੀਮ ਸੀਗਾ, ਹਾਂਜੀ ਉਸ ਵੇਲੇ ਸਿਵਲ ਰੂਲ ਸੀ, ਠੀਕ ਹੈ, ਉਸ ਵੇਲੇ ਜਿਹੜੀ ਸਿਵਲ ਸੋਸਾਇਟੀ ਬਿਲਡ ਕਰਨ ਦੀ ਕੋਈ ਕਿਸ ਕਿਸਮ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋਈਆਂ, ਐਫਰਟਸ ਹੋਈਆਂ ਜਿਹੜੀ ਸਿਵਲ ਸੋਸਾਇਟੀ ਬਿਲਡ ਹੋਵੇ ਜਾਂ, ਠੀਕ ਹੈ, ਉਹ ਕੀ ਹੋਇਆ? ਹਾਂ ਉਸ ਵੇਲੇ ਕੀ ਹੋਇਆ ਸਿਵਲ ਸੋਸਾਇਟੀ ਦਾ, ਠੀਕ ਹੈ, ਕੀ ਬਣਿਆ? ਠੀਕ ਹੈ, ਕੋਈ ਦੇਖੋ ਜੀ ਕੋਈ ਅਟੈਂਪਟਸ ਹੋਈਆਂ? ਹਾਂ ਦੇਖੋ ਜੀ, ਇਸ ਤਰ੍ਹਾਂ ਕਹਿਣਾ ਚਾਹੀਦਾ ਹੈ ਕਿ ਭੁੱਟੋ ਸਾਹਿਬ ਜਿਹੜੇ ਨਾਅਰੇ ਲੈ ਕੇ ਆਏ ਉਹ ਹੈਗੇ ਸਨ ਸੋਸ਼ਲਿਜ਼ਮ ਦੇ। ਉਹ ਮੌਲਵੀਆਂ ਨੇ ਰੌਲਾ ਪਾਇਆ ਅਤੇ ਉਹਨਾਂ ਨੇ ਉਹਨੂੰ ਇਸਲਾਮਿਕ ਸੋਸ਼ਲਿਜ਼ਮ ਕਰਤਾ ਕਿ ਇਸਲਾਮ ਦੇ ਮੁਤਾਬਿਕ ਸੋਸ਼ਲਿਜ਼ਮ ਹੋਏਗਾ, ਸਮਝ ਗਏ ਤੁਸੀਂ? ਉਹਦੇ ਵਿੱਚ ਉਹਨਾਂ ਨੇ ਗਰੀਬਾਂ ਦੀ ਗੱਲ ਵੀ ਕੀਤੀ ਔਰ ਕਿਹਾ ਕਿ ਇਹ ਜਿਹੜਾ ਐਕਸਪਲੋਇਟੇਸ਼ਨ ਹੁੰਦੀ ਹੈ ਉਹ ਦੇਖੋ ਦੌਰ ਸੀ ਮਾਓ ਦੀ ਪਾਪੂਲਿਜ਼ਮ ਦਾ, ਸਮਝ ਗਏ ਤੁਸੀਂ? ਔਰ ਚਾਈਨਾ ਦਾ ਬੜਾ ਇਨਫਲੂਐਂਸ ਸੀ ਪਾਕਿਸਤਾਨ ਇਜ਼ ਬਿਕੋਜ਼ ਆਫ ਦ 62 ਵਾਰ ਔਰ ਪਾਕਿਸਤਾਨ ਦਾ ਇੰਡੀਆ ਚਾਈਨਾ ਦਾ, ਲਿਹਾਜ਼ਾ ਮਾਓ ਲਿਟਰੇਚਰ ਆਮ ਮਿਲਦਾ ਸੀ, ਹਰ ਦੁਕਾਨ 'ਤੇ ਮਾਓ ਲਿਟਰੇਚਰ ਮਿਲਦਾ ਸੀ।
ਅਤੇ ਉਦੋਂ ਅਸੀਂ ਵੀ ਕਮਿਊਨਿਸਟ ਹੋ ਗਏ, ਮਤਲਬ ਮਾਓਇਸਟ ਹੋ ਗਏ, ਕਿਉਂਕਿ ਇਟ ਵਾਜ਼ ਆਲ ਰਾਈਟ ਟੂ ਬੀ ਅ ਪੇਟਰੀਓਟਿਕ ਪਾਕਿਸਤਾਨੀ ਐਂਡ ਬੀ ਅ ਮਾਓਇਸਟ, ਦ ਸਟੇਟ ਵੁੱਡ ਨੋਟ ਲੁੱਕ ਹਾਰਸ਼ਲੀ ਐਟ ਯੂ, ਸਮਝ ਗਏ ਤੁਸੀਂ। ਭੁੱਟੋ ਸਾਹਿਬ ਨੇ ਇਲੈਕਸ਼ਨ 'ਤੇ ਜਿੱਤ ਲਿਆ, ਲੇਕਿਨ ਗੱਲ ਇਹ ਕਿ ਉਹਦੇ ਵਿੱਚ ਵੀ ਮੈਂ ਮਾਰਕਸ ਨੂੰ ਕੋਟ ਕਰਾਂਗਾ ਫਰੋਮ ਕਮਿਊਨਿਸਟ ਮੈਨੀਫੈਸਟੋ, ਉਹ ਲਿਖਦਾ ਹੈ ਕਿ ਫਿਊਡਲ ਕਲਾਸ ਜਿਹੜੀ ਹੈ ਉਹ ਜਦੋਂ ਆਪਣੀ ਪਾਵਰ ਦੇਖਦੀ ਹੈ ਕਿ ਉਸ ਤੋਂ ਜਾ ਰਹੀ ਹੈ ਅਤੇ ਉਹ ਕੈਪੀਟਲਿਜ਼ਮ ਨੂੰ ਅਟੈਕ ਕਰਦੀ ਹੈ ਟੂ ਰੀਗੇਨ ਦ ਇਨਫਲੂਐਂਸ। ਉਹ ਕਲਾਸਿਕ ਐਗਜ਼ਾਮਪਲ ਹੈ ਕਿ ਭੁੱਟੋ ਸਾਹਿਬ ਨੇ ਆ ਕੇ ਮੇਨ ਅਟੈਕ ਜਿਹੜਾ ਪਾਕਿਸਤਾਨ ਦੀ ਇੰਡਸਟਰੀ 'ਤੇ ਕੀਤਾ, ਲੈਂਡ ਰਿਫੋਰਮ ਵੀ ਹੋਏ ਲੇਕਿਨ ਉਹ ਬਾਅਦ ਹੀ ਪਤਾ ਲੱਗਿਆ ਐਡਾ ਫਰੋਡ ਹੋਇਆ, ਪੰਜਾਬ ਵਿੱਚ ਤਾਂ ਹੋ ਕਰਤੇ ਉਹਨਾਂ ਨੇ, ਔਰ ਉਹ ਵੀ ਕੋਈ ਦੇਖੋ ਸੀਲਿੰਗ ਸੀ 100 acres, ਲੇਕਿਨ ਪ੍ਰਾਈਵੇਟ, ਮਤਲਬ ਮੇਰੇ ਖਾਨਦਾਨ 'ਚ 10 ਬੰਦੇ ਨੇ, ਹਰ ਇੱਕ ਨੂੰ ਤੁਸੀਂ 150 acres ਦੇ ਦਿਓ ਅਤੇ ਤੁਹਾਡੇ ਕੋਲ ਤਾਂ ਕੁਛ ਵੀ ਨਹੀਂ ਗਿਆ, ਜਾਂ ਤਾਂ ਫੈਮਿਲੀ ਵਾਈਜ਼ ਕਰ ਦੇਣਾ। ਨੋ, ਉਹਨਾਂ ਨੇ ਕਿਹਾ ਜੀ ਇਸਲਾਮ ਮੇ ਪ੍ਰੋਪਰਟੀ ਓਨਰਸ਼ਿਪ ਇਜ਼ ਬਾਈ ਇੰਡੀਵਿਜੁਅਲ, ਲਿਹਾਜ਼ਾ ਇਸ ਰੂਟ ਤੋਂ ਤੁਸੀਂ ਰੀਗੇਨ ਕਰ ਲਓ। ਕੁਛ ਮਿਲਿਆ ਵੀ ਜਿਹੜਾ ਕਿ ਚਲੋ ਵੰਡਤਾ ਗਿਆ, ਮਗਰ ਸਿੰਧ 'ਚ ਉਹਨਾਂ ਨੇ ਜਿੱਥੋਂ ਦੇ ਉਹ ਖੁਦ ਸਨ, ਲੈਂਡ ਰਿਫੋਰਮ ਕਦੀ ਇੰਪਲੀਮੈਂਟ ਹੀ ਨਹੀਂ ਹੋਇਆ, ਇੱਕ ਤਾਂ ਉਹ ਆ। ਸੋ ਐਂਟੀ ਫਿਊਡਲ ਸਲੋਗਨ ਤਾਂ ਸੀ ਬਟ ਦੇਰ ਵਾਜ਼ ਨੋ ਇੰਟੈਂਸ਼ਨ, ਮਗਰ ਪਾਕਿਸਤਾਨ ਦੀ ਇੰਡਸਟਰੀ ਨੂੰ ਉਹਨੇ ਅਟੈਕ ਕੀਤਾ, ਨੈਸ਼ਨਲਾਈਜ਼ ਕਰ ਲਈਆਂ, ਹੋਰ ਅਤੇ ਹੋਰ ਜਿਹੜੀ ਛੋਟੀਆਂ ਫੈਕਟਰੀਆਂ ਨੇ ਉਹ ਵੀ ਕਰ ਲਈਆਂ। ਪਾਕਿਸਤਾਨ ਇੰਡਸਟਰੀ ਕੇਮ ਟੂ ਅ ਸਟੈਂਡ ਸਟਿਲ, ਉਹਦੀ ਜ਼ੀਰੋ ਜਾ ਰਹੀ ਸੀ ਪ੍ਰੋਡਕਸ਼ਨ, ਸਮਝ ਗਏ ਤੁਸੀਂ। ਆਵਾਮ ਦੇ ਵੀ ਇੱਕ ਜਜ਼ਬਾ ਕਿ ਅਸੀਂ ਵੀ ਆਪਣੇ ਹੱਕ ਲੈ ਸਕਦੇ ਹਾਂ, ਉਹ ਭੁੱਟੋ ਦੀ ਦੇਣ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਅੱਜ ਤੱਕਰ ਵੀ ਭੁੱਟੋ ਦੀ ਪਾਰਟੀ ਨੂੰ ਜਿਹੜਾ ਵੋਟ ਮਿਲਦਾ ਉਹ ਗਰੀਬ ਹੀ ਦਿੰਦੇ ਨੇ, ਕਿਉਂਕਿ ਇੱਕ ਨਸ਼ਾ ਉਹਨਾਂ ਦਾ ਕਿ ਉਹਨੇ ਸਾਡੇ ਲਈ ਕੀਤਾ, ਸ਼ਾਇਦ ਉਹਨੇ ਕੋਸ਼ਿਸ਼ ਵੀ ਕੀਤੀ ਹੋਣੀ ਹੈ, ਲੇਕਿਨ ਇੱਕ ਬੰਦਾ ਕਿੰਨਾ ਕਰ ਸਕਦਾ। ਇਹ ਮੈਂ ਇੱਥੇ ਬੈਠ ਕੇ ਆਈ ਐਮ ਨੋਟ ਪਾਸਿੰਗ ਅ ਜਜਮੈਂਟ, ਜੋ ਹੋਇਆ ਉਹ ਇਹ ਵੇ ਕਿ ਛੋਟੇ ਮੋਟੇ ਰਿਫੋਰਮ ਹੋਏ। ਮੈਨੂੰ ਯਾਦ ਹੈ ਇੱਕ ਮਿਨਿਸਟਰ ਹੁੰਦੇ ਸਨ, ਇਕਦਮ ਜੇ ਨਾਮ ਯਾਦ ਆ ਗਿਆ, ਉਹਨਾਂ ਨੂੰ ਮੈਂ ਇੱਕ ਸ਼ਾਦੀ ਦੇ ਖਾਣੇ 'ਤੇ ਮਿਲਿਆ, ਅਤੇ ਅਸੀਂ ਹਲੇ ਹਲੇ ਨਵੇਂ ਨਵੇਂ ਹਕੂਮਤ 'ਚ ਆਏ ਸਾਂ, ਅਸੀਂ ਕਿਹਾ ਸਰ ਤੁਸੀਂ ਆਪਣਾ, ਅਸੀਂ ਇਹ ਚਾਹੁੰਦੇ ਸਾਂ ਜਿਹੜਾ ਮਾਓਇਸ ਮਾਡਲ ਹੈ, ਉੱਧਰ CPM ਕਰ ਰਹੀ ਸੀ ਬੰਗਾਲ 'ਚ, ਇੱਧਰ ਅਸੀਂ ਹੈਗੇ ਸਨ ਕਿ ਇਹ ਹੁਣ ਸਾਰਾ ਕੁਛ ਨੈਸ਼ਨਲਾਈਜ਼ ਕਰਨ। ਉਹਨੇ ਮੈਨੂੰ ਝਾੜਿਆ, ਉਹਨੇ ਕਿਹਾ ਯਾਰ ਤੁਹਾਨੂੰ ਕਿਹਨੇ ਕਿਹਾ ਕਿ ਅਸੀਂ ਰੈਵੋਲੂਸ਼ਨਰੀ ਪਾਰਟੀ ਹਾਂ, ਵੀ ਆਰ ਰਿਫੋਰਮਿਸਟ ਪਾਰਟੀ, ਵੀ ਆਰ ਅ ਸੋਸ਼ਲ ਡੈਮੋਕਰੈਟਿਕ ਪਾਰਟੀ, ਅਤੇ ਅਸੀਂ ਬਸ ਰਿਫੋਰਮ ਕਰਾਂਗੇ ਜਿਹਨੂੰ ਅਸੀਂ ਹੈਂਡਲ ਕਰ ਸਕੀਏ। ਮਗਰ ਉਹਦੇ ਸਾਡੇ ਲੈਫਟ ਦੀ ਵੀ ਗਲਤੀ ਹੈ, ਇਹਨਾਂ ਨੇ ਕਬਜ਼ੇ ਕਰਾਉਣੇ ਸ਼ੁਰੂ ਕਰਤੇ, ਫਿਰ ਪੀਪਲਸ ਪਾਰਟੀ ਔਰ ਲੈਫਟ ਦੇ ਵਿੱਚ ਜਿਹੜਾ ਝਗੜਾ ਹੋਇਆ, ਫਿਰ ਪੀਪਲਸ ਪਾਰਟੀ ਨੇ ਸਾਰੇ ਲੈਫਟ ਨੂੰ ਮਾਰਿਆ, ਇਹ ਕੀਤਾ ਵੋ ਕੀਤਾ, ਮਾਓਇਸਟ ਲੈਫਟ ਨੂੰ ਵੀ ਉਡਾਤਾ ਨਾ ਉਹਨੇ। ਮੈਨੂੰ ਵੀ ਉਹਦੀ ਉਸੇ ਦੌਰ 'ਚ ਹੀ ਆਉਣਾ ਪਿਆ, ਬਿਕੋਜ਼ ਵੀ ਵਰ ਆਲ ਐਕਸਪੋਜ਼ਡ, ਅਤੇ ਲੈਫਟ ਗੋਟ ਸਮੈਸ਼ਡ ਆਲਰੇਡੀ ਡਿਊਰਿੰਗ ਦ ਟਾਈਮ ਆਫ ਭੁੱਟੋ, ਸਮਝ ਗਏ ਤੁਸੀਂ। ਭੁੱਟੋ ਸਾਹਿਬ ਦੇ ਦੌਰ 'ਚ ਇੱਕ ਉਮੰਗ ਪੈਦਾ ਹੋਈ ਸੀ ਸੁਸਾਇਟੀ ਬਦਲਣ ਦੀ, ਲੇਕਿਨ ਇਹਦੇ 'ਚ ਥੋੜ੍ਹਾ ਫਰਕ ਵੀ ਹੈ। ਮਹਿਲ ਜਵਾਹਰ ਲਾਲ ਨਹਿਰੂ ਨੇ ਕਦੀ ਪਰਸਨਲ ਲੈਵਲ 'ਤੇ ਲੋਕਾਂ ਨੂੰ ਇਨਸਲਟ ਔਰ ਨਹੀਂ ਕੀਤਾ, ਅਬਦੁੱਲਾ ਨੂੰ ਕੀਤਾ ਉਹਨੇ ਕਸ਼ਮੀਰ 'ਚ, ਉਹਦੇ 'ਚ ਪੋਲੀਟੀਕਲ ਰੀਜ਼ਨਸ ਮੈਨੂੰ ਜ਼ਿਆਦਾ ਲੱਗਦੇ ਨੇ। ਇੰਨੇ ਛੋਟੀ ਮੋਟੀ ਅਨਾਹ ਦੇ ਉੱਤੇ ਲੋਕਾਂ ਨੂੰ ਕੁੱਟ ਪਵਾ ਦਿੱਤੀ। ਆਪਣੀ ਪਾਰਟੀ ਦੇ ਜਨਰਲ ਸੈਕਟਰੀ ਨੂੰ ਜੇ ਰਹੀਮ ਨੂੰ ਹੋਇਆ ਸੀ ਕਿ ਇੱਕ ਮੀਟਿੰਗ 'ਚ, ਇਹ ਵੈਲ ਨੋਨ ਹੈਗਾ, ਮੀਟਿੰਗ 'ਚ ਭੁੱਟੋ ਸਾਹਿਬ ਨਾਲ ਹੋਣੀ ਸੀ 7 ਵਜੇ, ਇਹ ਕੋਈ 11 ਵਜੇ ਤੱਕ ਕਰਨਾ ਆਇਆ। ਉਹਨੇ ਕਿਹਾ ਮੈਂ ਜਾ ਰਿਹਾ, ਮੈਂ ਨਹੀਂ, ਆਈ ਕਾਂਟ ਸਟੇ, ਵਾਟ ਇਜ਼ ਦਿਸ। ਉਹ ਸੀਨੀਅਰ ICS ਆਫਿਸਰ ਸੀ, ਉਹ ਚਲਾ ਗਿਆ ਘਰ। ਭੁੱਟੋ ਸਾਹਿਬ ਕਿਧਰੀ ਉਹ ਆਏ ਦੇਰ ਨਾਲ, ਉਹਨੇ ਕਿਹਾ ਉਹ ਕਹਾਂ ਜੇ ਰਹੀਮ, ਕਿਹਾ ਉਹ ਕਹਿਤਾ ਜੀ ਉਹ ਚਮਚੇ ਵੀ ਤਾਂ ਹੁੰਦੇ। ਉਹਨੇ ਕਿਹਾ ਮੈਂ ਨਹੀਂ ਬੈਠਦਾ, ਇਹ ਕਿਆ ਵਕਤ ਹੈ। ਸ਼ਾਮੋ ਸ਼ਾਮ ਇਹਨਾਂ ਦੀ ਜਿਹੜੀ ਹੈਗੇ ਸਨ ਗੁੰਡੇ ਗਏ, ਉਹ ਵਿਚਾਰੇ ਦੇ ਹੱਥ ਤੋੜਤੇ। ਉਹ ਬਜ਼ੁਰਗ ਆਦਮੀ ਸੀ, ਔਰ ਇੱਕ ਸਟੋਰੀ ਦੇ ਮੁਤਾਬਿਕ ਉਹਦੇ ਯੰਗਰ ਪੁੱਤਰ ਫਾਰੂਕ ਨਾਲ ਸੈਕਸ਼ੂਅਲੀ ਅਸੋਲਟ ਵੀ ਕੀਤਾ ਗਿਆ। ਦਿਸ ਇਜ਼ ਆਈ ਹਰਡ ਫਰੋਮ ਸਮਵਨ ਹੂ ਵਾਜ਼ ਕਲੋਜ਼ਲੀ, ਇਹ ਕਦੀ ਪਬਲਿਕ 'ਚ ਨਹੀਂ ਆਇਆ, ਮਗਰ ਉਹਦੇ ਵਿਚਾਰੇ ਦੇ ਹੱਥ ਤੋੜੇ ਜਾਣੇ। ਇਹ ਉਹ ਬੰਦਾ ਜਿਹੜਾ ਪਾਰਟੀ ਦਾ ਜਨਰਲ ਸੈਕਟਰੀ ਹੈ, ਸੋ ਯੂ ਕੈਨ ਇਮੈਜਿਨ ਹੀ ਹੈਡ ਨੋ ਡੈਮੋਕਰੈਟਿਕ ਟੋਲਰੈਂਸ ਫੋਰ ਐਨੀ ਓਪੋਜੀਸ਼ਨ। ਇਹਨੇ ਆਪਣੇ ਬੰਦਿਆਂ ਦੇ ਨਾਲ ਜਦੋਂ ਚਾਇਆ ਝਾੜਤਾ, ਓਏ ਕਿਆ ਕਰਤਾ ਹੈ ਯੇ ਵੋ, ਔਰ ਉਹ ਹੁੰਦਾ ਹੈ ਵੇ ਕਿ ਜਦੋਂ ਤੁਸੀਂ ਪਰਸਨਲ ਲੈਵਲ 'ਤੇ ਕਰੋ ਅਤੇ ਜਿਹੜਾ ਕਮਜ਼ੋਰ ਹੈ ਉਹ ਖੁਸ਼
ਲੇਕਿਨ ਉਹ ਇੱਕ ਫਿਰ ਗਰੁੱਪ ਬਣ ਜਾਂਦਾ ਤੇ ਜਦੋਂ ਫਿਰ ਗਵਰਨਮੈਂਟ ਦੀ ਉਲਟੀ ਹਾਂਜੀ ਜਨਰਲ ਜ਼ਿਆ ਆ ਗਏ ਕਿਉਂਕਿ ਇਹਦੇ ਨੈਕਸਟ ਇਲੈਕਸ਼ਨ ਇਹਨੇ ਕਰਾਇਆ ਸੀ 77 ਵਿੱਚ ਉਹ ਓਪੋਜੀਸ਼ਨ ਕਹਿੰਦੀ ਹੈ ਰਿਗਡ ਸੀ ਉਹਨਾਂ ਨੇ ਫਿਰ ਮੰਨਿਆ ਨਹੀਂ ਉਹਨਾਂ ਰੌਲਾ ਪਾਉਣਾ ਸ਼ੁਰੂ ਕਰਤਾ ਐਂਡ ਅਲਟੀਮੇਟਲੀ ਦਾ ਆਰਮੀ ਕੇਮ ਇਨ ਐਂਡ ਜਨਰਲ ਜ਼ਿਆ ਕੇਮ ਇਨ ਉੱਧਰੋਂ ਅਫਗਾਨ ਜਿਹਾਦ ਸ਼ੁਰੂ ਹੋ ਗਿਆ ਸੋ ਦ ਸਟੋਰੀ ਆਫ ਪਾਕਿਸਤਾਨ ਕੰਟੀਨਿਊਸ ਦੈਟ ਵੇ ਬੈਡ ਟੂ ਵਰਸ ਹਾਂਜੀ ਸੋ ਜਨਰਲ ਜ਼ਿਆ ਦੇ ਦੌਰ ਦੇ ਵਿੱਚ ਉੱਧਰ ਜਿਹਾਦ ਵੀ ਸ਼ੁਰੂ ਸੀ ਪਾਕਿਸਤਾਨ ਦੇ ਉਸ ਵੇਲੇ ਕੀ ਹੋਇਆ ਦੇਖੋ ਜੀ ਜਨਰਲ ਜ਼ਿਆ ਨੇ ਜਿਹੜੀ ਕਨਫਿਊਜ਼ਨ ਸੀ ਨਾ ਕਿ ਇਹ ਮੁਲਕ ਕੀ ਹੈ ਉਹ ਆਪਣੇ ਵੱਲੋਂ ਕਲੀਅਰ ਕੀਤੀ ਉਹਨੇ ਕਿਹਾ ਇਸਲਾਮ ਦੇ ਨਾਂ 'ਤੇ ਮੁਲਕ ਲਿਆ ਔਰ ਇਸਲਾਮੀ ਸਟੇਟ ਹੈ ਬਣੇਗਾ ਜੇ ਜਮਹੂਰੀਅਤ ਤੁਹਾਡਾ ਪ੍ਰੋਬਲਮ ਹੈ ਤਾਂ ਇਟਸ ਨੋਟ ਮਾਈਨ ਆਈ ਹੈਵ ਬੀਨ ਗਿਵਨ ਅ ਮੈਂਡੇਟ ਫਰੋਮ ਅੱਲਾ ਟੂ ਬ੍ਰਿੰਗ ਇਸਲਾਮੀ ਨਿਜ਼ਾਮ ਕੋਟਿਡ ਇਨ ਦਿਸ ਬੁੱਕ ਇਟਸ ਹਿਸ ਸਟੇਟਮੈਂਟ ਕਿ ਜਮਹੂਰੀਅਤ ਦੀ ਅੱਛੀ ਚੀਜ਼ ਹੋਏਗੀ ਭੈੜੀ ਹੋਏਗੀ ਮਗਰ ਜੇ ਇਸਲਾਮ ਨਾਲ ਟੱਕਰ ਖਾਂਦੀ ਹੈ ਵੀ ਗੋ ਫੋਰ ਇਸਲਾਮ ਉਹਨੇ ਫਿਰ ਇਸਲਾਮਾਈਜੇਸ਼ਨ ਦੇ ਉਹ ਲਿਆਏ ਰਿਫੋਰਮਸ ਮਸਲਨ ਉਹਨਾਂ 'ਚ ਰਿਫੋਰਮ ਕਹਿਣਾ ਚਾਹੀਦਾ ਜਾਂ ਵਟ ਐਵਰ ਉਹਦੇ ਸੀ ਕਿ ਜਿਹੜੇ ਹੈਨ ਹਦੂਦ ਲੋਜ਼ ਕੁਰਾਨ ਦੇ ਵਿੱਚ ਚੰਦ ਪਨਿਸ਼ਮੈਂਟਸ ਮੈਂਸ਼ਨ ਨੇ ਫੋਰ ਐਡਲਟਰੀ ਫੋਰ ਰੋਬਰੀ ਫੋਰ ਹਾਈਵੇ ਰੋਬਰੀ ਫੋਰ ਫਾਲਸ ਐਕਿਊਜੇਸ਼ਨ ਆਫ ਅਡਲਟਰੀ ਔਰ ਇੱਕ ਕੋਈ ਹੋਰ ਐਂਡ ਫੋਰ ਪੰਜ ਹੈ ਇਹਨਾਂ ਨੇ ਉਹਨੇ 'ਚੋਂ ਚਾਰ ਪੰਜ ਜਿਹੜੀਆਂ ਨੇ ਉਹ ਲੋਜ਼ ਬਣਾ ਦਿੱਤੀਆਂ ਕਿ ਜੇ ਕੋਈ ਉਨਚੋਰ ਹੋਏਗਾ ਹਾਂ ਵਿਪਿੰਗ ਹੋਏਗੀ ਇਹਨਾਂ ਨੇ ਟਾਂਗੇ ਵਾਲਿਆਂ ਨੂੰ ਕਰਪਟ ਪੁਲਿਸਮੈਨ ਨੂੰ ਪਬਲਿਕਲੀ ਕਰਕੇ ਵਿਪਿੰਗ ਵੀ ਕੀਤੀ ਬ੍ਰਿੰਗਿੰਗ ਇਸਲਾਮ ਔਰਤਾਂ ਦੇ ਉੱਤੇ ਇਹਨਾਂ ਨੇ ਚਾਦਰ ਕਰਤੀ ਕਿ ਤੁਸੀਂ ਚਾਦਰ ਪਾਓਗੀਆਂ ਔਰ ਮੌਲਵੀ ਪਾਗਲਾਂ ਦੇ ਕਿਸਮ ਦੇ ਲੈ ਜਿਹੜੇ ਕਿ ਹਮੇਸ਼ਾ ਮਿਸੋਜਨਿਸ ਗੱਲਾਂ ਕਰਦੇ ਸਨ ਸੋ ਦ ਹੋਲ ਕੈਂਪੇਨ ਵਾਸ ਟੂ ਪੁਸ਼ ਵਿਮਨ ਬੈਕ ਇਨ ਟੂ ਡਿਸਟਰੋਏ ਵਟ ਐਵਰ ਸਿਵਲ ਸੁਸਾਇਟੀ ਵਾਸ ਦੇਅਰ ਐਂਡ ਟੂ ਕ੍ਰੀਏਟ ਇਨ ਇਸਲਾਮਿਕ ਸੁਸਾਇਟੀ ਆਫ ਵਟ ਦੇ ਥਿੰਕ ਇਜ਼ ਏ ਗੁੱਡ ਮਾਡਲ ਆਫ ਸਾਊਦੀ ਅਰੇਬੀਆ ਯੇ ਵੋ ਅਤੇ ਜਿਹੜੀ ਕਨਫਿਊਜ਼ਨ ਸੀ ਨਾ ਮਤਲਬ ਭੁੱਟੋ ਸਾਹਿਬ ਨੇ ਵੀ ਇਹ ਤੁਹਾਨੂੰ ਮੈਂ ਜ਼ਰਾ ਦੱਸਦੇ ਹਾਂ 77 ਦਾ ਇਲੈਕਸ਼ਨ ਜਿੱਤਣ ਲਈ ਉਹਨੇ ਆਪਣੇ ਮੈਂਡੇਟ ਮੈਨੀਫੈਸਟੋ 'ਚ ਲਿਖਿਆ ਸੀ ਕਿ ਵੀ ਵਿਲ ਇੰਟਰੋਡਿਊਸ ਟੀਚਿੰਗ ਆਫ ਕੁਰਾਨ ਟਿਲ ਅਪ ਟੂ 10th ਕਲਾਸ ਹਰ ਬੱਚਾ ਕੁਰਾਨ ਪੜ੍ਹੇਗਾ ਸੋ ਜ਼ਿਆ ਇਜ਼ ਦ ਕਲਮੀਨੇਸ਼ਨ ਆਫ ਅ ਪ੍ਰੋਸੈਸ ਬਿਲਟ ਇਨ ਟੂ ਪਾਕਿਸਤਾਨ ਜਿਹੜੀ ਇਹਨਾਂ ਨੇ ਪਹਿਲੀ ਕੋਨਸਟੀਟਿਊਸ਼ਨ ਬਣਾਈ ਉਹਦੇ 'ਚ ਇਸਲਾਮ ਲਿਆਏ ਕਿ ਸੋਵਰਨਟੀ ਬਿਲੋਂਗਸ ਟੂ ਅੱਲਾ ਵਿਚ ਹੀ ਹੈਜ਼ ਡੈਲੀਗੇਟਡ ਟੂ ਦ ਪੀਪਲ ਆਫ ਪਾਕਿਸਤਾਨ ਹੁਣ ਜਾਂ ਤਾਂ ਸੋਵਰਨ ਅੱਲਾ ਹੋਏਗਾ ਅਤੇ ਜਾਂ ਪੀਪਲ ਹੁੰਦੇ ਨੇ ਯੂ ਕਾਂਟ ਸੇ ਕਿ ਸੋਵਰਨਟੀ ਬਿਲੋਂਗਸ ਟੂ ਅੱਲਾ ਅੱਲਾ ਇਜ਼ ਨੋਟ ਦੇਅਰ ਉਹ ਫਿਰ ਕੀ ਕਰਦੇ ਨੇ ਉਹ ਕਹਿੰਦੇ ਨੇ ਜਿਹੜੀ ਉਦੋਂ ਦੀਆਂ ਲੋਜ਼ ਬਣੀਆਂ ਨੇ ਸ਼ਰੀਅਤ ਦੀਆਂ ਦੇ ਆਰ ਦ ਵਿਲ ਆਫ ਅੱਲਾ ਇਹਨਾਂ ਨੂੰ ਇੰਪੋਜ਼ ਕਰੋ ਲਿਹਾਜ਼ਾ ਇਹ ਉਦੋਂ ਹੋਇਆ ਜਦੋਂ ਕੋਈ ਮਿਲਟਰੀ ਮੁਲਟਰੀ ਨਹੀਂ ਸੀ ਇਹ ਸਿਵਿਲੀਅਨ ਦਾ ਹੀ ਦੌਰ ਸੀ ਸੋ ਕਈ ਰੂਟਸ ਤੋਂ ਤੁਸੀਂ ਦੇਖੋਗੇ ਕਿ ਮਿਲਟਰੀਜ਼ਮ ਐਂਟੀ ਡੈਮੋਕ੍ਰੈਟਿਕ ਕਿਸਮ ਦੀ ਫੀਚਰ ਜਿਹੜੇ ਨੇ ਨਾ ਉਹ ਇਸ ਸਟੇਟ 'ਚ ਆਉਂਦੇ ਗਏ ਨੇ ਆਈ ਥਿੰਕ ਆਫਟਰ ਜ਼ਿਆ ਕੇਮ ਇਨ ਟੂ ਪਾਵਰ ਟੂ ਕਨਫਿਊਜ਼ਨਸ ਵਰ ਰਿਮੂਵਡ ਇੱਕ ਕਿ ਇਹ ਡੈਮੋਕ੍ਰੈਟਿਕ ਹੋਏਗੀ ਜਾਂ ਕੀ ਹੋਏਗੀ ਉਹਨੇ ਕਿਹਾ ਜੀ ਆਈ ਥਿੰਕ ਇਸਲਾਮਿਕ ਹੋਣੀ ਚਾਹੀਦੀ ਹੈ ਇਹਨਾਂ ਨੇ ਫਿਰ ਵੀ ਇਲੈਕਸ਼ਨ ਰੱਖੇ ਹੋਏ ਨੇ ਕਰਾਉਂਦੇ ਨੇ ਮਗਰ ਕਿਸੇ ਹਕੂਮਤ ਇਲੈਕਟਡ ਗਵਰਨਮੈਂਟ ਨੂੰ ਜਦੋਂ ਚਾਨ ਕੱਢ ਦਿੰਦੇ ਨੇ ਸੋ ਉਹਦੀ ਕੋਈ ਉਹ ਕਹਿੰਦੇ ਨੇ ਨਾ ਡੈਮੋਕ੍ਰੈਟਿਕ ਇਲੈਕਸ਼ਨ ਹੋਈ ਹਕੂਮਤ ਨੂੰ ਡਿਸਮਿਸ ਕਰਨਾ ਮਹਿਲ ਇੰਡੀਆ 'ਚ ਮੁਮਕਿਨ ਨਹੀਂ ਭਾਵੇਂ ਉਹ ਇਹੋ ਜਿਹਾ ਬਦਮਾਸ਼ ਮੋਦੀ ਜੈਸਾ ਵੀ ਹੋਏ ਬਿਕੋਜ਼ ਹੀ ਇਜ਼ ਇਲੈਕਟਡ ਐਵਰੀ ਬੋਡੀ ਨੋਜ਼ ਦ ਰੂਲਸ ਸਾਡੇ ਇਲੈਕਸ਼ਨ ਹੋਏ ਹੋਏ ਹਕੂਮਤਾਂ ਜਦੋਂ ਚਾਨ ਕੱਢ ਦਿੰਦੇ ਸਨ ਯਾਨੀ ਜ਼ਿਆਦੇ ਜਿਹੜਾ ਕ੍ਰੈਸ਼ ਹੋਇਆ ਸੀ ਉਹਦੇ ਬਾਅਦ ਬੇਨਜ਼ੀਰ ਆਈ ਉਹਨੂੰ ਮਹਿਲ 1.5 ਸਾਲ ਰਹਿਣ ਦਿੱਤਾ ਉਹਦੀ ਛੁੱਟੀ ਕਰਾ ਦਿੱਤੀ ਨਵਾਜ਼ ਸ਼ਰੀਫ ਆਇਆ ਉਹਨੂੰ ਵੀ 2 ਸਾਲ ਰਹਿਣ ਦਿੱਤਾ ਉਹਦੀ ਛੁੱਟੀ ਕਰਾ ਦਿੱਤੀ ਫਿਰ ਬੇਨਜ਼ੀਰ ਆਈ ਫਿਰ ਉਹਦੀ ਛੁੱਟੀ ਕਰਾ ਦਿੱਤੀ ਇੱਕ ਇੱਕ 2-2 ਸਾਲ ਬਾਅਦ ਔਨ ਗਰਾਊਂਡਸ ਆਫ ਕਰਪਸ਼ਨ ਵਿਚ ਆਈ ਐਮ ਨੋਟ ਸੇਇੰਗ ਕਿ ਕਰਪਸ਼ਨ ਨਹੀਂ ਸੀ ਕਰਪਸ਼ਨ ਵੀ ਸੀ ਕਿਉਂਕਿ ਨਾ ਨਵਾਜ਼ ਸ਼ਰੀਫ ਕੋਈ ਓਨੈਸਟ ਆਦਮੀ ਹੈ ਉਹ ਤਾਂ ਥੋਰਲੀ ਕਰਪਟ ਹੈ ਉਹਨਾਂ ਦਾ ਸਾਰਾ ਸੈਟਅਪ ਔਰ ਮਾਫ਼ ਕਰਨਾ ਬੇਨਜ਼ੀਰ ਦਾ ਜਿਹੜਾ ਹਸਬੈਂਡ ਹੈ ਹੀ ਇਜ਼ ਨੋਨ ਐਜ਼ ਮਿਸਟਰ 10% 50 ਸੋ ਦੇ ਗੇਵ ਦ ਗਰਾਊਂਡਸ ਔਲਸੋ ਫੋਰ ਮੁਸ਼ਰਫ ਟੂ ਕਮ ਬੈਕ ਔਰ ਮੁਸ਼ਰਫ ਜਦੋਂ ਆਇਆ ਤਾਂ ਉਹਨੇ ਉੱਧਰ ਵਾਜਪਾਈ ਸਾਹਿਬ ਨਾਲ ਗੱਲ ਹੋ ਰਹੀ ਸੀ ਉਹਨੇ ਕਾਰਗਿਲ ਕਰ ਛੱਡਿਆ ਨਾ ਹਾਊ ਕੈਨ ਯੂ ਡੂ ਇਟ ਵੇਅਰ ਦ ਸਟੇਟ ਹੈਜ਼ ਐਂਟਰਡ ਇਨ ਟੂ ਐਨ ਅਗਰੀਮੈਂਟ ਵਿਦ ਇੰਡੀਆ ਕਿ ਵੀ ਵਿਲ ਸੈਟਲ ਐਵਰੀਥਿੰਗ ਪੀਸਫੁਲੀ ਪਾਕਿਸਤਾਨ ਦਾ ਜਿਹੜਾ ਨਾ ਗ੍ਰਾਫ ਦੁਨੀਆ 'ਚ ਕਾਰਗਿਲ ਵਾਰ ਤੋਂ ਹੇਠਾਂ ਚਲਾ ਗਿਆ ਉਹਦੇ ਬਾਅਦ ਕਦੀ ਰਿਕਵਰ ਨਹੀਂ ਕੀਤਾ ਕਿਉਂਕਿ ਇੰਟਰਨੈਸ਼ਨਲ ਲਾਅ ਇਜ਼ ਵੈਨ ਅ ਸਟੇਟ ਮੇਕਸ ਅ ਟ੍ਰੀਟੀ
it is bound by the treaty. You can always disown a treaty, but you have to do it publicly. Okay, we now disown. At the treaty, sign ho rahi hai 21 February nu. Aur osi duran inna ne bande bhej ke Kargil de utte. Mai jadon barfan khatam hoiyan te Indian wapas aaye on high post te. Te they were occupied by the Mujahideen. Acha Mujahideen hai kehnde ne unhan. Eh manne hi nahi ke Pakistani army hai. Kehne ji hai te volunteers ne Kashmir liberation wale ne ye hai wo hai. ਬਾਅਦ ਦੇ ਜਦੋਂ ਉਹਨਾਂ ਦੇ ਕੋਈ ਪਤਾ ਨਹੀਂ ਕਿੰਨੇ ਸਾਡੇ ਲੋਕ ਮਾਰੇ ਗਏ ਨੇ ਅਤੇ ਜਿਹੜਾ ਸਾਡੇ ਆਰਮੀ ਦੇ ਹਾਇਸਟ ਮੈਡਲਸ ਨੇ ਉਹਨਾਂ ਨੂੰ ਦਿੱਤੇ ਨੇ ਯਾਰ ਦਿਸ ਇਜ਼ ਨੋਨਸੈਂਸ ਇਫ ਦੇ ਆਰ ਨੋਟ ਪਾਕਿਸਤਾਨੀ ਸੋਲਜਰਸ ਦੇ ਆਰ ਨੋਟ ਐਂਟਾਈਟਲ ਟੂ ਦੀਜ ਮੈਡਲਸ ਓਨਲੀ ਅ ਪਾਕਿਸਤਾਨੀ ਸੋਲਜਰ ਡਾਇੰਗ ਇਨ ਦ ਡਿਊਟੀ ਟੂ ਦ ਸਟੇਟ ਇਜ਼ ਐਂਟਾਈਟਲ ਔਰ ਇਹ ਬਹਿਲ ਬੜੀ ਜਜ਼ਬੇ ਨਾਲ ਲੜੇ ਵੀ ਹੋਣਗੇ ਔਰ ਇਹਨਾਂ ਨੂੰ ਮੈਡਲ ਵੀ ਦੇ ਦਿੱਤੇ ਅਗਲੇ ਇਹਨਾਂ ਨੇ ਅੱਜ ਤੱਕ ਓਨ ਨਹੀਂ ਕੀਤਾ ਕਦੀ ਕਿ ਦੇ ਵਰ ਪਾਕਿਸਤਾਨੀ ਸੋਲਜਰਸ ਕਸ਼ਮੀਰ 'ਚ ਵੀ ਇਹਨਾਂ ਨੇ ਮੁਜਾਹਿਦੀਨ ਭੇਜੇ 47 ਈਸਵੀ ਔਰ 65 ਈਸਵੀ ਦਿਸ ਇਜ਼ ਹਾਊ ਇਟ ਸਟਾਰਟਡ ਤੁਸੀਂ ਯਾ ਤਾਂ ਇੰਡੀਆ ਨਾਲ ਕਰਨੀ ਨਾ ਜੰਗ ਅਤੇ ਫਰੰਟ ਤੋਂ ਕਰੋ ਇਹ ਮੁਜਾਹਿਦੀਨ ਭੇਜ ਕੇ ਕਦੀ ਇੰਡੀਆ ਨਾਲ ਜੰਗ ਨਹੀਂ ਤੁਸੀਂ ਜਿੱਤ ਸਕਦੇ ਤੁਸੀਂ ਇੰਡੀਆ ਨਾਲ ਕੋਈ ਜੰਗ ਨਹੀਂ ਜਿੱਤ ਸਕਦੇ ਇਹ ਵੀ ਹੈ ਕਿ ਇੰਡੀਆ ਕੈਨੋਟ ਡਿਸਟਰੋਏ ਪਾਕਿਸਤਾਨ ਬਿਕੋਜ਼ ਨਾਓ ਵੀ ਆਰ ਨਿਊਕਲੀਅਰ ਜਿਹੜਾ ਸੀ ਨਾ ਉਹ ਕਨਵੈਨਸ਼ਨਲ ਵਾਰ ਦੇ ਵਿੱਚ ਇੰਡੀਆ ਦਾ ਐਡਵਾਂਟੇਜ ਉਹ ਨਿਊਟਰਲਾਈਜ਼ ਹੋ ਗਿਆ ਇਹ ਇੰਡੀਆ ਨੂੰ ਵੀ ਪਤਾ ਹੈ ਉਹ ਤਾਂ ਸੀ ਨਾ ਆਰਮੀ ਆਰਮੀ ਲੜੇਗੀ ਮਗਰ ਜੇ ਅਸੀਂ ਹਾਰ ਰਹੇ ਹੋਈਏ ਤਾਂ ਵੀ ਕੈਨ ਯੂਜ਼ ਦਾ ਨਿਊਕਲੀਅਰ ਵੈਪਨ ਅਤੇ ਅਸੀਂ ਤਾਂ ਡਿਸਟਰੋਏ ਹੋ ਜਾਵਾਂਗੇ ਤਾਂ ਤੁਸੀਂ ਵੀ ਹੋ ਜਾਓਗੇ ਸੋ ਦੈਟ ਡਿਸਐਡਵਾਂਟੇਜ ਇਜ਼ ਓਵਰ ਆਰਮੀ ਐਂਡ ਵਾਰ ਇਜ਼ ਨੋਟ ਐਨ ਆਪਸ਼ਨ ਮਗਰ ਇਸ ਤੋਂ ਗੱਲ ਖਤਮ ਨਹੀਂ ਨਾ ਹੁੰਦੀ ਨੋ ਵਾਰ ਡਜ਼ਨਟ ਮੀਨ ਦੇਰ ਇਜ਼ ਪੀਸ ਯੂ ਹੈਵ ਟੂ ਰਿਅਲਾਈਜ਼ ਇੰਡੀਆ ਇਜ਼ ਇੰਡੀਆ ਤੁਸੀਂ ਪਾਕਿਸਤਾਨ ਹੋ ਯੂ ਕਾਂਟ ਸੈਟਲ ਇਸ਼ੂਜ਼ ਕਸ਼ਮੀਰ ਅਤੇ ਇੰਡੀਆ ਦੀ ਪੋਲਿਸੀ ਜਿਹੜੀ ਹੈ ਕਰੰਟਲੀ ਇਜ਼ ਮੋਸਟ ਓਫੈਂਸਿਵ ਬਹੁਤ ਉਹ ਗਲਤ ਫੋਰਸ ਇਸਤੇਮਾਲ ਕਰ ਰਹੇ ਨੇ ਮਗਰ ਇਹਦੇ ਬਾਵਜੂਦ ਯੂ ਕਾਂਟ ਫੋਰਸ ਇੰਡੀਆ ਬਾਏ ਮਿਲਟਰੀ ਮੀਨਸ ਟੂ ਗੈਟ ਆਊਟ ਜੋ ਵੀ ਕੱਲ੍ਹ ਨੂੰ ਕਸ਼ਮੀਰ ਦਾ ਹੱਲ ਹੋਏਗਾ ਉਹ ਗੁੱਡਵਿਲ 'ਚ ਹੋਏਗਾ ਔਰ ਗਿਵ ਐਂਡ ਟੇਕ 'ਚ ਹੀ ਹੋਏਗਾ ਜੇ ਇਹ ਆਰਮੀ ਨੂੰ ਸਮਝ ਆ ਜਾਏ ਦਾ ਪ੍ਰੋਬਲਮ ਕੈਨ ਬੀ ਰਿਜ਼ੋਲਵਡ ਲੇਕਿਨ ਕਹਿੰਦੇ ਨੇ ਕਿ ਦੋਨੋਂ ਪਾਸੇ ਇੰਡੀਆ ਵਿੱਚ ਵੀ ਔਰ ਮੈਂ ਉੱਥੇ ਵੀ ਦੇਖਿਆ ਮੈਂ ਉੱਥੇ ਜਾ ਕੇ ਜਦ ਦੋ ਤਿੰਨ ਜਗ੍ਹਾ ਬੋਲਿਆ ਅਤੇ ਜਿਹੜੇ ਇੰਡੀਅਨ ਹੌਕਸ ਨੇ ਦੇ ਆਰ ਵੈਰੀ ਅਗਰੈਸਿਵ ਸਾਡੀ ਆਰਮੀ ਨੂੰ ਤਾਂ ਗਾਲਾਂ ਇਸ ਵਾਸਤੇ ਪੈਂਦੀਆਂ ਨੇ ਉਹ ਪਬਲਿਕ 'ਚ ਹੈ ਤੁਹਾਡੇ ਜਿਹੜੇ ਹੌਕਸ ਉੱਥੇ ਬੈਠੇ ਨੇ ਦੇ ਡੋਂਟ ਵਾਂਟ ਐਨੀ ਪੀਸ ਵਿਦ ਪਾਕਿਸਤਾਨ ਸੋ ਹੁਣ ਇਹੋ ਜਿਹੀ ਗੱਲ ਬਣ ਗਈ ਦੀ ਕਿ ਪਾਕਿਸਤਾਨ ਇਜ਼ ਆਲਵੇਜ਼ ਗੋਇੰਗ ਟੂ ਬੀ ਅ ਗੈਰੀਜ਼ਨ ਸਟੇਟ ਸੋ ਜਿਹੜੀ ਜਿਹਾਦ ਆਪਣੇ ਜਨਰਲ ਜੀਆ ਉਹਨਾਂ ਦਾ ਵੇਲਾ ਅਤੇ ਉਹ ਤੋਂ ਬਾਅਦ ਜਿਹੜੀ ਅਫਗਾਨਿਸਤਾਨ ਦੇ ਵਿੱਚ ਜੋ ਕੁਛ ਹੋਇਆ ਸੀ ਆਈ ਏ ਦਾ ਜਿਹੜਾ ਇਹਨਾਂ ਦਾ ਰੋਲ ਉਹਦੇ ਉਸ ਸਾਰੇ ਜਿਹੜਾ ਉਹ ਕੰਮ ਚੱਲਿਆ ਉਹਦੇ ਨਾਲ ਜਿਹੜੀ ਮਿਲਟਰੀ ਦੀ ਪਾਵਰ ਜਿਹੜੀ ਸੀ ਹਾਂਜੀ ਉਹ ਕਿੰਨੀ ਕੁ ਜ਼ਿਆਦਾ ਸਟਰੋਂਗ ਹੋਈ ਅਤੇ ਕਿੰਨੀ ਵੱਡੀ ਬਣੀ ਹਾਂ ਠੀਕ ਹੈ ਬਹੁਤ ਜ਼ਿਆਦਾ ਹੋ ਗਈ ਨਾ ਉਹ ਇਸ ਤਰ੍ਹਾਂ ਹੋਇਆ ਕਿ ਕਿਸੇ ਸਿਵਿਲੀਅਨ ਹਕੂਮਤ ਕੋਲ ਕੋਈ ਹੱਕ ਨਹੀਂ ਸੀ ਕਿ ਉਹ ਕਰਨ ਆਲ ਦਾ ਜਿਹਾਦ ਪਾਲਿਸੀ ਵਾਜ਼ ਗਿਵਨ ਬਾਈ ਟੂ ਦਾ ਆਈ ਐੱਸ ਆਈ ਨੋਟ ਈਵਨ ਦਾ ਆਰਮੀ ਬਾਈ ਦਾ ਵੇ ਆਈ ਐੱਸ ਆਈ ਹੈਡ ਦਾ ਮੈਂਡੇਟ ਟੂ ਕੰਡਕਟ ਇਟ ਆਈ ਐੱਸ ਏ ਨੇ ਅਮਰੀਕਾ ਨੂੰ ਕਿਹਾ ਕਿ ਤੁਸੀਂ ਪੈਸੇ ਸਾਨੂੰ ਦਿਓ ਇਕਿਉਪਮੈਂਟ ਦਿਓ ਤੁਹਾਨੂੰ ਅਸੀਂ ਆਨ ਨਹੀਂ ਦੇਣਾ ਤੁਹਾਡੇ ਸੋਲਜਰਸ ਨੂੰ ਵੀ ਵਿਲ ਫਾਈਟ ਇਟ ਆਊਟ ਉਸ ਦੌਰਾਨ ਆਈ ਐੱਸ ਆਈ ਦੀ ਵੀ ਪਾਵਰ ਬਹੁਤ ਵਧੀ ਸਾਰੀ ਸੁਸਾਇਟੀ 'ਚ ਉਹਦੀ ਪਾਵਰ ਹੋ ਗਈ ਉਹ ਇਸ ਨੂੰ ਆਪਣੀ ਪੇਟਰੀਓਟਿਕ ਤਰੀਕੇ ਨਾਲ ਦੇਖਦੇ ਨਾ ਕਿ ਵੀ ਆਰ ਦਾ ਅਲਟੀਮੇਟ ਗਰੰਟਰ ਆਫ ਪਾਕਿਸਤਾਨ ਸਿਕਿਉਰਿਟੀ ਅਤੇ ਮੈਂ ਉਹ ਕੁਐਸਚਨ ਨਹੀਂ ਕਰ ਰਿਹਾ ਮੈਂ ਤਾਂ ਕਹਿ ਰਿਹਾ ਕਿ ਦਿਸ ਇਜ਼ ਹਾਊ ਇਟ ਇਜ਼ ਔਰ ਆਈ ਐੱਸ ਆਈ ਬੇਸਿਕਲੀ ਮਿਲਟਰੀ ਦਾ ਹੀ ਹਿੱਸਾ ਹੁਣ ਸੁਣਿਆ ਕੋਈ ਕੋਸ਼ਿਸ਼ ਹੋ ਰਹੀ ਹੈ ਕਿ ਸਿਵਿਲੀਅਨ ਉਹਦਾ ਡਾਇਰੈਕਟਰ ਬਣਾ ਦਿੱਤਾ ਜਾਏ ਬਟ ਇਟ ਇਜ਼ ਬੇਸਿਕਲੀ ਐਨ ਐਕਸਟੈਂਸ਼ਨ ਆਫ ਦਾ ਪਾਕਿਸਤਾਨ ਮਿਲਟਰੀ ਬਟ ਇੰਟੈਲੀਜੈਂਸ ਸਰਵਿਸਿਸ ਅਤੇ ਜ਼ਾਹਿਰ ਹੈ ਅਫਗਾਨ ਜਿਹਾਦਿਸ਼ ਅਤੇ ਇਹਨਾਂ ਦੀ ਪਾਵਰ ਬਹੁਤ ਵਧੀ ਨਾ ਸਾਰਾ ਕੁਛ ਹੀ ਰਨ ਇਹ ਕਰਦੇ ਰਹੇ ਨੇ ਔਰ ਉਸ ਦਿਨ ਦੇ ਬਾਅਦ ਇਹ ਹੋਇਆ ਕਿ ਅਵਰ ਡੋਮੈਸਟਿਕ ਪੋਲਿਸੀ ਫੋਰਨ ਪੋਲਿਸੀ ਮਸਟ ਬੀ ਐਕਸੈਪਟਡ ਬਾਈ ਦੀਜ ਏਜੰਸੀਜ ਬਿਫੋਰ ਦੇ ਕੈਨ ਬੀ ਇੰਪਲੀਮੈਂਟਡ ਅਤੇ ਜਿਹੜਾ ਇੰਡੀਆ ਦਾ ਰੋਲ ਸੀ ਜੇ ਉਹਨਾਂ ਦੇ ਨਿਊਕਲੀਅਰ ਵਾਰ ਜਿਹੜਾ ਹਾਂ ਸਭ ਤੋਂ ਪਹਿਲਾਂ ਨਿਊਕਲੀਅਰ ਬੰਬ ਇੰਡੀਆ ਨੇ ਬਣਾਇਆ ਦੈਟਸ ਰਾਈਟ ਉਹ ਜਿਹੜੀ ਇੰਡੀਆ ਦੀ ਜਿਹੜੀ ਮਿਲਟਰੀ ਬਿਲਡਅਪ ਇੰਡੀਆ ਕਰ ਰਿਹਾ ਸੀ ਹਾਂਜੀ ਉਹ ਜਿਹੜੀ ਇਹ ਜਿਹੜੀ ਪਾਕਿਸਤਾਨ ਦੀ ਜਿਹੜੀ ਗੈਰੀਸਨ ਸਟੇਟ ਮੈਂਟੈਲਿਟੀ ਸੀ ਹਾਂ ਉਹਨੂੰ ਸਟਰੈਂਥਨ ਕੀਤਾ ਉਹਨੇ ਉਹਨੂੰ ਸਟਰੈਂਥਨ ਕੀਤਾ ਕਿਸ ਕਿਸ ਕਿਸਮ ਦਾ ਉਹਦੇ ਬਾਰੇ ਅੱਛਾ ਉਹ ਦੇਖੋ ਇੱਕ ਟ੍ਰਾਇਐਂਗਲ ਹੈਗਾ ਜਿਹੜਾ ਸਾਨੂੰ ਸਮਝਣਾ ਚਾਹੀਦਾ ਇੰਡੀਆ ਨੇ ਨਿਊਕਲੀਅਰ ਪਾਵਰ ਬਣਨ ਦੀ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੂੰ ਕੁੱਟ ਪਈ 62 ਇਜ਼ ਫਰੋਮ ਚਾਈਨਾ ਸੋ ਬੇਸਿਕਲੀ ਦੇ ਵੈਪਨ ਇਜ਼ ਮੈਂਟ ਟੂ ਪ੍ਰੀਵੈਂਟ ਇੰਡੀਅਨ ਚਾਈਨੀਜ਼ ਥਿੰਗ ਬਟ ਵੈਨ ਇੰਡੀਆ ਬਿਕਮਸ ਨਿਊਕਲੀਅਰ
Anybody who's in power in Pakistan is frightened by that nuclear bomb. So they have to become nuclear. ਸਮਝ ਗਏ ਤੁਸੀਂ? ਸੋ ਇੰਡੀਆ ਨੇ ਬੰਬ ਬਣਾਇਆ ਸੀ ਚਾਈਨਾ ਦੇ ਥਰੈਟ ਤੋਂ, ਉਹ ਥਰੈਟ ਸਾਡੇ ਲਈ ਫਿਰ ਵੀ ਹੋ ਗਿਆ ਕਿਉਂਕਿ ਬੰਬ ਤਾਂ ਜਿੱਧਰ ਮਰਜ਼ੀ ਚਲਾ ਦਿਓ ਨਾ, ਪਾਕਿਸਤਾਨ ਬਲੈਕਮੇਲ ਹੋ ਸਕਦਾ। ਫਿਰ ਇਹਨਾਂ ਨੇ ਕਿਹਾ ਕਿ ਅਸੀਂ ਵੀ ਬਣਾਵਾਂਗੇ। ਸੋ ਲਿਹਾਜ਼ਾ ਇਹ ਹੈਗਾ, ਕਈ ਚੀਜ਼ਾਂ ਤੁਹਾਡੇ ਕੰਟਰੋਲ 'ਚ ਨਹੀਂ ਆਉਂਦੀਆਂ। ਜੇ ਮੈਂ ਪਾਕਿਸਤਾਨ ਦਾ ਰੂਲਰ ਹੋਵਾਂ ਤਾਂ ਮੈਂ ਨਹੀਂ ਇਹ ਕਹਿ ਸਕਦਾ ਕਿ ਮੈਂ ਰਿਸਪੋਂਸੀਬਲ ਹਾਂ ਫੋਰ ਦ ਸਿਕਿਉਰਿਟੀ ਆਫ ਪਾਕਿਸਤਾਨ, ਕਿ ਇੰਡੀਆ ਕੋਲ ਤਾਂ ਹੋਏ ਐਟਮ ਬੰਬ ਅਤੇ ਪਾਕਿਸਤਾਨ ਕੋਲ ਨਾ ਹੋਏ। ਆਈ ਵਿਲ ਹੈਵ ਅ ਬੌਮ, ਭਾਵੇਂ ਜੋ ਤੁਸੀਂ ਮਰਜ਼ੀ ਕਰ ਲਓ। ਲਿਹਾਜ਼ਾ ਉਹ ਵੀ ਐਜ਼ ਐਨਲਿਸਟ ਤੁਹਾਨੂੰ ਸਮਝਣੀ ਚਾਹੀਦੀ ਹੈ। ਟ੍ਰੈਜਡੀ ਇਹ ਵੇ ਕਿ ਜਦੋਂ ਬਣਿਆ ਸੀ ਸਾਰਾ ਸਿਲਸਿਲਾ, ਉਹਦੇ ਵਿੱਚੋਂ ਇਹ ਹੀ ਨਿਕਲਿਆ ਸਾਰਾ ਕੁਛ। ਹਮੇਸ਼ਾ ਲਈ ਇੰਡੀਆ ਔਰ ਪਾਕਿਸਤਾਨ ਇੱਕ ਦੂਸਰੇ ਲਈ ਥਰੈਟ ਹੈਗੇ ਨੇ। ਇੰਡੀਆ ਲਈ ਚਾਈਨਾ ਥਰੈਟ ਹੈਗਾ, ਪਾਕਿਸਤਾਨ ਲਈ ਇੰਡੀਆ ਥਰੈਟ ਹੈਗਾ, ਔਰ ਚਾਈਨਾ ਔਰ ਪਾਕਿਸਤਾਨ ਦੀ ਦੋਸਤੀ ਇਹ ਚੀਨ ਇੰਡੀਆ ਦੀ ਹੁਣ ਟਰੰਪ ਨਾਲ ਦੋਸਤੀ ਹੈ। ਸੋ ਦ ਕੰਪਲੀਕੇਸ਼ਨ ਇਜ਼ ਬਿਕਮਿੰਗ ਵਰਸ ਓਵਰ ਟਾਈਮ। ਇਹ ਮੈਂ ਸਮਝਣਾ ਤੁਹਾਡੇ ਐਸੇ ਪ੍ਰੋਗਰੈਸਿਵ, ਸਾਡੇ ਐਸੇ ਪ੍ਰੋਗਰੈਸਿਵ ਜਿਹਨਾਂ ਦੇ ਬਜ਼ੁਰਗਾਂ ਨੇ ਇਹ ਪਾਰਟੀਸ਼ਨ ਦੇਖੀ, ਹਜ਼ਾਰੋਂ ਲੱਖੋਂ ਲੋਕ ਸਾਡੇ ਮਾਰੇ ਗਏ। ਵੀ ਵਾਂਟ ਪੀਸ, ਵੀ ਡੋਂਟ ਵਾਂਟ ਅਨਦਰ ਬਲੱਡੀ ਵਾਰ ਵਿਚ ਵਿਲ ਡਿਸਟਰੋਏ ਆਫ ਆਲ ਦ ਪਲੇਸਿਸ। ਸਾਰਾ ਨੌਰਦਰਨ ਇੰਡੀਆ ਹੋ ਜਾਏਗਾ ਤਬਾਹ, ਔਰ ਸਾਰਾ ਪਾਕਿਸਤਾਨ ਪੰਜਾਬ ਤਬਾਹ ਹੋ ਜਾਏਗਾ। ਸੋ ਇਟ ਇਜ਼ ਨੋਟ ਇਨ ਆਰ ਇੰਟਰਸਟ ਕਿ ਇੰਡੀਆ ਔਰ ਪਾਕਿਸਤਾਨ ਦੀ ਵਾਰ ਹੋਵੇ। ਇਹ ਦੋ ਮੁਲਕ ਰਹਿਣ, ਸੋਵਰਨ ਮੁਲਕ ਰਹਿਣ, ਮਗਰ ਦੇ ਹੈਵ ਟੂ ਮੈਚਿਓਰ। ਯੂ ਹੈਵ ਟੂ ਬਿਕਮ ਸਮਥਿੰਗ ਲਾਈਕ ਦ ਯੂਰੋਪੀਅਨ ਯੂਨੀਅਨ। ਦੋ ਮੁਲਕ ਰਹੋ, ਇੰਡਸਟਰੀ ਆਪਣਾ ਟ੍ਰੇਡ ਕਰੋ, ਇੰਟਲੈਕਚੁਅਲ ਐਕਸਚੇਂਜ ਕਰੋ, ਕਲਚਰਲ ਐਕਸਚੇਂਜ ਕਰੋ, ਆਪਣੀ ਡਿਫੈਂਸ ਵੀ ਕਾਇਮ ਰੱਖੋ। ਮਤਲਬ ਮੈਂ ਪਾਕਿਸਤਾਨ ਆਰਮੀ ਦੀ ਸਟਰੋਂਗ ਡਿਫੈਂਸ ਦੇ ਹਾਕੇ 'ਚ ਹਾਂ, ਕ੍ਰੈਡੀਬਲ ਡਿਫੈਂਸ ਜਿਹਨਾਂ, ਤਾਂ ਕਿ ਨੋ ਇੰਡੀਅਨ is encouraged to attack us, because I have to think about the state na. But if both sides agree ke assi ek dusre nu attack nahi karna te us te cut ho sakda hai, magar dono passe hovega. Te tusi kuch gallan kitiyan jehdiyan ek garrison state ban di jehdiyan consequences si Pakistan de, ha oh hi ne na sariyan consequences. Kadi jamhooriyat nahi aa saki, ਕਦੀ ਉਹ ਸਿਵਲ ਸੁਸਾਇਟੀ ਨਹੀਂ ਬਣ ਸਕੀ, ਜਿਹੜੀ ਬਣੀ ਵੀ ਉਹ ਹਮੇਸ਼ਾ ਡਿਸਟਰੋਏ ਹੋ ਗਈ। ਸਿਵਲ ਸੁਸਾਇਟੀ ਦਾ ਉੱਥੇ ਕੁਛ ਨਹੀਂ ਹੈ। ਪਾਕਿਸਤਾਨ ਸਿਵਲ ਸੁਸਾਇਟੀ ਇਜ਼ ਫੋਰਨ ਫੰਡਡ ਐਨ ਜੀ ਓਜ਼, ਐਂਡ ਵੈਨ ਆਈ ਸੇ ਫੋਰਨ ਫੰਡਡ ਆਈ ਐਮ ਨੋਟ ਪੁਆਇੰਟਿੰਗ ਅ ਫਿੰਗਰ, ਆਈ ਐਮ ਸੇਇੰਗ ਕਿ ਜੇ ਉਹ ਨਾ ਹੋਣ ਤਾਂ ਹਿਊਮਨ ਰਾਈਟਸ ਕਮਿਸ਼ਨ ਸਾਡੀ ਕੋਈ ਨਹੀਂ ਹੋ ਸਕਦੀ। ਔਰਤਾਂ ਦੀ ਜਿਹੜੀ ਇਹ ਹੁੰਦੀਆਂ ਨੇ ਯੂ ਨੋ ਵਿਮਨਸ ਰਾਈਟਸ ਗਰੁੱਪ ਬਣੇ ਦੇ ਨੇ, ਡੈਡੀਕੇਟਡ ਅਪਰ ਕਲਾਸ ਔਰਤਾਂ ਨੇ, ਮਗਰ ਉਹ ਕਰਪਟ ਵੇਗਵਾਂ ਨਹੀਂ ਹੈਗੀਆਂ। ਦੇ ਆਰ ਵਿਮਨ ਵਿਦ ਕੌਨਸ਼ੀਅਸ ਐਂਡ ਦੇ ਵਾਂਟ ਟੂ ਹੈਲਪ, ਲੇਕਿਨ ਉਹਨਾਂ ਨੂੰ ਫੰਡਿੰਗ ਲੋਕਲੀ ਨਾ ਆਉਂਦੀ, ਸਾਰੀ ਕੋਈ ਆਉਂਦੀ ਹੈ ਨੋਰਵੇ ਤੋਂ, ਕੋਈ ਕਿਧਰੋਂ ਆਉਂਦੀ ਹੈ। ਲਿਹਾਜ਼ਾ ਸਿਵਲ ਸੁਸਾਇਟੀ ਸਾਡੀ ਐਕਸਟਰਨਲ ਫਾਈਨੈਂਸਿੰਗ ਨਾਲ ਚੱਲਦੀ ਹੈ। ਆਈ ਐਮ ਨੋਟ ਸੇਇੰਗ ਆਈ ਐਮ ਅੰਡਰਲਾਈਨਿੰਗ ਕਿ ਇਹ ਭੈੜੀ ਚੀਜ਼ ਹੈ, ਮੈਂ ਕਹਿੰਦਾ, ਲੇਕਿਨ ਜਿਹੜੇ ਹੈਗੇ ਨਾ ਸਾਡੇ ਉੱਥੋਂ ਦੇ ਰੂਲਰ, ਉਹ ਕਹਿੰਦੇ ਨੇ ਇਹ ਫੋਰਨ ਏਜੰਟ ਨੇ। ਇਹ ਟ੍ਰੈਜਡੀ ਹੈ ਕਿ ਸਿਵਲ ਸੁਸਾਇਟੀ ਪਾਕਿਸਤਾਨ ਦੀ ਕੋਈ ਐਡੀ ਪਾਵਰਫੁੱਲ ਨਹੀਂ ਹੈ। ਅੱਛਾ, ਬਾਰ ਬਾਰ ਆਵਾਮ ਆਏ ਨੇ ਫੀਲਡ 'ਚ, ਕੁਰਬਾਨੀਆਂ ਵੀ ਦਿੱਤੀਆਂ ਨੇ, ਇਹ ਵੀ ਦਿੱਤੀਆਂ ਨੇ, ਬਟ ਇਟ ਲੀਡਸ ਨੋਵੇਅਰ। ਜੋ ਤੀਕਰ ਤੁਹਾਡੀ ਇੱਕ ਡੈਮੋਕ੍ਰੈਟਿਕ ਗਵਰਨਮੈਂਟ ਨਹੀਂ ਬਣੇਗੀ, ਇਲੈਕਸ਼ਨਸ ਨੂੰ ਤੁਸੀਂ ਰਿਸਪੈਕਟ ਨਹੀਂ ਕਰੋਗੇ, ਔਰ ਰੈਗੂਲਰ ਇਲੈਕਸ਼ਨਸ ਨਹੀਂ ਹੋਏਗਾ, ਓਪੋਜੀਸ਼ਨ ਨੂੰ ਰਿਸਪੈਕਟ, ਦੇਖੋ ਜੀ ਓਪੋਜੀਸ਼ਨ ਵੀ ਹੋਣ, ਆਈ ਐਮ ਨੋਟ ਇਨ ਫੇਵਰ ਔਰ ਅਗੇਂਸਟ ਨਵਾਜ਼ ਸ਼ਰੀਫ, ਮੇ ਬੀ ਇਜ਼ ਵੈਰੀ ਕਰਪਟ, ਦੇ ਸੇ ਹੀ ਇਜ਼ ਵੈਰੀ ਕਰਪਟ, ਮਗਰ ਉਹਨੂੰ ਹੁਣ ਤੁਸੀਂ ਹਰ ਵੇਲੇ ਢਾਣ ਦਾ ਜਿਹੜਾ ਕਰਦੇ ਰਹੇ ਹੋ, ਇਹ ਕਿਹਦੇ ਹੱਥ 'ਚ ਜਾਂਦੀ ਹੈ ਗੱਲ? ਉਹ ਇਹ ਹੀ ਹੈ ਕਿ ਇਹਨਾਂ ਨੂੰ ਕੱਢੋ ਅਤੇ ਹੁਣ ਫਿਰ ਵਾਰ ਵਾਰ ਲੋਕ ਅਖਬਾਰਾਂ 'ਚ ਲਿਖਦੇ ਨੇ ਕਿ ਦ ਆਰਮੀ ਸ਼ੁੱਡ ਕਮ ਬੈਕ। ਸੋ ਦ ਡਿਮਾਂਡ ਇਜ਼ ਵਿਨ ਐਵਰ ਪਾਕਿਸਤਾਨ ਇਜ਼ ਇਨ ਟ੍ਰਬਲ, ਦ ਆਰਮੀ ਇਜ਼ ਦ ਗਾਰਡੀਅਨ। ਕੁਛ ਲੋਕ ਕਹਿੰਦੇ ਨੇ ਕਿ ਆਰਮੀ ਖੁਦ ਕਰਾਉਂਦੀ ਹੈ, ਮੈਂ ਇਹੋ ਜਿਹੀ ਕੰਸਪੀਰੇਸੀ ਥਿਊਰੀਜ਼ ਨਹੀਂ ਬਿਲੀਵ ਕਰਦਾ। ਮੈਂ ਸਮਝਦਾ ਸੁਸਾਇਟੀ 'ਚ ਇਹ ਬਣ ਚੁੱਕਿਆ ਇੱਕ ਸੋਚ ਕਿ ਨੋ ਗਵਰਨਮੈਂਟ ਇਜ਼ ਗੋਇੰਗ ਟੂ ਬੀ ਡੀਸੈਂਟ ਐਂਡ ਲੋਅ ਅਬਾਈਡਿੰਗ, ਇਹ ਜਿਹੜਾ ਵੀ ਆਏਗਾ ਕਰਪਸ਼ਨ ਕਰੇਗਾ, ਔਰ ਬਹੁਤ ਕੀਤੀ ਇਹਨਾਂ ਨੇ। ਉਸ ਤੋਂ ਪਹਿਲੇ ਬੇਨਜ਼ੀਰ ਦੇ ਦੌਰ ਵਿੱਚ ਵੀ ਬਹੁਤ ਕਰਪਸ਼ਨ ਹੋਈ ਹੈ ਸਰ, ਈਚ ਵਨ ਆਫ ਦੈਮ ਹੈਜ਼ ਹਿਊਜ ਅਮਾਊਂਟ ਆਫ ਕਰਪਸ਼ਨ ਬਿਹਾਈਂਡ ਹਿਮ। ਸੋ ਸਿਵਲ ਸੁਸਾਇਟੀ ਫਿਰ ਕਾਹਦੀ ਹੋਈ? ਅਤੇ ਤੁਸੀਂ ਅਖੀਰਲਾ ਸਵਾਲ, ਕਿਉਂਕਿ ਆਪਾਂ ਗੱਲਾਂ ਬਹੁਤ ਕਰ ਲਈਆਂ, ਹਾਂਜੀ, ਤੁਸੀਂ ਕਿਹਾ ਵੀ ਦੋਨੋਂ ਜਿਹੜੀ ਪਾਕਿਸਤਾਨ ਅਤੇ ਇੰਡੀਆ ਨੂੰ ਮੈਚਿਓਰ ਹੋਣਾ ਚਾਹੀਦਾ ਹੈ। ਸੋ ਮੈਚਿਓਰ ਹੋਣ ਲਈ, ਹਾਂਜੀ, ਕੀ ਕੀਤਾ ਜਾ ਸਕਦਾ? ਤਾਂ ਜਿਹੜੀ ਆਮ ਲੋਕ ਆ, ਹਾਂਜੀ, ਸਾਡੇ ਅਰਗੇ ਜਾਂ
अच्छा इस सवाल का जवाब मेरे कोई नहीं होना चाहिए मगर वह किस तरह होएगा जो मैं लगता वो बड़े डर वाली गल है। तुम देखो यह जो नैशनलिज्म की पैथोलॉजी बन जाती है ना तो वो फिर ट्रॉमे के निकल के तुम निकलते हो। फर्स्ट वर्ल्ड वॉर 20 मिलियन पीपल किल्ड इन द मोस्ट सिविलाइज्ड पार्ट ऑफ द वर्ल्ड। सेकंड वर्ल्ड वॉर अनदर 50 मिलियन पीपल किल्ड इन द मोस्ट सिविलाइज्ड। एट दैट मोमेंट दे ऑल रियलाइज नो मोर वॉर। साडियां ते जंगा ही नहीं हुई है जिहड़ी तीन चार जंगा ने दे आर जस्ट बॉर्डर कॉन्फ्रंटेशंस। 1500 साडे वाल मारे गए कोई 1500 तुहाडे मारे गए। Look at the number of people killed in the First and Second World War. So that trauma ਜਿਹੜਾ ਸਾਨੂੰ ਮੈਚੋਰ ਕਰੇ ਇਜ਼ ਟੂ ਕੋਸਟਲੀ ਕਿ ਜੇ ਹੁਣ ਜੰਗ ਹੁੰਦੀ ਹੈ ਉਹਦੇ ਬਾਅਦ ਅਕਲ ਆਉਂਦੀ ਹੈ ਤਾਂ ਦੈਟ ਇਜ਼ ਟੈਰੇਬਲ। ਲਿਹਾਜ਼ਾ ਮੈਨੂੰ ਨਹੀਂ ਸਮਝ ਆਉਂਦੀ ਮੈਂ ਕੀ ਕਹਾਂ। ਸਵਾਏ ਇਹਦੇ ਕਿ ਮੈਂ ਹਰ ਵੇਲੇ ਇਹ ਕਹਿਣ ਨੂੰ ਤਿਆਰ ਹਾਂ ਕਿ ਦੇਰ ਸ਼ੁੱਡ ਬੀ ਏ ਪਾਕਿਸਤਾਨ, ਦੇਰ ਸ਼ੁੱਡ ਬੀ ਐਨ ਇੰਡੀਆ, ਬਟ ਦੇ ਸ਼ੁੱਡ ਲਿਵ ਐਜ਼ ਦਾ ਬੈਸਟ ਫਰੈਂਡਸ। ਇਹਦੇ 'ਚ ਰੈਸ਼ਨਲ ਆਰਗੂਮੈਂਟ ਹੈ ਵੀ ਕਿ ਜੋ ਤੁਸੀਂ ਖਰਚੇ ਮਿਲਟਰੀ ਦੇ ਖਤਮ ਕਰੋਗੇ, ਫੇਅਰ ਨੂੰ ਘੱਟ ਕਰੋਗੇ ਔਰ ਉਹ ਰਿਲੀਜ਼ ਕਰੋਗੇ ਪੈਸੇ ਤੁਸੀਂ ਲੋਕਾਂ ਨੂੰ ਐਜੂਕੇਸ਼ਨ ਦੇਣ ਲਈ, ਪੜ੍ਹਾਈ ਦੇਣ ਲਈ, ਤਦੋਂ ਤੁਹਾਡੀ ਸਟੇਟ ਦੇ ਵਿੱਚ ਲੋਕਾਂ ਦਾ ਲੋਇਲਟੀ ਹੋਏਗੀ। ਨੋਬਡੀ ਇਜ਼ ਲੋਇਲ ਟੂ ਪਾਕਿਸਤਾਨ। ਵੇਸਟ ਛੱਡ ਦੇਣ ਪਾਕਿਸਤਾਨ ਨੂੰ। ਅਮੈਰੀਕਾ ਇਜ਼ ਦੇ ਕੌਲ ਹੈਗਾ ਕਿ ਪਾਕਿਸਤਾਨੀਜ਼ ਕੈਨ ਸੈਲ ਦ ਮਦਰ ਫੋਰ $5। ਆਈ ਟੈਲ ਯੂ ਕੋਰਟ ਦੀ ਇਹ ਕੋਰਟ ਕਰ ਰਹੇ ਹਾਂ। ਨਾਓ ਦੈਟਸ ਨੋਟ ਅ ਗ੍ਰੇਟ ਕੰਪਲੀਮੈਂਟ। ਵਾਈ? ਬਿਕੋਜ਼ ਨੋਬਡੀ ਬਿਲੀਵਸ ਇਨ ਦ ਸਟੇਟ। ਤੋ ਆਈ ਹੈਵ ਟੂ ਬਿਲੀਵ ਇਨ ਦ ਸਟੇਟ ਕਿ ਇਸ ਸਟੇਟ ਦੇ ਵਿੱਚ ਮੈਨੂੰ ਪ੍ਰੋਟੈਕਟ ਕਰਦੀ ਹੈ, ਮੈਨੂੰ ਸਰਵਿਸਿਜ਼ ਦਿੰਦੀ ਹੈ। ਉਹ ਕਰ ਦੇਣ ਤਾਂ ਲੋਕ ਇਹਦੇ ਨਾਲ ਹੋ ਜਾਣਗੇ। ਹੁਣ ਤਾਂ ਡਰਦੇ ਰਹਿੰਦੇ ਨਾ ਕਿ ਹਿੰਦੂ ਨਾ ਆ ਜਾਏ। ਇਟ ਡਜ਼ਨਟ ਮੀਨ ਕਿ ਉਹ ਆਪਣੇ ਰੂਲਰਸ ਦੇ ਕੋਈ ਬੜੇ ਸਕੇ ਨੇ। ਸੋ ਇਹ ਨੈਗੇਟਿਵ ਹੈਗਾ ਕਿ ਇੰਡੀਆ ਦੇ ਉਸ ਤੋਂ ਅਸੀਂ ਬਚਣਾ ਚਾਹੁੰਦੇ ਹਾਂ। ਬਟ ਵੀ ਹੈਵ ਨੋ ਚੋਇਸ ਬਟ ਕਿ ਸਿਰਫ ਬਚਣ ਦੀ ਗੱਲ ਕਰੀਏ ਔਰ ਉਹਨੂੰ ਫਿਰ ਇਲੀਟਸ ਐਕਸਪਲੋਇਟ ਕਰਦੀਆਂ। ਅਤੇ ਜਿਹੜਾ ਫੰਡਾਮੈਂਟਲਿਜ਼ਮ ਹੈ ਹਾਂਜੀ ਪਾਕਿਸਤਾਨ ਦੇ ਵਿੱਚ ਵੀ ਜਿਹੜਾ ਇਹਦੀ ਇੱਕ ਕੰਸੀਕੁਐਂਸ ਵੱਡੀ ਹੈਗੀ ਹੈ। ਹੁਣ ਤੇ ਹਿੰਦੁਸਤਾਨ ਦੇ ਵਿੱਚ ਵੀ ਜੋ ਮੋਦੀ ਕਰ ਰਿਹਾ ਹਾਂਜੀ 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 ਵਗੈਰਾ ਹਿੰਦੂਤਵਾ ਬਿਲਕੁਲ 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 ਕੀ ਇਹ ਜਿਹੜਾ ਇਸ ਗੱਲ ਦਾ ਜਿਹੜਾ ਫੀਅਰ ਹਾਂਜੀ ਹਾਂ ਸਾਡੀ ਜੰਗ ਤਾਂ ਨਹੀਂ ਹੋਈ ਠੀਕ ਜੰਗਾਂ ਨਹੀਂ ਹੋਈਆਂ ਪਰ ਇਹਨਾਂ ਗੱਲਾਂ ਦਾ ਜਿਹੜਾ ਡਰ ਹੈ ਕੀ ਇਹ ਲੋਕਾਂ ਨੂੰ ਮੈਚਿਓਰ ਹੋਣ ਦੇ ਵਿੱਚ ਮਦਦ ਕਰ ਸਕਦਾ? ਮੈਂ ਜਿਸ 'ਤੇ ਉਮੀਦ ਕਰ ਰਿਹਾ ਉਹ ਹੈ ਕਿ ਇੰਡੀਆ ਤੋਂ ਆਏਗੀ ਇਹਦੀ। ਇੰਡੀਆ ਇਜ਼ ਦ ਸੀਨੀਅਰ, ਜ਼ਿਆਦਾ ਡੈਮੋਕਰੈਟਿਕ ਕਲਚਰ ਪੋਲੀਟੀਕਲ ਲੋਕਾਂ ਦਾ ਮੈਨੂੰ ਨਹੀਂ ਪਤਾ ਮਗਰ ਇਹਨਾਂ ਨੂੰ ਪਤਾ ਕਿਸ ਤਰ੍ਹਾਂ ਇਲੈਕਸ਼ਨ ਹੋ ਜਾਂਦਾ, ਪਾਰਟੀਜ਼ ਆਉਂਦੀਆਂ ਨੇ। ਤੁਸੀਂ ਜੇ ਇੱਕ ਸਟਰੋਂਗ ਸੈਕੂਲਰ ਮੂਵਮੈਂਟ ਜਿਹੜੀ ਕਿ ਆਵਾਮ ਨੂੰ ਨਾਲ ਲੈ ਕੇ ਚੱਲੇ ਜੇ ਇਸ ਨੂੰ ਨੱਥ ਪਾ ਦਿਓ ਦੈਟ ਵਿਲ ਕ੍ਰੀਏਟ ਦ ਗਰਾਊਂਡਸ ਇਨ ਇੰਡੀਆ। ਪਾਕਿਸਤਾਨ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਚੰਦ ਅੱਛੀ ਚੀਜ਼ਾਂ ਕਿਹੜੀਆਂ ਹੋ ਰਹੀਆਂ ਨੇ। ਜਿਸ ਤਰ੍ਹਾਂ ਗੈਰੀਜ਼ਨ ਸਟੇਟ ਦਾ ਮੈਂ ਤੁਹਾਨੂੰ ਕੋਨਸੈਪਟ ਸਮਝਾਇਆ ਕਿ ਵੀ ਵਰ ਨੋਟ ਐਨ ਇੰਡਸਟਰੀਅਲ ਪਾਵਰ, ਵੀ ਯੂਜ਼ਡ ਅਵਰ ਅਕਲ ਟੂ ਗੈਟ ਆਲ ਦ ਵੈਪਨਸ ਵਿਦਆਊਟ ਹੈਵਿੰਗ ਦ ਇੰਡਸਟਰੀ। ਸੋ ਵਿਦਆਊਟ ਦ ਡੋਨਰ ਗਿਵਿੰਗ ਅਸ ਵੈਪਨਸ ਐਂਡ ਇਕਨੋਮਿਕ ਏਡ ਸਾਡੀ ਇਹ ਸਟੇਟ ਇਸ ਤਰ੍ਹਾਂ ਚੱਲ ਨਹੀਂ ਸਕਦੀ। ਲੇਕਿਨ ਅੱਜ ਤੱਕ ਚੱਲਦੀ ਆ ਰਹੀ ਹੈ ਕਿਉਂਕਿ ਅਮੈਰੀਕਾ ਨੀਡਸ ਪਾਕਿਸਤਾਨ ਫੋਰ ਦਿਸ ਐਂਡ ਦੈਟ। ਹੁਣ ਅਮਰੀਕਨ ਵੀ ਕਹਿੰਦੇ ਨੇ ਕਿ ਤੁਹਾਨੂੰ ਇਹ ਕਰੋਗੇ ਤਾਂ ਤੁਹਾਨੂੰ ਮਿਲਣਗੇ, ਸੋ ਨੋ ਮੋਰ ਫੰਡਿੰਗ। ਮੈਨੂੰ ਲੱਗਦਾ ਕਿ ਇਹ ਜਿਸ ਸੋਰਸ 'ਤੇ ਚਲਾਈ ਇਹਨਾਂ ਨੇ ਗੈਰਜਨ ਸਟੇਟ ਫੋਰਨ ਫੰਡਿੰਗ 'ਤੇ ਉਹ ਐਗਜ਼ੌਸਟ ਹੋ ਰਹੇ ਨੇ। ਇਹ ਬਿਲਕੁਲ ਕੱਲ੍ਹ ਦਾ ਬਿਆਨ ਹੈ ਸਾਡੇ ਪ੍ਰਾਈਮ ਮਿਨਿਸਟਰ ਦਾ ਜਾਂ ਸ਼ਾਇਦ ਆਈ ਦਾ ਕਿ ਵੀ ਡੋਂਟ ਨੀਡ ਅਮੈਰੀਕਨ ਹੈਲਪ, ਦੇ ਥਿੰਕ ਚਾਈਨਾ ਵਿਲ ਗਿਵ ਦੈਮ। ਅਤੇ ਜੇ ਚਾਈਨਾ ਕਰੇਗਾ ਤਾਂ ਇਟ ਵਿਲ ਕੰਟੀਨਿਊ ਜਦੋਂ ਤੱਕ ਚਾਈਨਾ ਨੂੰ ਸੂਟ ਕਰਦਾ। ਇਹ ਪਾਕਿਸਤਾਨ ਦੀ ਟ੍ਰੈਜਡੀ ਹੈ। ਬਟ ਅਮੈਰੀਕਨ ਫੰਡਿੰਗ ਜੇ ਖਤਮ ਹੁੰਦੀ ਹੈ ਅਤੇ ਮੇਨ ਸੋਰਸ ਇਹਦੀ ਗੈਰਜ਼ਨ ਨੂੰ ਮੇਨਟੇਨ ਕਰਨ ਦਾ ਖਤਮ ਹੁੰਦਾ, ਫਿਰ ਇਹਨਾਂ ਨੂੰ ਖੁਦ ਪੀਸ ਲੱਭਣੀ ਪਏਗੀ। ਲੇਕਿਨ ਜੇ ਤੁਸੀਂ ਇਹਨਾਂ ਨੂੰ ਆਮ ਕਰਦੇ ਜਾਓ ਔਰ ਉਧਰੋਂ ਮੋਦੀ ਔਰ ਉਹ ਵੀ ਅਗਰੈਸਿਵ ਹੋਣ, ਨੋ ਚਾਂਸ। ਸੋ ਇਟ ਇਜ਼ ਅ ਸਿਚੁਏਸ਼ਨ ਜਿਹਦੇ ਵਿੱਚ ਦੇਰ ਇਜ਼ ਨੋ ਈਜ਼ੀ ਆਨਸਰ। ਤੁਹਾਨੂੰ ਮੈਂ ਐਵੇਂ ਰੋਮੈਂਟਿਕ ਜੀ ਗੱਲ ਕਰਦੇ ਹਾਂ, ਜੇ ਅਸੀਂ ਕਰ ਲਈਏ ਅਫਸਾਨੇ ਪੜ੍ਹ ਲਈਏ ਅਤੇ ਉਹਦੇ ਨਾਲ ਕੋਈ ਗੱਲ ਨਹੀਂ ਬਣਨੀ। ਦਿਸ ਇਜ਼ ਹਾਰਡ ਰਿਐਲਿਟੀ। ਉਂਝ ਬੜਾ ਪੈਸੀਮਿਸਟਿਕ ਨੋਟ ਹੈ, ਇੱਥੇ ਗੱਲ ਛੱਡਣੀ ਨਹੀਂ ਚਾਹੀਦੀ, ਪਰ ਹੋ ਸਕਦਾ ਇਹ ਰਿਐਲਿਟੀ ਹੋਵੇ ਤੇ ਆਪਾਂ ਜਿਹੜੀ ਅੱਜ ਦੀ ਗੱਲਬਾਤ ਇੱਥੇ ਖਤਮ ਕਰਦੇ ਹਾਂ। ਤੁਹਾਡੇ ਕੋਲ ਕੋਈ ਹੋਰ ਗੱਲ ਨਹੀਂ? ਮੇਰੇ ਕੋਲ ਇਹ ਗੱਲ ਹੈਗੀ ਹੈ ਕਿ ਪੈਸੀਮਿਸਟ ਮੈਂ ਕਦੇ ਵੀ ਨਹੀਂ ਹੋਇਆ, ਬਿਕੋਜ਼ ਆਈ ਹੈਵ ਆਲਵੇਜ਼ ਬਿਲੀਵਡ ਕਿ ਅਲਟੀਮੇਟਲੀ ਹਿਊਮਨ ਬੀਇੰਗਸ, ਇਹ ਮਾਰਕਸ ਦੀ ਹੀ ਕਹਾਵਤ ਹੈ, ਉਹਨੇ ਕਿਹਾ
ਕੀ ਹੈ ਯਾਰ, ਮੈਂ ਆਈ ਐਮ ਗੈਟਿੰਗ ਓਲਡ ਨਾਓ, ਸਪੀਸ਼ੀਜ਼ ਦਾ ਕੀ ਹੈਗਾ? ਸਪੀਸ਼ੀਜ਼ ਬੀਂਗ, ਹਿਊਮਨ ਬੀਂਗਸ ਆਰ ਨੋਟ ਜਸਟ ਅ ਸਰਵਾਈਵਿੰਗ ਕ੍ਰੀਚਰ, ਦੇ ਆਰ ਆਲਸੋ ਐਨ ਇਨੋਵੇਟਿਵ ਕ੍ਰੀਚਰ, ਦੇ ਨੋ ਹਾਊ ਟੂ ਇਨੋਵੇਟ ਐਂਡ ਕੀਪ ਔਨ ਗੋਇੰਗ, ਦੈਟ ਇਜ਼ ਦ ਓਨਲੀ ਥਿੰਗ ਵਿਚ ਸੇਵਸ ਅਸ, ਕਿ ਐਕਸਟੈਂਸ਼ਨ ਤੋਂ ਅਸੀਂ ਬਾਹਰ ਆ ਜਾਂਦੇ ਹਾਂ ਰੀਅਲਾਈਜ਼ਿੰਗ ਕਿ ਇਹ ਗੱਲ ਅੱਗੇ ਨਹੀਂ ਤੁਰੇਗੀ। ਔਰ ਮੈਨੂੰ ਉਮੀਦ ਹੈ ਕਿ ਵਿਦ ਆਈ ਹੋਪ ਇਹ ਜੰਗ ਨਾ ਹੋਏ ਇੰਡੀਆ ਪਾਕਿਸਤਾਨ ਦੀ, ਔਰ ਇੰਨੀ ਕਿਲਿੰਗ ਦੇ ਬਾਅਦ ਸਾਨੂੰ ਅਕਲ ਨਾ ਆਏ, ਸ਼ਾਇਦ ਲੈਸ ਦੈਨ ਦੈਟ ਅਸੀਂ ਕੋਈ ਹੋਰ ਐਟਮੋਸਫੇਅਰ ਬਣੇ। ਦੇਖੋ ਜੀ, ਹੁਣ ਚਾਈਨਾ ਦਾ ਵਿੱਚ ਆ ਗਿਆ, ਲਿਹਾਜ਼ਾ ਪਾਕਿਸਤਾਨ ਦਾ ਜਿਹੜਾ ਚਾਂਸ ਬਣ ਰਿਹਾ ਸੀ ਕਿ ਇਹ ਸ਼ਾਇਦ ਹੁਣ ਅਮੈਰੀਕਨ ਬੈਕਿੰਗ ਨਾ ਹੋਏ, ਔਰ ਫਿਰ ਇਹ ਰੀਵਾਈ ਹੁਣ ਉਹ ਉੱਧਰੋਂ ਆਉਣੀ ਸ਼ੁਰੂ ਹੋ ਗਈ ਹੈ। ਸੋ ਇਫ ਚਾਈਨਾ ਵਾਂਟਸ ਕਿ ਪਾਕਿਸਤਾਨ ਇਹ ਹੀ ਰੋਲ ਪਲੇ ਕਰਦਾ ਰਹੇ, ਤਾਂ ਉਹ ਕਰਦੇ ਰਹਿਣਗੇ। ਸੋ ਵੀ ਆਈ ਐਮ ਨੋਟ ਪੈਸਮਿਸਟਿਕ ਐਜ ਸੱਚ ਐਜ ਅ ਪਰਸਨ, ਬਟ ਆਈ ਕਾਂਟ ਲਿਵ ਇਨ ਅ ਫੂਲਸ ਪੈਰਾਡਾਈਜ਼ ਆਈਦਰ, ਕਿ ਮੈਂ ਕਹਾਂ ਜੀ ਹੁਣ ਇਹ ਹੋ ਜਾਏਗਾ। ਆਈ ਹੈਵ ਟੂ ਬੀ ਰਿਅਲਿਸਟਿਕ, ਮੇਰੀ ਸਾਰੀ ਟ੍ਰੇਨਿੰਗ ਐਜ ਅ ਪੋਲੀਟੀਕਲ ਸਾਇੰਟਿਸਟ ਹੈ, ਔਰ ਸਾਇੰਸ ਦੇ ਵਿੱਚ ਕੋਈ ਮੋਰੈਲਿਟੀ ਨਹੀਂ ਹੁੰਦੀ। ਸਾਇੰਸ ਐਕਸ਼ਨ ਰਿਐਕਸ਼ਨ ਦਾ ਨਾਂ ਹੈ, ਔਰ ਉਹ ਐਕਸ਼ਨ ਰਿਐਕਸ਼ਨ ਜਿਹੜੇ ਨੇ ਐਟ ਦ ਮੋਮੈਂਟ ਆਰ ਨੋਟ ਕੰਡਿਊਸਿਵ ਟੂ ਪੀਸ, ਬਟ ਥਿੰਗਸ ਕੈਨ ਚੇਂਜ, ਦੁਨੀਆ ਚੇਂਜ ਹੋਈ ਹੈ ਨਾ। ਸੋ ਵੋਟ ਹੋਏਗਾ, ਕਿਸ ਤਰ੍ਹਾਂ ਹੋਏਗਾ ਮੈਨੂੰ ਨਹੀਂ ਪਤਾ। ਓਕੇ ਜੀ, ਥੈਂਕ ਯੂ ਵੈਰੀ ਮਚ, ਮਾਈ ਪਲੇਜ਼ਰ ਸਰ, ਮਾਈ ਪਲੇਜ਼ਰ।